ਸਵਾਗਤ ਹੈ ਜੀ ਤੁਹਾਡਾ ਮੁੜ ਤੋਂ। ਬੜਾ ਸਿੱਧਾ ਜਿਹਾ ਕਨਸੈਪਟ ਆ ਹਾਂਜੀ ਜਿਹਨੂੰ ਕਲੀਅਰ ਕੀਤਾ। ਆ ਸਟੇਟਮੈਂਟ ਜਿਹੜੀ ਆ ਨਾ ਉਹ ਬੜੀ ਜਿਹੜੀ ਆ ਰੈਵੋਲਿਊਸ਼ਨਰੀ ਆ ਹਾਂਜੀ ਔਰ ਹੈ ਬੜੀ ਸਿੱਧੀ ਆ ਹਾਂਜੀ ਸਰਲ ਆ ਹਾਂਜੀ ਠੀਕ ਆ ਅਤੇ ਕਰਨਾ ਸਾਨੂੰ ਸਮਝਣ ਲਈ ਹਾਂਜੀ ਜਿੱਦਾਂ ਥੋੜ੍ਹਾ ਜਿਹਾ ਜ਼ੋਰ ਦੇਣਾ ਪੈਣਾ ਠੀਕ ਹੈ ਜੀ ਠੀਕ ਆ ਇੰਨੀ ਮੁਸ਼ਕਲ ਨਹੀਂ ਗੱਲ ਹੈਗੀ ਹਾਂਜੀ ਵੀ ਜਿਹੜੀ ਸਿੱਖੀ ਆ ਹਾਂਜੀ ਉਹ ਸਿੱਖਿਆ ਦੇ ਨਾਲ ਲਾਉਣੀ ਪੈਣੀ ਠੀਕ ਹੈ ਜੀ ਠੀਕ ਆ ਅਸੀਂ ਸਿੱਖੀ ਨੂੰ ਸਰੀਰ ਕਰਕੇ ਕਕਾਰਾਂ ਨਾਲ ਪੱਗ ਨਾਲ ਉਹਦੇ ਨਾਲ ਜੋੜ ਲਿਆ ਉੱਥੇ ਟਪਲਾ ਖਾਧਾ ਆਪਾਂ ਠੀਕ ਆ ਸਿੱਖੀ ਨੂੰ ਜਦੋਂ ਸਿੱਖਿਆ ਨਾਲ ਲਾਵਾਂਗੇ ਹਾਂਜੀ ਫਿਰ ਪੈਮਾਨਾ ਇਹ ਹੋਊਗਾ ਵੀ ਜਿਹਨੂੰ ਅਸੀਂ ਸਿੱਖ ਕਹਿਣਾ ਆ ਹਾਂਜੀ ਉਹਨੇ ਸਿੱਖੀ ਧਾਰਨ ਕੀਤੀ ਆ ਜਾਂ ਨਹੀਂ ਸਿੱਖੀ ਧਾਰਨ ਕੀਤੀ ਮਤਲਬ ਗਿਆਨ ਲਿਆ ਆ ਜਾਂ ਨਹੀਂ ਪੈਮਾਨਾ ਗਿਆਨ ਹੋਊਗਾ ਠੀਕ ਆ ਜੀ ਉਹਦੀ ਸੁਰਤ ਹਾਂ ਫਿਰ ਸੁਰਤ ਵੀ ਆਪ ਹੀ ਆ ਗਈ ਸੁਰਤ ਚ ਸਿੱਖਿਆ ਹੋਣੀ ਆ ਗਿਆਨ ਗੁਰੂ ਹੋ ਜਾਣਾ ਠੀਕ ਆ ਓਕੇ ਠੀਕ ਹੈ ਜਦੋਂ ਸਿੱਖੀ ਸਿੱਖਿਆ ਨਾਲ ਜੁੜੂਗੀ ਹਾਂਜੀ ਉਦੋਂ ਜਿਹੜਾ ਹੁਣ ਕਿਉਂਕਿ ਗੁਰੂ ਗਿਆਨ ਆ ਨਾ ਹਾਂਜੀ ਗੁਰੂ ਸਰੀਰ ਤਾਂ ਮੂਰਤੀ ਤਾਂ ਪੂਜਦੇ ਹੀ ਨਹੀਂ ਅਸੀਂ ਨਹੀਂ ਪੂਜਦੇ ਜੀ ਬਿਲਕੁਲ ਨਹੀਂ ਪੂਜਦੇ ਠੀਕ ਆ ਹਾਂਜੀ ਹੁਣ ਜਦੋਂ ਗੁਰੂ ਗਿਆਨ ਆ ਹਾਂਜੀ ਫਿਰ ਸਿੱਖੀ ਜਿਹੜੀ ਆ ਉਹ ਸਿੱਖਿਆ ਹੋਊਗੀ ਠੀਕ ਆ ਜਦੋਂ ਗੁਰੂ ਗਿਆਨ ਆ ਫਿਰ ਸਿੱਖ ਸੁਰਤ ਹੋਊਗਾ ਠੀਕ ਆ ਸਿੱਖ ਦਿਮਾਗ ਬਣੂਗਾ ਬਸ ਫਿਰ ਸਾਰੀ ਸਾਰੀ ਪਿਕਚਰ ਕਲੀਅਰ ਹੋ ਜਾਂਦੀ ਹੈ ਜੇ ਸਰੀਰ ਆ ਸਿੱਖ ਹਾਂਜੀ ਫਿਰ ਪੈਮਾਨਾ ਹੋਊਗਾ ਕਕਾਰ ਦਸਤਾਰ ਹਾਂਜੀ ਜੇ ਸੁਰਤ ਆ ਹਾਂਜੀ ਫਿਰ ਪੈਮਾਨਾ ਦਸਤਾਰ ਨਹੀਂ ਹੋਣਾ ਫਿਰ ਦਾੜੀ ਨਹੀਂ ਹੋਣਾ ਫਿਰ ਸਿੱਖਿਆ ਹੀ ਹੋਣਾ ਠੀਕ ਆ ਜੀ ਠੀਕ ਆ ਜੇ ਸਿੱਖ ਦਿਮਾਗ ਨੀ ਬਣਨਾ ਆ ਹਾਂਜੀ ਫਿਰ ਇਹ ਦੇਖਿਆ ਜਾਣਾ ਆ ਵੀ ਕਿੱਡਾ ਵੱਡਾ ਸਿੱਖ ਆ ਇਹ ਥੋੜੋ ਕਹਿ ਸਕਦੇ ਹਾਂ ਇਹਦਾ ਦਿਮਾਗ ਹੁਣ ਸਿੱਖ ਬਣ ਗਿਆ ਕਿਉਂਕਿ ਦਸਤਾਰ ਬਹੁਤ ਵੱਡੀ ਬੰਨਣ ਲੱਗ ਨਹੀਂ ਨਹੀਂ ਨਾ ਨਹੀਂ ਨਾ ਠੀਕ ਆ ਇਹ ਦਿਮਾਗ ਹੁਣ ਸਿੱਖ ਬਣ ਗਿਆ ਆ ਕਿਉਂਕਿ ਇੰਨੀ ਸਿੱਖਿਆ ਲੈ ਲਈ ਆ ਇਹ ਗੱਲਾਂ ਸਮਝ ਲਈਆਂ ਇਹਨੇ ਹੁਣ ਡਾਕਟਰ ਕਿਹਨੂੰ ਕਹਿੰਦੇ ਆ ਅਸੀਂ ਜਿਹੜਾ ਡਾਕਟਰ ਜਿਹੜਾ ਪੜ੍ਹਾਉਣੇ ਵਾਲਾ ਆ ਹਾਂਜੀ ਉਹਦੇ ਉਹਨੇ ਪੈਮਾਨਾ ਰੱਖਿਆ ਆ ਠੀਕ ਹੈ ਜਿਹੜਾ ਇੰਨਾ ਪੜ੍ਹ ਗਿਆ ਹਾਂਜੀ ਇਹ ਡੀਸੀ ਹਾਂਜੀ ਜਿਹੜਾ ਇੰਨਾ ਪੜ੍ਹ ਆਹ ਪਾਸ ਕਰ ਗਿਆ ਹਾਂਜੀ ਇਹ ਇਸ ਅਹੁਦੇ ਤੇ ਹੁਣ ਪੁਲਿਸ ਵਿੱਚ ਹੁੰਦਾ ਆ ਹਾਂਜੀ ਠੀਕ ਹੈ ਨਾ ਹਾਂਜੀ ਹੁਣ ਪੈਮਾਨਾ ਉਹ ਪੜ੍ਹਾਈ ਆ ਹਾਂ ਤੇਰੇ ਕੋਲ ਸਰਟੀਫਿਕੇਟ ਇੰਨਾ ਪੜ੍ਹ ਗਿਆ ਨਾ ਤੂੰ ਹਾਂਜੀ ਬਿਲਕੁਲ ਸੰਸਥਾ ਨੇ ਕਹਿਤਾ ਤੈਨੂੰ ਹਾਂਜੀ ਹੈਗਾ ਹਾਂਜੀ ਪੈਮਾਨਾ ਠੀਕ ਹੈ ਨਾ ਚੱਲ ਤੂੰ ਇੱਥੇ ਆ ਜਾ ਠੀਕ ਹੈ ਠੀਕ ਹੈ ਹਾਂਜੀ ਤੇ ਉਹ ਹੁਣ ਸਾਨੂੰ ਜਾਣੀ ਗੱਲ ਬੜੀ ਸਿੱਧੀ ਜਿਹੀ ਆ ਹਾਂਜੀ ਸੌਖੀ ਜਿਹੀ ਆ ਹਾਂਜੀ ਪਰ ਅਸੀਂ ਦਿਨੋਂ ਦਿਨ ਜਿਹੜਾ ਜਿਹੜੇ ਮਥਾਜ ਆ ਸਾਡੇ ਹਾਂਜੀ ਨਿੱਜ ਆ ਜਿਹੜੇ ਹਾਂਜੀ ਉਹਦੇ ਕਰਕੇ ਅਸੀਂ ਉਲਝਦੇ ਜਾ ਰਹੇ ਨਹੀਂ ਠੀਕ ਆ ਜੀ ਹੁਣ ਜਦੋਂ ਆਪਾਂ ਕਹਿੰਦੇ ਹਾਂ ਵੀ 12 ਪੜ੍ਹਿਆ ਬੰਦਾ ਕੋਈ ਫੋਰ ਐਗਜ਼ਾਮਪਲ 12 ਉਹ ਪੜ੍ਹਿਆ ਜਿਹਨੇ 12 ਜਮਾਤਾਂ ਕੀਤੀਆਂ ਉਹਦੇ 'ਚ ਇਹ ਨਹੀਂ ਦੇਖਿਆ ਜਾਂਦਾ ਵੀ ਇਹਦਾ ਕੱਦ ਕਿੱਡਾ ਵਾ ਠੀਕ ਨੀ ਛੋਟਾ ਰੰਗ ਕੀ ਹੈ ਇਹਦਾ ਜਾਂ ਕੁਛ ਵੀ ਨਹੀਂ ਹੈਗਾ ਉਹ ਜਿਹੜਾ ਸਰਟੀਫਿਕੇਟ ਹੁੰਦੇ ਨੇ 12 ਪੜ੍ਹਿਆ ਪਰ ਸਾਡੇ ਕੀ ਆ ਵੀ ਜੇ ਹੁਣ ਜਿਹੜਾ ਸੌਕਰ ਦਾ ਪਲੇਅਰ ਆ ਉਹਦੇ ਜੋ ਯੂਨੀਫਾਰਮ ਪਾ ਕੇ ਖੇਡਦਾ ਉਹਨੂੰ ਸੌਕਰ ਵਾਲਾ ਪਲੇਅਰ ਕਿਹਾ ਜਾਂਦਾ ਹੁਣ ਜੇ ਸਾਰਾ ਸਕੂਲ ਹੀ ਸੌਕਰ ਵਾਲੀ ਯੂਨੀਫਾਰਮ ਪਾਈ ਫਿਰੇ ਉਹ ਫਿਰ ਸਕੂਲ ਦੀ ਯੂਨੀਫਾਰਮ ਹੋ ਜੇ ਸੌਕਰ ਟੀਮ ਦੀ ਥੋੜੋ ਹੋ ਗਈ ਆ ਅੱਜ ਜਿਹੜੇ ਨਾ ਜਿਹੜੇ ਬੰਦੇ ਸਮਝ ਰਹੇ ਆ ਹਾਂਜੀ ਇਸ ਗੱਲ ਨੂੰ ਹਾਂਜੀ ਜਿਹਨਾਂ ਦੇ ਅੰਦਰ ਸਵਾਲ ਆ ਰਹੇ ਆ ਉਹਨਾਂ ਦੀ ਵੀ ਇਹੀ ਪ੍ਰੋਬਲਮ ਆ ਅੱਛਾ ਜੀ ਠੀਕ ਆ ਹਾਂਜੀ ਉਹਨਾਂ ਨੂੰ ਵੀ ਮੁਸ਼ਕਲ ਇਹੀ ਦਿਨੋਂ ਦਿਨ ਬਣਦੀ ਜਾ ਰਹੀ ਆ ਭਈ ਉਹ ਅਸਲ ਵਿੱਚ ਸਮਝ ਨਹੀਂ ਰਹੇ ਅੱਛਾ ਜੀ ਅਸਲ ਸਮੱਸਿਆ ਕੀ ਆ ਠੀਕ ਆ ਹਾਂਜੀ ਹੁਣ ਜਦੋਂ ਅਸਲ ਸਮੱਸਿਆ ਨੂੰ ਸਮਝ ਲਵਾਂਗੇ ਨਾ ਅਸੀਂ ਜਿੱਦਾਂ ਰੱਬ ਦੀ ਗੱਲ ਆ ਹਾਂਜੀ ਹਨਾ ਹਾਂਜੀ ਹੁਣ ਜਿਹੜਾ ਢਾਂਚਾ ਆ ਸਾਡਾ ਹਾਂਜੀ ਉਹ ਕੱਲਾ ਇਸ ਕਰਕੇ ਨਹੀਂ ਵਿਗੜਿਆ ਆ ਭਈ ਲੈ ਜੀ ਅਸੀਂ ਇੱਥੇ ਹੁਣ ਪ੍ਰਕਰਮਾ ਕਰੀ ਜਾਂਦੇ ਹਾਂ ਹਨਾ ਇਹ ਗਲਤ ਹੋ ਰਿਹਾ ਲੰਗਰ ਦੀ ਅਰਦਾਸ ਹੋਈ ਜਾ ਰਹੀ ਆ ਹਾਂਜੀ ਇਹ ਠੀਕ ਨਹੀਂ ਹੋ ਰਿਹਾ ਹਾਂਜੀ ਹਨਾ ਇਹ ਪ੍ਰੋਬਲਮ ਨਹੀਂ ਹੈਗੀ ਅੱਛਾ ਜੀ ਪ੍ਰੋਬਲਮ ਇਹ ਆ ਵੀ ਜਿਹੜਾ ਸਟਰਕਚਰ ਸਾਡਾ ਸਾਰੇ ਦਾ ਸਾਰਾ ਹਾਂਜੀ ਜਿਸ ਥਿਊਰੀ ਦੇ ਉੱਤੇ ਖੜਾ ਆ ਹਾਂਜੀ ਉਹ ਥਿਊਰੀ ਠੀਕ ਨਹੀਂ ਹੈਗੀ ਫਾਊਂਡੇਸ਼ਨ ਹੀ ਗਲਤ ਆ ਕਿਤਿਓਂ ਨਾ ਕਿਤਿਓਂ ਉਹ ਪ੍ਰੋਬਲਮ ਆਈ ਇੱਕ ਟਾਈਮ ਸੀ ਨਾ ਨਿਊਜ਼ੀਲੈਂਡ ਦੇ ਵਿੱਚ ਹਾਂਜੀ ਜਦੋਂ ਆ ਪਲਾਸਟਰ ਵਾਲੇ ਘਰ ਬਣੇ ਆ ਹਾਂਜੀ ਹਾਂਜੀ ਹਨਾ ਹਾਂਜੀ ਤੇ ਜਦੋਂ ਲੱਕੜ ਦੀ ਗੱਲ ਹੋਈ ਵੀ ਬਾਹਰੋਂ ਲੈ ਆਓ ਹਾਂਜੀ ਹਨਾ ਹਾਂਜੀ ਹੁਣ ਕਿਸੇ ਨੇ ਕਹਿ ਦਿੱਤਾ ਹਾਂਜੀ ਕਿਤੇ ਪਾਸ ਹੋ ਗਿਆ ਵੀ ਨਹੀਂ ਯਾਰ ਸਸਤੇ ਬਣ ਸਕਦੇ ਆ ਹਾਂਜੀ ਕਰ ਲਓ ਹਾਂਜੀ ਹਨਾ ਹਾਂਜੀ ਬਾਅਦ ਚ ਕਿੰਨੇ ਸੈਂਕੜੇ ਘਰ ਜਿਹੜੇ ਲੀਕ ਹੋਏ ਬਹੁਤ ਮਹਿੰਗਾ ਪਿਆ ਕੰਮ ਹਨਾ ਹੁਣ ਉਸ ਵੇਲੇ ਜੇ ਕੋਈ ਬੰਦਾ ਇਹ ਕਹਿੰਦਾ ਜਾ ਕੇ ਕੌਂਸਲ ਨੂੰ ਜਾਂ ਉਹ ਬਿਲਡਰ ਨੂੰ ਬਣਾਉਣੇ ਵਾਲੇ ਨੂੰ ਮੇਰਾ ਘਰ ਲੀਕ ਕਰ ਗਿਆ ਆ ਹਾਂਜੀ ਇਹਨੂੰ ਆ ਕੇ ਠੀਕ ਕਰ ਦੇ ਹਾਂਜੀ
ਠੀਕ ਹੈ ਕੌਂਸਲ ਪਤਾ ਕੀ ਕਹਿੰਦੀ ਸੀ ਮੂਹਰਿਓ ਹਾਂਜੀ ਵੀ ਇਹ ਪ੍ਰੋਬਲਮ ਲੀਕ ਹੋਣ ਦੀ ਨੀ ਹੈਗੀ ਪ੍ਰੋਬਲਮ ਹਾਂਜੀ ਇਹ ਘਰ ਦੇ ਸਟਰਕਚਰ ਦੀ ਪ੍ਰੋਬਲਮ ਹੈ ਹਾਂ ਬਿਲਕੁਲ ਤੈਨੂੰ ਉਹ ਸਾਰਾ ਪਲਸਤਰ ਪਟਾਉਣਾ ਪੈਣਾ ਉਹਦੇ ਲਈ ਸਾਡੀ ਡਿਸਕਸ਼ਨ ਹੋ ਰਹੀ ਆ ਹਾਂਜੀ ਵੀ ਇਹ ਇਹ ਕਿੱਦਾਂ ਕਰੀਏ ਹਾਂਜੀ ਠੀਕ ਹੈ ਇਹਦਾ ਖਰਚਾ ਕਿਹਨੇ ਦੇਣਾ ਹੈ ਹਾਂਜੀ ਠੀਕ ਹੈ ਉਹ ਕੰਪਨੀ ਕਹਿੰਦੀ ਸੀ ਕਿਉਂਕਿ ਸਰਟੀਫਾਈ ਕੌਂਸਲ ਨੇ ਕੀਤਾ ਸਰਕਾਰ ਕਰੇ ਹਾਂਜੀ ਹਨਾ ਉਹ ਕਹਿੰਦੇ ਸੀ ਵੀ ਨਹੀਂ ਭਾਈ ਜਿਹੜਾ ਕੀਤਾ ਤੁਸੀਂ ਆ ਕਿੰਨਾ ਆਰਗੂਮੈਂਟ ਹੋ ਮੈਨੂੰ ਪਤਾ ਨੀ ਉਹਦਾ ਸਿੱਟਾ ਕੀ ਪਰ ਮੈਂ ਕਹਿਣਾ ਚਾਹੁੰਦਾ ਬਈ ਉਦੋਂ ਕੱਲੀ ਉਹ ਲੀਕਿੰਗ ਦੀ ਪ੍ਰੋਬਲਮ ਨੀ ਸੀ ਬੰਦਾ ਕਹੇ ਵੀ ਇੱਥੋਂ ਲੀਕ ਕਰਦਾ ਉਹਦੇ ਉੱਤੇ ਮੈਂ ਸਿਲੀਕਨ ਲਾ ਲਵਾਂ ਜਾਂ ਪਲਸਟਰ ਕਰ ਲਵਾਂ ਨਹੀਂ ਉਹਦਾ ਸਿੰਪਟਮ ਸੀ ਕੱਲਾ ਉਹ ਕਹਿੰਦੇ ਬਾਹਰੋਂ ਤਾਂ ਮਾੜਾ ਜਿਹਾ ਦਿਸ ਰਿਹਾ ਆ ਇਹ ਨੀ ਪਰ ਅੰਦਰੋਂ ਗਲ ਗਏ ਹੋਣੀ ਲੱਕੜ ਠੀਕ ਹੈ ਵੀ ਉਹ ਸਾਰਾ ਪੱਟਣਾ ਪੈਣਾ ਆ ਪੱਟ ਕੇ ਦੁਬਾਰਾ ਹੋ ਸਕਦਾ ਤੁਹਾਨੂੰ ਬਾਹਰ ਰਹਿਣਾ ਪਵੇ ਹੁਣ ਜਦੋਂ ਉਹ ਪੱਟਣਾ ਆ ਦੇਖਣਾ ਜੇ ਅੰਦਰੋਂ ਲੱਕੜ ਗਲੀ ਉਹ ਹੋਈ ਉਹ ਵੀ ਕਰਨਾ ਹੋ ਸਕਦਾ ਛੱਤ ਵੀ ਲਾਉਣੀ ਪਵੇ ਠੀਕ ਹੈ ਬਸ ਉਹ ਹੁਣ ਅਸੀਂ ਜੋ ਕਹਿ ਰਹੇ ਨਾ ਉਹ ਪ੍ਰੋਬਲਮ ਨਹੀਂ ਹੈਗੀ ਠੀਕ ਹੈ ਠੀਕ ਹੈ ਸਾਡਾ ਸਾਰਾ ਕੁਛ ਜਿਹੜਾ ਹੈ ਨਾ ਕਿਉਂਕਿ ਰੱਬ ਕੀ ਆ ਹਾਂਜੀ ਗੁਰੂ ਕੀ ਆ ਹਾਂਜੀ ਉਹ ਅਗਲੇ ਨੇ ਸੰਕਲਪ ਹੀ ਸਾਨੂੰ ਗਲਤ ਦੇ ਦਿੱਤੇ ਆ ਠੀਕ ਹੈ ਜੀ ਠੀਕ ਹੈ ਜਦੋਂ ਉਹਨੇ ਰੱਬ ਕਿਸੇ ਥਾਂ ਤੇ ਬਿਠਾ ਦਿੱਤਾ ਹਾਂਜੀ ਤੇ ਗੁਰੂ ਉਹਨੂੰ ਮਿਲਾ ਦਿੱਤਾ ਲਿਜਾ ਕੇ ਬਸ ਠੀਕ ਹੈ ਤੇ ਸਾਨੂੰ ਕਹਿ ਦਿੱਤਾ ਵੀ ਤੂੰ ਜੇ ਇਹ ਕੰਮ ਕਰੇਗਾ ਤੂੰ ਵੀ ਗੁਰੂ ਕੋਲ ਬਹਿ ਜਾਏਗਾ ਜਾ ਕੇ ਠੀਕ ਹੈ ਉਹ ਕੰਮ ਕਿਹੜੇ ਆ ਜਿਹੜੇ ਅੱਜ ਗੁਰਦੁਆਰੇ ਚ ਕਰ ਰਹੇ ਅਸੀਂ ਵੀ ਅਖੰਡ ਪਾਠ ਕਰੋ ਸੁੱਖ ਨਾ ਸੁੱਖੋ ਹਨਾ ਜੇ ਛੇਤੀ ਜਾਣਾ ਆ ਫਿਰ ਸ਼ਹੀਦ ਹੋ ਜਾਓ ਠੀਕ ਹੈ ਕੌਮ ਦੀ ਸੇਵਾ ਕਰੋ ਕਿਸੇ ਨੂੰ ਗੱਡੀ ਚਾੜ ਦਿਓ ਤਾਂ ਵੀ ਸਿੱਧੇ ਉਹਦੇ ਚਰਨਾਂ ਚ ਨਿਵਾਸ ਜਾਣਾ ਤੁਸੀਂ ਕੌਮੀ ਸ਼ਹੀਦ ਆ ਜੇ ਮਰ ਗਏ ਤਾਂ ਵੀ ਤੁਸੀਂ ਸਿੱਧੇ ਚਲ ਜਾਣਾ ਬੈਠਣਾ ਉਹਦੇ ਕੋਲੇ ਜਾ ਕੇ ਠੀਕ ਹੈ ਹੁਣ ਜਦੋਂ ਜਦੋਂ ਜਿਹਨਾਂ ਦਾ ਸਿਰ ਇੱਦਾਂ ਚੱਕਰਾ ਗਏ ਕਮਲੇ ਸੀ ਜਿਹੜੇ ਬ੍ਰਹਮ ਗਿਆਨੀ ਜਿੱਦਾਂ ਸਾਡੇ ਝੱਲੇ ਬੰਦੇ ਸਿਰ ਫਿਰਿਓ ਉਹਨਾਂ ਨੇ ਆਨੰਦਪੁਰ ਵੀ ਇੱਦਾਂ ਕੀਰਤਪੁਰ ਦੇ ਲਾਗੇ ਇੱਕ ਹੋਰ ਸਵਰਗ ਬਣਾ ਦਿੱਤਾ ਇੱਦਾਂ ਅੱਛਾ ਜੀ ਉਹ ਕਹਿੰਦਾ ਮਿੰਨੀ ਸਵਰਗ ਉੱਥੇ ਆ ਗੁਰਬਚਨ ਸੁ ਕਹੀ ਜਾਂਦਾ ਕਹਿੰਦਾ ਮਿੰਨੀ ਸਵਰਗ ਉੱਥੇ ਆ ਕੀਰਤਪੁਰ ਦੇ ਲਾਗੇ ਹੋਰ ਉਹ ਚਲਾ ਗਿਆ ਸੀ ਨਾ ਇੱਕ ਵਾਰੀ ਆਹੋ ਮੋਹਨ ਸਿੰਘ ਨੇ ਕਹਾਣੀ ਲਿਖੀ ਆ ਗੁਰਬਚਨ ਸਿੰਘ ਪਿੰਡ ਵਾਲਾ ਫੇਰ ਉੱਠ ਕੇ ਕਿਤੇ ਇੱਦਾਂ ਰਾਤ ਉੱਥੇ ਆਨੰਦਪੁਰ ਤੁਰ ਪਿਆ ਤੇ ਜਾਂਦੇ ਨੂੰ ਇੱਦਾਂ ਜਾਈ ਗਿਆ ਤੇ ਮੂਹਰੇ ਸੁਰੰਗ ਬੜੀ ਵੱਡੀ ਸੁਰੰਗ ਦੇ ਵਿੱਚੋਂ ਕਹਿੰਦਾ ਉਹਨੂੰ ਅੱਗੇ ਜਾ ਕੇ ਲਾਈਟ ਦਿਸ ਪਈ ਇੱਦਾਂ ਕਹਿੰਦਾ ਉਹ ਆਪੇ ਹੀ ਦੱਸਦਾ ਉਹ ਮੋਹਨ ਸਿੰਘ ਨੂੰ ਦੱਸ ਰਿਹਾ ਤੇ ਮੋਹਨ ਸਿੰਘ ਲਿਖ ਰਿਹਾ ਤੇ ਗੁਰਬਚਨ ਸਿੰਘ ਕਹਿੰਦਾ ਜਦੋਂ ਮੈਨੂੰ ਲਾਈਟ ਦਿਸੀ ਤੇ ਮੈਂ ਸੋਚਿਆ ਭਈ ਇਹ ਹੈਗਾ ਕੁਛ ਮੂਹਰੇ ਨਾਲੇ ਤਾਂ ਕਹਿੰਦਾ ਮੈਂ ਡਰੀ ਜਾਵਾਂ ਨਾਲੇ ਜਾਈ ਜਾਵਾਂ ਜਾਂਦੇ ਜਾਂਦੇ ਨੂੰ ਜਦੋਂ ਉੱਥੋਂ ਬਾਹਰ ਨਿਕਲਿਆ ਤੇ ਉੱਥੇ ਕਹਿੰਦਾ ਵੱਡੀ ਵੱਡਾ ਸਾਰਾ ਤਲਾਅ ਇੱਕ ਤੇ ਦਰਖਤਾਂ ਦੇ ਉੱਤੇ ਦੇਖਿਆ ਉੱਥੇ ਸਿੰਘ ਸਾਰੇ ਅੱਛਾ ਤੇ ਉਹ ਕਰਕੇ ਦਰਖਤਾਂ ਦੇ ਉੱਤੇ ਕਹਿੰਦਾ ਜਿਹੜੇ ਰਵਾਇਤੀ ਹਥਿਆਰ ਟੰਗਿਓ ਵੱਡਾ ਸਾਰਾ ਸਰੋਵਰ ਉਹ ਮਾਹੌਲ ਕਹਿੰਦਾ ਮੈਂ ਤਾਂ ਉੱਥੇ ਡਰਾਂ ਗਾਂ ਜਾਣ ਤੋਂ ਹਾਂਜੀ ਫਿਰ ਮੈਂ ਕਹਿੰਦਾ ਚੂੰਡੀ ਵੀ ਵੱਡੀ ਆਪਣੀ ਤੇ ਸੁਪਨਾ ਤਾਂ ਨੀ ਮੈਂ ਦੇਖ ਰਿਹਾ ਅੱਛਾ ਜੀ ਕਹਿੰਦਾ ਨਾ ਸੱਚ ਸੀ ਤੇ ਜਦ ਤੇ ਕਹਿੰਦਾ ਉਹਨੇ ਬਾਜ ਮਾਰ ਲਈ ਵੀ ਆ ਜਾ ਗੁਰਬਚਨ ਸਿੰਘ ਆ ਜਾ ਡਰਦਾ ਕਿਉਂ ਤੂੰ ਇੰਨਾ ਪ੍ਰਚਾਰ ਕਰਦਾ ਅੱਛਾ ਜੀ ਠੀਕ ਹੈ ਤੇ ਉਹ ਮੈਂ ਕਹਿੰਦਾ ਚਲਾ ਗਿਆ ਗਾਹਾਂ ਤੇ ਜਾ ਕੇ ਤਾਂ ਉਹ ਕਹਿੰਦਾ ਮੈਂ ਕਿਹਾ ਵੀ ਬਾਕੀ ਗੱਲ ਬਾਅਦ ਚ ਮੈਨੂੰ ਦੱਸੋ ਤਾਂ ਸਹੀ ਤੁਸੀਂ ਕੌਣ ਆ ਹਾਂਜੀ ਉਹ ਕਹਿੰਦੇ ਆ ਜਾ ਮਿਲਾਉਂਦੇ ਆ ਤੇ ਉਹ ਜੋ ਫਿਰ ਲੱਗਾ ਦੱਸਣ ਵੀ ਆਹ ਭਾਈ ਤਾਰੂ ਸਿੰਘ ਆ ਅੱਛਾ ਜੀ ਹਾਂ ਆਹ ਬਾਬਾ ਦੀਪ ਸਿੰਘ ਆ ਆਹ ਫਲਾਨਾ ਆ ਉਹ ਜਿਹੜਾ ਇੰਟਰੋਡਕਸ਼ਨ ਕਰਾਉਂਦਾ ਸੀ ਉਹ ਪਤਾ ਨੀ ਕਹਿੰਦਾ ਮੈਂ ਬੰਦਾ ਸਿੰਘ ਬਹਾਦਰੀ ਆ ਮੈਂ ਇੱਦਾਂ ਕੁਛ ਹੈਗਾ ਵੀਡੀਓ ਕਰਮ ਬਲਜਿੰਦਰ ਨੂੰ ਕਹਾਂਗੇ ਸੁਣਾ ਦੇਵੀ ਕੁਛ ਕੱਲ ਨੂੰ ਇਹੀ ਕਰ ਲਵੇ ਉਹਨੂੰ ਕਹਿ ਦਿੰਦੇ ਹਾਂ ਠੀਕ ਹੈ ਮੈਂ ਹੁਣ ਨਾਲ ਵੀ ਕੱਲ ਨੂੰ ਹਾਂ ਕੱਲ ਨੂੰ ਇਹੀ ਕਰ ਲਵੇ ਚਿਰ ਹੋ ਗਿਆ ਕੀਤੀ ਹੋ ਗਈ ਅਸੀਂ ਜਦੋਂ ਰੇਡੀਓ ਸਪਾਈਸ ਤੇ ਹੁੰਦੇ ਸੀ ਉਦੋਂ ਕੀਤੀ ਸੀ ਤੇ ਉਹ ਫਿਰ ਕਹਿੰਦਾ ਜੀ ਉਹ ਕਹਿੰਦਾ ਵੀ ਮੈਂ ਜਿਹੜਾ ਇੰਟਰੋਡਕਸ਼ਨ ਕਰਾਉਂਦਾ ਸੀ ਉਹ ਕਹਿੰਦਾ ਵੀ ਮੈਂ ਫਲਾਨਾ ਸਿੰਘ ਆ ਅੱਛਾ ਜੀ ਵੀ ਸਾਨੂੰ ਪਤਾ ਸਾਰਾ ਇੱਦਾਂ ਕਹਿੰਦਾ ਮੈਂ ਕਿਹਾ ਵੀ ਇੱਥੇ ਤੁਸੀਂ ਬੈਠੇ ਆ ਕਹਿੰਦਾ ਵੀ ਗੁਰੂ ਸਾਹਿਬ ਦਾ ਹੁਕਮ ਆ ਸਾਨੂੰ ਅੱਛਾ ਜੀ ਉੱਥੇ ਰਹੋ ਵੀ ਜਦੋਂ ਮੈਂ ਹੁਕਮ ਕਰੂੰਗਾ ਤੁਹਾਨੂੰ ਫਿਰ ਜਾਇਓ ਤੁਸੀਂ ਅੱਛਾ ਜੀ ਹਾਂ ਵੀ ਉਹ ਤਿਆਰ ਬਰ ਤਿਆਰ ਬੈਠੇ ਆ ਫਿਰ ਕਹਿੰਦਾ ਬਸ ਉਹਨੇ ਉਹਨੀ ਕਰਕੇ ਬੈਠ ਕੇ ਮੇਰੀ ਸੇਵਾ ਕੀਤੀ ਕਹਿੰਦਾ ਇੱਕ ਨਾ ਉੱਥੇ ਸਿੰਘ ਨੇ ਇੱਕ ਨੇ ਨੇਜਾ ਮਾਰਿਆ ਅੱਛਾ ਉਹਦੇ ਵਿੱਚ ਸਰੋਵਰ ਦੇ ਹਾਂਜੀ ਤੇ ਨੇਜੇ ਦੇ ਵਿੱਚ ਫਿਰ ਇੱਕ ਗੋਲ ਜਿਹਾ ਪਦਾਰਥ ਕਹਿੰਦਾ ਨਿਕਲਿਆ ਅੱਛਾ ਉਹਨੂੰ ਫਿਰ ਕਹਿੰਦਾ ਅੱਗ ਤੇ ਰੱਖ ਕੇ ਹਾਂਜੀ ਤੇ ਭੁੰਨ ਕੇ ਪਿੱਛੇ ਬੱਚੀ ਉਹ ਰੰਧਾਵੇ ਵਾਲਾ ਸੁਣਾਉਂਦਾ ਆ ਤੇ ਨਾਲ ਉਹ ਕਹੀ ਜਾਂਦਾ ਵੀ ਇਹਨੂੰ ਇੱਦਾਂ ਨਾ ਸਮਝੋ ਵੀ ਗਾਪਿਆ ਹਜ਼ਾਰਾਂ ਸਾਲ ਜਿਹੜੀ ਸਾਡੀ ਸਭਿਅਤਾ ਨਾ ਉਹ ਪੁਜਾਰੀ ਦੀ ਗੁਲਾਮ ਰਹੀ ਬਿਲਕੁਲ ਠੀਕ ਹੈ ਉਹ ਜਦੋਂ ਗੱਲ ਕਰਦਾ ਆ ਸਤਿਯੁਗ ਦੀ ਜਦੋਂ ਇਹ ਨੀ ਸਵਾਲ ਹੈਗਾ ਵੀ ਜਿਹੜੀ ਸਾਡੀ ਸਭਿਅਤਾ ਹੈਗੀ ਆ ਮਨੁੱਖ ਆ ਧਰਤੀ ਤੇ ਕਿੰਨੇ ਹਜ਼ਾਰ ਸਾਲ ਪਹਿਲਾਂ ਆਇਆ ਇਹ ਨੀ ਗੱਲ ਹੈਗੀ ਠੀਕ ਹੈ ਹਨਾ ਜਿਹੜੀਆਂ ਉਹਦੀਆਂ ਲਿਖਤਾਂ ਆ ਨਾ ਉਹ ਗੱਲ ਕਰਦਾ ਵੀ ਸਤਿਯੁਗ
ਦੁਆਪਰ ਤ੍ਰੇਤਾ ਇਦਾਂ ਹਨਾ ਵੀ ਕਲਯੁਗ ਉਹਨਾਂ ਦੀ ਉਮਰੋਂ ਲੱਖਾਂ ਸਾਲ ਦੱਸਦਾ ਹਾਂਜੀ ਵੀ ਇੰਨੇ ਲੱਖ ਸਾਲ ਪਹਿਲਾਂ ਉਹ ਹੋਇਆ ਇੱਦਾਂ ਹਨਾ ਵੀ ਉਹਦੇ ਵਿੱਚ ਰਾਮ ਸੀਗਾ ਇੱਥੇ ਕ੍ਰਿਸ਼ਨ ਸੀਗਾ ਇੱਦਾਂ ਅਵਤਾਰ ਜਿਹੜੇ ਰੱਬ ਹਾਂਜੀ ਉਹਨਾਂ ਯੁਗਾਂ ਦੇ ਉਹ ਰੱਬ ਹੋਏ ਆ ਠੀਕ ਹੈ ਠੀਕ ਹੈ ਹਾਂਜੀ ਹੁਣ ਉਹ ਇੱਡੀਆਂ ਯੁਗਾਂ ਦੀਆਂ ਇੰਨੀਆਂ ਪੁਰਾਣੀਆਂ ਕਹਾਣੀਆਂ ਨੂੰ ਜਦੋਂ ਉਹਨੇ ਸਾਬਤ ਕਰਨਾ ਸੀ ਹਾਂਜੀ ਹਨਾ ਫਿਰ ਉਹਨੇ ਉਹ ਜਿਹੜੇ ਆਪਣੇ ਗ੍ਰੰਥ ਆ ਹਾਂਜੀ ਜਿਹੜੀ ਸੱਭਿਅਤਾ ਦੇ ਬਾਰੇ ਵੀ ਉਹਨਾਂ ਉਸ ਯੁਗ ਵਿੱਚ ਕਿੱਦਾਂ ਸੀਗੇ ਮਨੁੱਖ ਕਿੱਦਾਂ ਦੀਆਂ ਕਹਾਣੀਆਂ ਸੀ ਹਾਂਜੀ ਉਹ ਕਹਾਣੀਆਂ ਰਮਾਇਣ ਦੇ ਵਿੱਚ ਰਾਮ ਦੇ ਨਾਲ ਹਨਾ ਕੁਛ ਮਹਾਂਭਾਰਤ ਵਿੱਚ ਜਿਹੜੀਆਂ ਹਾਂਜੀ ਦੂਜੇ ਯੁਗਾਂ ਦੀਆਂ ਆ ਹਾਂਜੀ ਹਨਾ ਹੁਣ ਉਹਦੇ ਰਾਹੀਂ ਫਿਰ ਉਹ ਜਿਹੜੇ ਰੱਬ ਉਹਨੂੰ ਬਣਾਏ ਆ ਉਹ ਰੱਬ ਜਿੱਥੇ ਬੈਠਾ ਆ ਉਹਨੂੰ ਸਵਰਗ ਕਿਹਾ ਆ ਰੱਬ ਦੇ ਬਰਾਬਰ ਜਿਹੜਾ ਉਹਦਾ ਵਿਰੋਧੀ ਆ ਜਿਹਨੂੰ ਈਸਾਈ ਸ਼ੈਤਾਨ ਕਹਿੰਦੇ ਆ ਹਨਾ ਇਹਨੇ ਇੱਦਾਂ ਜਿਹੜਾ ਯਮਰਾਜ ਆ ਉਹ ਨਰਕ ਬਣਾ ਕੇ ਉੱਥੇ ਬਿਠਾ ਲਿਆ ਆ ਹਨਾ ਹੁਣ ਉਹ ਸਵਰਗ ਦੇਣਾ ਆ ਤੁਹਾਨੂੰ ਨਰਕ ਤੋਂ ਬਚਾਉਣਾ ਆ ਠੀਕ ਹੈ ਠੀਕ ਹੈ ਇਹ ਦੋਹਾਂ ਕੰਮਾਂ ਰਾਹੀਂ ਤੁਹਾਨੂੰ ਲੁੱਟ ਰਿਹਾ ਉਹ ਕਹਿੰਦਾ ਵੀ ਆਹ ਕੰਮ ਕਰ ਹਾਂਜੀ ਫਿਰ ਤੈਨੂੰ ਸਵਰਗ ਮਿਲੂਗਾ ਬੰਦੇ ਨੇ ਕਰ ਲਿਆ ਹਾਂਜੀ ਹਨਾ ਫਿਰ ਕਹਿੰਦਾ ਆਹ ਕਰ ਇਹਦੇ ਨਾਲ ਨਰਕ ਤੋਂ ਬਚੇਗਾ ਡਬਲ ਠੀਕ ਹੈ ਉਹ ਕਰਕੇ ਫਿਰ ਹੁਣ ਉਹ ਜੋ ਕੁਛ ਉੱਥੇ ਸਵਰਗ ਚ ਬੈਠਾ ਉਹਦਾ ਰੱਬ ਜੋ ਦੇਣਾ ਚਾਹੁੰਦਾ ਹੈ ਤੁਹਾਨੂੰ ਉਹ ਸਿੱਧਾ ਨਹੀਂ ਦਿੰਦਾ ਠੀਕ ਹੈ ਉਹਨੂੰ ਦੇਵਤੇ ਰੱਖਿਓ ਆ ਮੋਹਰੇ ਠੀਕ ਹੈ ਠੀਕ ਆ ਫਿਰ ਦੇਵਤੇ ਜਿਹੜੇ ਆ ਦੇਵਤੇ ਉੱਦਾਂ ਨੀ ਮਿਲਦੇ ਤੁਹਾਨੂੰ ਹਾਂਜੀ ਉਹਨਾਂ ਨੂੰ ਮਿਲਣ ਲਈ ਖੁਸ਼ ਕਰਨ ਲਈ ਤੁਹਾਨੂੰ ਇੱਕ ਮੰਤਰ ਲੈਣਾ ਪੈਣਾ ਮੰਤਰ ਉਹਦੇ ਕੋਲ ਆ ਠੀਕ ਹੈ ਠੀਕ ਹੈ ਜਦੋਂ ਮੰਤਰ ਲੈਣਾ ਤੁਸੀਂ ਫਿਰ ਹੁਣ ਆਪਣੀ ਮਰਿਆਦਾ ਉਹਦਾ ਕੋਡ ਆਫ ਕੰਡਕਟ ਆ ਜਿਹੜਾ ਉਹ ਦੱਸਣਾ ਉਹ ਹਰੇਕ ਬੰਦੇ ਲਈ ਹੁਣ ਸਾਰੇ ਸਮਾਜ ਨੂੰ ਇੰਨੇ ਵਧੀਆ ਤਰੀਕੇ ਨਾਲ ਬਿਨਾਂ ਰਾਜ ਤੋਂ ਹਾਂਜੀ ਬਿਨਾਂ ਹਥਿਆਰ ਤੋਂ ਹਾਂਜੀ ਰਾਜੇ ਹੋ ਰਹੇ ਆ ਠੀਕ ਹੈ ਉਹ ਪੁਜਾਰੀ ਮੰਦਰ ਚ ਬੈਠਾ ਰਿਹਾ ਮੰਦਰ ਚ ਬੈਠਾ ਰਾਜੇ ਨੂੰ ਇਹ ਸਿਕਿਉਰਿਟੀ ਦੇ ਕੇ ਵੀ ਤੂੰ ਫਿਕਰ ਨਾ ਕਰ ਇਹਨਾਂ ਦੇ ਅੰਦਰ ਬਗਾਵਤ ਨਹੀਂ ਉੱਠਣ ਦਿੰਦਾ ਮੈਂ ਤੂੰ ਮੇਰਾ ਖਿਆਲ ਰੱਖੀ ਠੀਕ ਹੈ ਮੰਦਰ ਚ ਬਿਨਾਂ ਤਾਕਤ ਤੋਂ ਲੋਕਾਂ ਨੂੰ ਆਪਣੇ ਦਿਮਾਗ ਦੇ ਨਾਲ ਹਿੱਸਿਆਂ ਚ ਵੰਡ ਕੇ ਉਹਨਾਂ ਨੂੰ ਉਹ ਮਰਿਆਦਾ ਦੱਸ ਕੇ ਉਹਨਾਂ ਦੀ ਉੱਦਾਂ ਦੇ ਕੰਮ ਕਰਾ ਕੇ ਸਾਰਾ ਆਪਣਾ ਪੀੜ੍ਹੀ ਦਰ ਪੀੜ੍ਹੀ ਆਪਣਾ ਸਾਰਾ ਕੁਛ ਛੱਕਦਾ ਆ ਤੇ ਉਹਦਾ ਅਸਰ ਸਾਡੇ ਦਿਮਾਗ ਦੇ ਉੱਤੇ ਹਜ਼ਾਰਾਂ ਸਾਲਾਂ ਤੋਂ ਆ ਜਦੋਂ ਗੁਰਬਾਣੀ ਦੇ ਵਿੱਚ ਸਵਰਗ ਰੱਬ ਨਰਕ ਯਮਰਾਜ ਹਾਂਜੀ ਇਹ ਗੱਲਾਂ ਜਿੱਦਾਂ ਪੁੰਨਿਆ ਮੱਸਿਆ ਸੁੰਗਰਾਂ ਇਹ ਸ਼ਬਦ ਆਉਂਦੇ ਆ ਇਕਦਮ ਉਹ ਕਹਾਣੀ ਸਾਡੀ ਉਹ ਸਾਰੀ ਜੁੜ ਜਾਂਦੀ ਠੀਕ ਆ ਫਿਰ ਬਸ ਫਿਰ ਅਸੀਂ ਕਹਿੰਦੇ ਵੀ ਨਾ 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 ਤੁਸੀਂ ਝੂਠ ਬੋਲਦੇ ਆ ਗੁਰਬਾਣੀ ਮੰਨਦੀ ਆ ਸਾਰੇ ਕੁਛ ਗੁਰਬਾਣੀ ਸਵਰਗ ਨੂੰ ਵੀ ਮੰਨਦੀ ਆ ਹਾਂਜੀ ਰੱਬ ਹੈਗਾ ਤਾਂ ਹੀ ਤਾਂ ਪ੍ਰੋਫੈਸਰ ਵਾਲਾ ਪਾਈ ਜਾਂਦਾ ਆਹ ਦੇਖੋ ਤਾਂ ਪੰਕਤੀਆਂ ਕਹਿੰਦਾ ਰੱਬ ਹੈਗਾ ਆ ਹਾਂਜੀ ਹੁਣ ਉਹ ਉਹ ਬਣਿਆ ਢਾਂਚਾ ਸਾਰਾ ਜਿਹੜਾ ਫਿਰ ਜਦੋਂ ਇਹਨਾਂ ਨੂੰ ਜਿੱਦਾਂ ਸ਼ਹੀਦੀ ਦੀ ਅਸੀਂ ਗੱਲ ਕਰਦੇ ਹਾਂ ਹਾਂਜੀ ਹਨਾ ਅਲਾਰੂ ਹੋ ਕੇ ਕਰਦੇ ਆ ਨਾ ਹਾਂਜੀ ਹਾਂਜੀ ਹੁਣ ਉਹ ਰਾਜੇ ਨੂੰ ਅਤਿਆਚਾਰੀ ਦੱਸਣਾ ਆ ਹਾਂਜੀ ਤੇ ਜਿਹੜਾ ਜਿਸ ਜਿਹਨਾਂ ਸਾਧਨਾਂ ਰਾਹੀਂ ਸ਼ਹੀਦ ਕੀਤਾ ਆ ਉਹ ਬੋੜੇ ਘਣਾਉਣੇ ਬਣਾ ਕੇ ਦੱਸਣੇ ਹਨਾ ਫਿਰ ਜਦੋਂ ਸਾਨੂੰ ਚੇਤਾ ਆਉਂਦਾ ਵੀ ਨਹੀਂ ਨਹੀਂ ਇਹਦੇ ਨਾਲ ਤਾਂ ਬੇਇੱਜ਼ਤੀ ਹੋ ਜਾਣੀ ਆ ਉਦੋਂ ਗੱਲ ਕਰਦੇ ਸੀ ਨਾ ਨਵੇਂ ਪਾਤਸ਼ਾਹ ਦੀ ਵੀ ਸੀਸ ਕੱਟਿਆ ਹਾਂਜੀ ਹਨਾ ਕੱਟ ਹੋ ਕੇ ਉਹ ਉੜ ਕੇ ਸਿੱਖ ਦੇ ਕੋਲ ਡਿੱਗ ਪਿਆ ਜਾ ਠੀਕ ਹੈ ਜੇ ਥੱਲੇ ਡਿੱਗ ਪਿਆ ਮਿੱਟੀ ਨਾਲ ਲਿਬੜ ਗਿਆ ਫਿਰ ਤਾਂ ਬੇਇੱਜ਼ਤੀ ਹੋ ਜਾਣੀ ਆ ਸਿਰ ਘਟਾ ਲਿਆ ਥੱਲੇ ਨੀ ਲੱਗਣ ਦੇਣਾ ਨਹੀਂ ਸਿਰ ਘਟਾਇਆ ਰਾਜੇ ਨੂੰ ਜ਼ਾਲਮ ਦੱਸਣਾ ਨਾ ਠੀਕ ਹੈ ਠੀਕ ਔਰੰਗਜ਼ੇਬ ਨੂੰ ਠੀਕ ਹੈ ਬਹੁਤ ਅਤਿਆਚਾਰ ਹੋਏ ਆ ਹਾਂਜੀ ਠੀਕ ਹੈ ਉਦੋਂ ਵੀ ਐਕਸਟ੍ਰੀਮ ਤੱਕ ਜਾਣਾ ਆ ਤੇ ਜਦੋਂ ਫਿਰ ਗੁਰੂ ਨੂੰ ਬਚਾਉਣ ਲੱਗਣਾ ਫਿਰ ਬੇਇੱਜ਼ਤੀ ਨਾ ਹੋ ਜਾ ਕੇ ਇੱਜ਼ਤ ਬੇਇੱਜ਼ਤੀ ਜਿਹੜੀ ਆ ਸਾਡੀ ਉਹ ਇਹਦੇ ਨਾਲ ਜੋ ਤੇ ਉਹ ਹੁਣ ਜਦੋਂ ਵੀ ਉਹ ਗੱਲ ਅਸੀਂ ਸਾਡੇ ਦਿਮਾਗ ਦੇ ਵਿੱਚ ਕੁਛ ਸ਼ਬਦ ਪੈਂਦਾ ਆ ਹਾਂਜੀ ਤੇ ਜਿਹੜਾ ਬ੍ਰਾਹਮਣ ਦਾ ਬੁਣਿਆ ਹੋਇਆ ਜਾਲ ਆ ਉਹ ਸਾਰੇ ਦਾ ਸਾਰਾ ਆ ਕੇ ਨਾਲ ਕਨੈਕਟ ਹੋ ਜਾਂਦਾ ਹਾਂਜੀ ਠੀਕ ਆ ਫਿਰ ਉਹਦੇ ਵਿੱਚੋਂ ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ ਹਾਂਜੀ ਫਿਰ ਸਾਨੂੰ ਇਹ ਹੋ ਜਾਂਦਾ ਵੀ ਨਹੀਂ ਨਹੀਂ ਇੱਦਾਂ ਉਹ ਤਾਂ ਬ੍ਰਹਮਾ ਵਿਸ਼ਨੂੰ ਸ਼ਿਵ ਸੀਗੇ ਹਾਂਜੀ ਗੁਰੂ ਸਾਹਿਬ ਕਹਿੰਦੇ ਇੱਕ ਆ ਹਨਾ ਫਿਰ ਕੰਮ ਸਾਰੇ ਦੇ ਸਾਰੇ ਉਹਦੇ ਵਾਲੇ ਆ ਹਾਂਜੀ ਸਟਰਕਚਰ ਸਾਰਾ ਹੀ ਉਹਦੇ ਵਾਲਾ ਹਾਂਜੀ ਠੀਕ ਹੈ ਹਾਂਜੀ ਜਿੱਦਾਂ ਜਦੋਂ ਜਦੋਂ ਅੰਗਰੇਜ਼ ਆਏ ਆ ਹਾਂਜੀ ਬਹਿ ਗਏ ਸਾਡੇ ਵਾਲੇ ਹਾਂਜੀ ਹਨਾ ਹਾਂਜੀ ਸਟਰਕਚਰ ਸਾਰਾ ਐਜੂਕੇਸ਼ਨ ਦਾ ਸਿਸਟਮ ਉਹੀ ਆ ਹਾਂਜੀ ਜੇਲ੍ਹਾਂ ਉੱਦਾਂ ਦੀਆਂ ਆਈਆਂ ਹਾਂਜੀ ਹਵਾਲਾਤ ਉੱਦਾਂ ਦੀ ਹਾਂ ਪੁਲਿਸ ਵਾਲਾ ਐਕਟ ਉਹੀ ਆ ਹਾਂਜੀ ਹਨਾ ਹਾਂਜੀ ਗੁਰਦੁਆਰਾ ਐਕਟ ਜਿਹੜਾ ਸਾਡਾ ਜੋ ਕੁਛ ਸਾਡੇ ਨਾਲ ਹੋਇਆ ਉਹ 1825 ਦਾ ਬਣਿਆ ਸ਼੍ਰੋਮਣੀ ਸਾਰਾ ਕੁਛ ਉਹੀ ਆ ਹਾਂਜੀ ਹਨਾ ਬੰਦੇ ਬਦਲ ਗਏ ਹਾਂ ਬਿਲਕੁਲ ਠੀਕ ਹੈ ਅਕਾਲ ਤਖ਼ਤ ਤੇ ਜਿਹੜੀ ਹੁਣ ਪ੍ਰੋਫੈਸਰ ਹੁਣਾਂ ਦੀ ਸਾਡੇ ਪੰਥਪ੍ਰੀਤ ਹੁਣਾਂ ਦੀ ਸਾਰਿਆਂ ਦੀ ਲੜਾਈ ਆ ਹਨਾ ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣਾ ਹਾਂਜੀ ਕੀ ਕਰਨਾ ਮਤਲਬ ਉਹਨਾਂ ਨੂੰ ਲਾਉਣਾ ਆ ਅਸੀਂ ਆਪਣੇ ਬਿਠਾਉਣੇ ਆ ਹਾਂਜੀ ਠੀਕ ਹੈ ਬਾਦਲਾਂ ਨੂੰ ਕੱਢਣਾ ਆ ਹਾਂਜੀ ਉਹਨਾਂ ਨੂੰ ਕੱਢਣਾ ਆ ਕੇਜਰੀਵਾਲ ਨੂੰ ਬਿਠਾਉਣਾ ਆ ਹਾਂਜੀ ਸਟਰਕਚਰ ਉਹੀ ਆ ਹਾਂ
ਠੀਕ ਹੈ ਠੀਕ ਹੈ ਠੀਕ ਹੈ ਹਾਂਜੀ ਇੱਥੇ ਬਾਦਲ ਦੇ ਬੰਦੇ ਸ਼੍ਰੋਮਣੀ ਕਮੇਟੀ ਦੇ ਬੈਠੇ ਆ ਹਾਂਜੀ ਅਸੀਂ ਆਪਣੇ ਬਿਠਾਉਣਾ ਚਾਹੁੰਦੇ ਹਾਂ ਹਾਂਜੀ ਇਹੀ ਗੱਲ ਸਾਡੇ ਵਿਦਵਾਨਾਂ ਨੇ ਇਸ ਆਈਡੀਆਲੋਜੀ ਨਾਲ ਕੀਤੀ ਆ ਵੀ ਬ੍ਰਾਹਮਣ ਦੇ ਤਿੰਨ ਲਾਹਤੇ ਆ ਗੁਰੂ ਨਾਨਕ ਵਾਲਾ ਇੱਕ ਬਿਠਾ ਗੁਰੂ ਨਾਨਕ ਦਾ ਨਹੀਂ ਇਹਨਾਂ ਦਾ ਜਿਹੜਾ ਇਹਨੂੰ ਸਮਝਿਆ ਜਿਹੜਾ ਹਾਂਜੀ ਉਹ ਇੱਕ ਬਿਠਾ ਲਿਆ ਬਾਕੀ ਢਾਂਚਾ ਜਿਹੜਾ ਸਾਰਾ ਉਹ ਉਹੀ ਆ ਹਾਂ ਬਿਲਕੁਲ ਐਗਜ਼ੈਕਟਲੀ ਇਸ ਕਰਕੇ ਫਿਰ ਜਿਹੜੇ ਕਰਮਾਂ ਦਾ ਫਲ ਆ ਤੇ ਦੂਜਾ ਜਿੰਨੀਆਂ ਪੰਕਤੀਆਂ ਜਿੱਥੇ ਗੱਲ ਆ ਗਈ ਹਨਾ ਵੀ ਕਾਦਰ ਵੱਖਰਾ ਕੁਦਰਤ ਵੱਖਰੀ ਆ ਆਇਆ ਆਇਆ ਕਿਤੇ ਵੀ ਜ਼ਿੰਦਗੀ ਚ ਜਿੱਥੇ ਵੀ ਤੁਸੀਂ ਡੀਲ ਕਰਦੇ ਆ ਹਾਂਜੀ ਜਿਹੜਾ ਤੁਹਾਡਾ ਸੰਬੰਧ ਆ ਹਾਂਜੀ ਅਸੀਂ ਉਦਣ ਵੀ ਗੱਲ ਕਰਦੇ ਸੀ ਵੀ ਅਰਬਾਂ ਖਰਬਾਂ ਸਾਲ ਦੀ ਜਿਹੜੀ ਹੈਗੀ ਆ ਕਾਇਨਾਤ ਹਾਂਜੀ ਬਣੀ ਹੋ ਉਹਦੇ ਵਿੱਚ ਤੁਹਾਡੇ ਕੋਲ ਜਾਣੀ 60-65 ਸਾਲ ਆ ਹਾਂਜੀ ਹਨਾ ਤੇ ਹੁਣ ਤੁਹਾਡਾ ਜ਼ੋਰ ਇੱਥੇ ਆ ਕੇ ਉਹਨੂੰ ਲੱਭਣ ਤੇ ਲੱਗਾ ਆ ਮਤਲਬ ਕੀ ਸੈਂਸ ਬਣਦੀ ਕੋਈ ਸੈਂਸ ਨਹੀਂ ਬਣਦੀ ਨਹੀਂ ਨਾ ਹੁਣ ਕਿਤੇ ਜਾਣੇ ਵੀ ਆ ਤੁਸੀਂ ਹਾਂਜੀ ਕਿਤੇ ਹੁਣ ਬੰਦਾ ਮੰਨ ਲਓ ਇੱਥੋਂ ਆਸਟ੍ਰੇਲੀਆ ਜਾਂਦਾ ਹਾਂਜੀ ਹਨਾ ਹਾਂਜੀ ਆਸਟ੍ਰੇਲੀਆ ਜਾ ਕੇ ਉਹਨੇ 2 ਦਿਨ ਰਹਿਣਾ ਉੱਥੇ ਹਾਂਜੀ ਹਨਾ ਠੀਕ ਹੈ ਜੀ 2 ਦਿਨ ਤੂੰ ਇਕੱਲਾ ਹੀ ਆ ਮੰਨ ਲਓ ਓਕੇ ਠੀਕ ਹੈ ਉਹ ਕਹਿੰਦਾ ਵੀ ਮੈਨੂੰ 8 ਘੰਟੇ ਦਾ ਮੇਰੀ ਮੀਟਿੰਗ ਆ ਹਾਂਜੀ ਹਨਾ ਹਾਂਜੀ ਤੇ ਘੰਟਾ 1.5 ਘੰਟਾ ਮੈਨੂੰ ਟ੍ਰੇਨ ਚ ਲੱਗ ਜਾਣਾ ਹਾਂਜੀ ਆਉਣ ਜਾਣ ਨੂੰ ਠੀਕ ਹੈ ਜੀ ਹਨਾ ਹਾਂਜੀ ਡਿਨਰ ਮੈਂ ਕਰਕੇ ਆਉਣਾ ਹਾਂਜੀ ਮੈਂ ਸਿਰਫ ਬੈਡ ਚਾਹੀਦਾ ਮੈਨੂੰ ਹਾਂਜੀ ਠੀਕ ਹੈ ਹਾਂਜੀ ਉਸ ਵੇਲੇ ਤਾਂ ਉਹ ਇਹ ਵੀ ਨਹੀਂ ਦੇਖਦਾ ਵੀ ਮੈਨੂੰ ਅਪਾਰਟਮੈਂਟ ਸਟੈਂਡਰਡ ਦਾ ਹੋਵੇ ਜਿੱਥੇ ਕਿਚਨ ਹੋਵੇ ਜਿੱਥੇ ਆਹ ਹੋਵੇ ਗੱਡੀ ਦੀ ਪਾਰਕਿੰਗ ਹੋਵੇ ਕੁਛ ਨੀ ਦੇਖ ਨਹੀਂ ਦੇਖਦਾ ਉਹ ਦੇਖਦਾ ਵੀ ਟ੍ਰੇਨ ਤੇ ਜਾਣਾ ਮੈਂ ਟ੍ਰੇਨ ਦੇ ਲਾਗੇ ਮੈਨੂੰ ਬੈਡ ਕਿੱਥੇ ਮਿਲਦਾ ਸੌਣ ਲਈ ਹਾਂਜੀ ਹਨਾ ਬ੍ਰੇਕਫਾਸਟ ਵੀ ਮੈਂ ਇੱਥੇ ਨਹੀਂ ਕਰਨਾ ਮੈਨੂੰ ਕੋਈ ਟਾਈਮ ਨਹੀਂ ਹੋਣਾ ਹਾਂਜੀ ਹਨਾ ਡਿਨਰ ਮੈਂ ਬਾਹਰੋਂ ਕਰਕੇ ਲੰਚ ਤਾਂ ਬਾਹਰ ਹੀ ਕਰਨਾ ਹਾਂਜੀ ਹਨਾ ਹਾਂਜੀ ਤੇ ਉਸ ਵੇਲੇ ਜੇ ਕੋਈ ਉਹਨੂੰ ਇਹ ਕਹੇ ਵੀ ਯਾਰ ਤੂੰ ਪਤਾ ਤਾਂ ਕਰ ਲਾ ਪਹਿਲਾਂ ਵੀ ਜਿੱਥੇ ਰਹਿਣ ਲੱਗਾ ਆ ਜਿਹੜਾ ਇਹਦਾ ਮਾਲਕ ਆ ਜਿਹੜੀ ਕੰਪਨੀ ਆ ਇਹ ਉਹ ਕਦੋਂ ਦੀ ਚੱਲਦੀ ਹੈ ਕਦੋਂ ਬਣੀ ਹੈ ਉਹ ਬੰਦਾ ਕਹਿੰਦਾ ਜਾਂ ਜੇ ਕੋਈ ਇਹ ਕਹਿ ਦੇਵੇ ਵੀ ਯਾਰ ਇਹ ਮਾਲਕ ਚੰਗਾ ਨਹੀਂ ਇਹਦਾ ਠੀਕ ਹੈ ਇਹ ਤਾਂ ਬੰਦਾ ਬੜੇ ਧੋਖੇ ਕਰ ਕਰਕੇ ਬਿਲਡਿੰਗ ਬਣਾਈ ਹੈ ਇਹਨੇ ਹਨਾ ਹੁਣ ਬੰਦਾ ਕਹਿੰਦਾ ਵੀ ਮੈਂ ਤਾਂ ਰਾਤ ਕੱਟਣੀ ਆ ਨਾ ਹਨਾ ਮੈਨੂੰ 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 ਨੀ ਕਹਿਤਾ ਵੀ $90 ਰਾਤ ਦੇ ਆ ਹਨਾ ਮੈਂ ਅਫੋਰਡ ਕਰਦਾ ਇਹਨੇ ਹਨਾ $60 ਤਾਂ ਮੇਰਾ ਦਿਹਾੜੀ ਦਾ ਕਿਰਾਇਆ ਲੱਗਦਾ ਟ੍ਰੇਨ ਦਾ ਤੇ $90 ਚ ਮੈਨੂੰ ਰਾਤ ਮਿਲਦੀ ਠੀਕ ਹੈ ਮੈਨੂੰ ਸਿਰਫ ਬੈਡ ਚਾਹੀਦਾ ਮੈਨੂੰ ਹਨਾ ਅਗਲਾ ਕਹੇ ਵੀ ਨਹੀਂ ਇੱਥੇ ਆਹ ਨੀ ਵਧੀਆ ਆਹ ਨੀ ਵਧੀਆ ਬ੍ਰੇਕਫਾਸਟ ਨੀ ਵਧੀਆ ਅਸੀਂ ਕਹਿੰਦੇ ਕਰਨਾ ਹੀ ਨੀ ਮੈਂ ਕਰਨਾ ਹੀ ਨੀ ਹੁਣ ਇਹ ਜਿਹੜੀ ਸਾਡੇ 65-70 ਸਾਲ ਆ 80 ਸਾਲ ਜਿੰਨੇ ਵੀ ਸਾਡੇ ਹੈਗੇ ਆ ਚਲੋ ਪ੍ਰੋਫੈਸਰ ਦੇ ਰੱਖ ਲਈਏ 90 ਹੋ ਗਏ ਜਿੰਨੇ ਵੀ ਇਹਦੇ ਹਿਸਾਬ ਨਾਲ ਕਰ ਲਈਏ ਆਪਾਂ ਮੰਨ ਲਓ 90-95 ਜਿੰਨੇ ਵੀ ਰਹੂਗਾ ਹਨਾ 100 ਸਾਲ ਆ ਠੀਕ ਹੈ ਹੁਣ 100 ਸਾਲਾਂ ਦੇ ਵਿੱਚ ਇੰਨੇ ਹਜ਼ਾਰਾਂ ਕਰੋੜਾਂ ਸਾਲਾਂ ਵਿੱਚੋਂ ਤੁਸੀਂ ਆ ਕੇ ਉਹਨੂੰ ਲੱਭਣ ਲੱਗ ਪਏ ਵੀ ਬਣਾਉਣੇ ਵਾਲਾ ਇੱਦਾਂ ਇੱਦਾਂ ਉਹ ਵੀ ਉਹ ਜਿਹਦੇ ਬਾਰੇ ਪਤਾ ਹੀ ਨੀ ਕਿਸੇ ਨੂੰ ਜਿਹੜਾ ਦੇਖਿਆ ਹੀ ਨੀ ਕਿਸੇ ਨੇ ਮਿਲ ਕੇ ਕੋਈ ਨੀ ਆਇਆ ਅਜੇ ਤੱਕ ਕੋਈ ਬੰਦਾ ਦਾਵਾ ਕਰਕੇ ਦੱਸੇ ਜਿਹੜੀਆਂ ਗੱਲਾਂ ਇਹ ਕਹਿੰਦੇ ਆ ਤੇ ਭਾਈ ਰਣਧੀਰ ਸਿੰਘ ਦੀਆਂ ਗੱਪਾਂ ਆ ਜਿਹੜੀਆਂ ਰੰਗਲੇ ਸੱਜਣ ਚ ਮਾਰੀਆਂ ਉਹਦੇ ਚ ਕੀ ਫਰਕ ਰਹਿ ਗਿਆ ਕੋਈ ਨੀ ਗਾ ਆਨੰਦ ਸਿੰਘ ਜਿਹੜੀਆਂ ਗੱਪਾਂ ਮਾਰਦਾ ਤੇ ਗੁਰੂ ਨਾਨਕ ਦੇਵ ਜੀ ਆਏ ਆ ਸੁਪਨੇ ਚ ਹਨਾ ਉਹ ਕਹਿੰਦੇ ਵੀ ਬਾਥਰੂਮ ਉਹ ਚ ਫਰਕ ਕੀ ਰਹਿ ਗਿਆ ਸਿਰਫ ਫਰਕ ਇਹਨਾਂ ਦਾ ਜਿਹੜਾ ਆ ਉਹ ਇੰਨਾ ਹੀ ਆ ਵੀ ਇਹ ਇਹ ਬੰਦੇ 10 ਮੁਨਾਂ ਦਾ ਵਿਰੋਧ ਕਰਦੇ ਆ ਉਹ ਮੰਨਦੇ ਆ ਬਸ ਠੀਕ ਹੈ ਬਾਕੀ ਦਲੀਲਾਂ ਜਿਹੜੀਆਂ ਜਿਹੜਾ ਸਟਰਕਚਰ ਆ ਸਾਰਾ ਉਹ ਪੇਂਟ ਹੋਰ ਕਰ ਲਿਆ ਬਸ ਹਾਂ ਠੀਕ ਹੈ ਗੁਰਬਾਣੀ ਦੇ ਅਰਥ ਜਿਹੜੇ ਨਾ ਦੇਖੋ ਜਦੋਂ ਨਾ ਕਿਸੇ ਚੀਜ਼ ਦੇ ਅਰਥ ਕਰਨੇ ਆ ਤੁਸੀਂ ਹਾਂਜੀ ਉਦੋਂ ਤੁਹਾਨੂੰ ਉਹਦੀ ਵੋਕੈਬਲਰੀ ਜਿਹੜੀ ਆ ਹਾਂਜੀ ਉਹਨੂੰ ਪੜ੍ਹਨ ਤੋਂ ਪਹਿਲਾਂ ਮਸਲਾ ਸਪੈਲਿੰਗਾਂ ਦਾ ਨਹੀਂ ਹੈਗਾ ਠੀਕ ਹੈ ਜੀ ਠੀਕ ਹੈ ਕਿਉਂਕਿ ਗਿਆਨ ਜਿਹੜਾ ਸੰਸਾਰ ਦੇ ਵਿੱਚ ਬਹੁਤ ਸੀਮਿਤ ਆ ਠੀਕ ਹੈ ਜਦੋਂ ਭਾਸ਼ਾ ਬਦਲਣੀ ਆ ਹਾਂਜੀ ਹਨਾ ਹਾਂਜੀ ਜਦੋਂ ਈਵਨ ਪੰਜਾਬ ਦੇ ਵਿੱਚ ਵੀ ਥੋੜਾ ਬਹੁਤਾ ਏਰੀਆ ਬਦਲਦਾ ਜਾਂਦਾ ਥੋੜੇ ਕਿਲੋਮੀਟਰ ਜਾ ਕੇ ਹਨਾ ਸ਼ਬਦ ਉਹੀ ਹੁੰਦੇ ਆ ਹਾਂਜੀ ਇੱਕ ਏਰੀਏ ਚ ਉਹਨੂੰ ਹੋਰ ਕੁਛ ਕਿਹਾ ਜਾਂਦਾ ਹੈ ਦੂਜੇ ਚ ਹੋਰ ਕੁਛ ਕਿਹਾ ਜਾਂਦਾ ਬਿਲਕੁਲ ਠੀਕ ਹੈ ਹਾਂਜੀ ਹੁਣ ਉੱਥੇ ਅਰਥਾਂ ਦੇ ਵਿੱਚ ਜੇ ਪੈ ਗਿਆ ਤੁਸੀਂ ਅਰਥ ਕਰਨ ਤੋਂ ਪਹਿਲਾਂ ਹਾਂਜੀ ਤੁਹਾਨੂੰ ਇਹ ਦੇਖਣਾ ਪੈਣਾ ਵੀ ਗੱਲ ਕਾਹਦੇ ਬਾਰੇ ਟੋਪਿਕ ਕੀ ਆ ਟੋਪਿਕ ਕੀ ਆ ਠੀਕ ਹੈ ਹਾਂਜੀ ਹੁਣ ਕੰਪਿਊਟਰ ਦਾ ਉੱਤੇ ਮੈਨੂੰ ਮੈਸੇਜ ਆਇਆ ਜਾਣੀ ਠੀਕ ਹੈ ਜੀ ਠੀਕ ਹੈ ਹਾਂਜੀ ਵੀ ਆਹ ਵਿੰਡੋ ਖੁੱਲੀ ਆ ਹਾਂਜੀ ਹਨਾ ਹਾਂਜੀ ਵੀ ਮੈਂ ਇੱਥੇ ਕੰਮ ਕਰਦਾ ਹਾਂਜੀ ਠੀਕ ਹੈ ਹਾਂਜੀ ਹੁਣ ਜਿਹੜਾ ਵਿੰਡੋ ਸ਼ਬਦ ਆ ਹਾਂਜੀ ਇਹ ਘਰ ਦੇ ਵਿੱਚ ਵੀ ਵਿੰਡੋ ਖਿੜਕੀ ਲੱਗੀ ਉਹ ਕਮਰੇ ਦੇ ਵਿੱਚ ਹਾਂਜੀ ਕੰਪਿਊਟਰ ਦੇ ਵਿੱਚ ਵੀ ਵਿੰਡੋ ਠੀਕ ਹੈ ਹਾਂਜੀ ਹੁਣ ਜੇ ਕੋਈ ਬੰਦਾ ਮੈਨੂੰ ਇੱਥੇ ਫੋਨ ਕਰੇ ਹਾਂਜੀ ਭਈ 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 ਬਲਜਿੰਦਰ ਮੈਨੂੰ ਮੈਸੇਜ ਕਰੇ ਹਾਂਜੀ ਹਨਾ ਹਾਂਜੀ ਵੀ ਮੈਂ ਅਰਜੈਂਟ ਗੱਲ ਕਰਨੀ ਆ ਹਾਂਜੀ ਹਨਾ ਹਾਂਜੀ ਵੀ ਤੁਸੀਂ 2 ਮਿੰਟ ਬ੍ਰੇਕ ਲੈ ਲਓ ਹਾਂਜੀ ਹਨਾ ਹਾਂਜੀ ਤੇ ਮੈਂ ਕਹਾਂ ਵੀ ਵਿੰਡੋ ਖੁੱਲੀ ਆ ਹਾਂਜੀ ਮੈਂ ਲੈ ਨਹੀਂ ਸਕਦਾ ਹਾਂਜੀ ਬ੍ਰੇਕ ਨਹੀਂ ਲੈ ਸਕਦਾ ਹਾਂਜੀ ਠੀਕ ਹੈ ਹਾਂਜੀ ਹੁਣ ਉਹ ਉਹਨੂੰ ਸਮਝ ਜਾਣਾ ਹਾਂਜੀ
ਠੀਕ ਹੈ, ਕਿਉਂਕਿ ਉਹਨੂੰ ਪਤਾ ਆ, ਹਾਂਜੀ ਉਹਨੂੰ ਪਤਾ ਵੀ ਜਦੋਂ ਮੈਂ ਆਪਣਾ ਮਾਈਕ ਬੰਦ ਕਰਨਾ ਆ ਹਾਂਜੀ ਤੇ ਮੈਨੂੰ ਆਟੋਮੈਟਿਕ ਹੋਰ ਕੁਛ ਲਾਉਣਾ ਪੈਣਾ, ਹਾਂਜੀ ਉਹ ਲਾਉਣ ਲਈ ਜਿਹੜੇ ਕੰਪਿਊਟਰ ਰਾਹੀਂ ਜਾਣਾ ਆ ਮੈਂ ਉਹਦੇ ਉੱਤੇ ਕੋਈ ਵਿੰਡੋ ਖੁੱਲੀ ਹੋਣੀ ਹਾਂ ਜਿਸ ਕਰਕੇ ਉਹ ਕੰਮ ਨਹੀਂ ਕਰ ਰਿਹਾ, ਹਾਂਜੀ ਠੀਕ ਹੈ ਨਾ, ਪਰ ਜੇ ਹੁਣ ਮੋਹਰਿਓ ਬੈਂਸਣ ਲੱਪ ਪਵੇ ਮੇਰੇ ਨਾਲ ਤੇ ਵਿੰਡੋ ਖੁੱਲੀ ਆ ਤੂੰ ਬੰਦ ਕਰ ਦੇ, ਹਾਂਜੀ ਨਾਲੇ ਵਿੰਡੋ ਖੁੱਲੀ ਦਾ ਬ੍ਰੇਕ ਲੈਣ ਨਾਲ ਕੀ ਸੰਬੰਧ ਹੈ ਆਪਦਾ, ਹਾਂਜੀ ਨਹੀਂ ਸਾਡਾ ਗੁਰਬਾਣੀ ਨਾਲ ਇਹ ਕੁਛ ਹੋ ਰਿਹਾ, ਜਿਹੜੇ ਅਰਥ ਅਸੀਂ ਕਹਿੰਦੇ ਦੇਖੋ ਤਾਂ WINDO ਗੂਗਲ ਚੋਂ ਕੱਢ ਕੇ ਅਸੀਂ ਡਿਕਸ਼ਨਰੀ ਚੋਂ ਕੱਢ ਕੇ ਦਿਖਾਲੀ ਜਾਂਦੇ ਹਾਂ, ਹਨਾ ਜਾਂ ਅਗਲਾ ਇਹ ਕਹਿ ਦੇਵੇ ਵੀ ਜਿਸ ਕਮਰੇ ਤੂੰ ਬੈਠਾ ਉੱਥੇ ਤਾਂ ਵਿੰਡੋ ਹੀ ਹੈ ਨੀ, ਮੈਂ ਤਾਂ ਬਾਹਰ ਬੈਠਾ ਕਾਰ ਦੇ ਵਿੱਚ ਵਿੰਡੋ ਤਾਂ ਬੰਦ ਆ, ਹਾਂਜੀ ਹੁਣ ਜਿਹੜਾ ਬੰਦਾ ਬਾਹਰੋਂ ਦੇਖਦਾ ਉਹਨੂੰ ਪਤਾ ਵਿੰਡੋ ਬੰਦ ਆ, ਹਾਂਜੀ ਠੀਕ ਹੈ ਨਾ, ਫਿਰ ਸਾਡੇ ਨਾਲ ਇਹ ਕੁਛ ਹੋ ਰਿਹਾ। ਹੁਣ ਉਹ ਸ਼ਬਦ ਦੇ ਅਰਥ ਕਰਨ ਤੋਂ ਪਹਿਲਾਂ ਸਾਨੂੰ ਇਹ ਡਿਸਕਸ਼ਨ ਕਰਨੀ ਪੈਣੀ ਆ ਵੀ ਵਿਸ਼ਾ ਕੀ ਆ, ਹਾਂਜੀ ਬਿਲਕੁਲ ਜੀ, ਪਹਿਲਾਂ ਇਹ ਤੈਅ ਹੋਣਾ ਵੀ ਰੱਬ ਹੈ ਕੀ ਆ, ਗੱਲ ਕਿਹਦੇ ਬਾਰੇ ਕਰ ਰਹੇ ਆ, ਉਹ ਹਾਂ ਫੇਰ ਗੁਰਬਾਣੀ ਦੇ ਅਰਥ ਜਿਹੜੇ ਆ, ਠੀਕ ਆ। ਹੁਣ ਜਦੋਂ ਜਿਹੜੇ ਰੱਬ ਬਾਰੇ ਇਹ ਗੱਲ ਕਰ, ਦੇਖੋ ਇਹ ਤਾਂ ਇੱਕ ਵੱਖਰਾ ਵਿਸ਼ਾ, ਮੈਂ ਤਾਂ ਕਹਿੰਦਾ ਉਹ ਤੋਂ ਅੱਗੇ ਵੀ ਚਲੋ ਮੰਨ ਲਿਆ ਜਾਵੇ ਵੀ ਰੱਬ ਹੈ ਇੱਦਾਂ ਹੀ ਆ, ਠੀਕ ਜਿੱਦਾਂ ਇਹ ਕਹਿੰਦੇ ਆ, ਓਕੇ, ਫਿਰ ਵੀ ਗੁਰੂ ਸਾਹਿਬ ਆਪ ਤਾਂ ਇੱਥੇ ਸਮਾਜ ਨੂੰ ਸੁਧਾਰਦੇ, ਹਾਂਜੀ ਉਹ ਸਾਰਾ ਕੁਛ ਕਰਦੇ ਮਰ ਗਏ, ਹਾਂਜੀ ਦਸੇ ਪਾਤਸ਼ਾਹੀਆਂ, ਹਾਂਜੀ ਠੀਕ ਹੈ ਨਾ, ਤੇ ਸਾਨੂੰ ਬਾਅਦ ਚ ਕਹਿ ਗਿਆ ਤੁਸੀਂ ਉਹਨੂੰ ਲੱਭਿਓ। ਹੁਣ ਇਹਨਾਂ ਨੂੰ ਪ੍ਰੋਫੈਸਰ ਵਰਗੇ ਨੂੰ ਪੁੱਛਿਆ ਵੀ ਜੇ ਤੈਨੂੰ ਇੰਨੀ ਸਮਝ ਹੈਗੀ ਵੀ ਆ ਮੰਨ ਲਿਆ, ਹਾਂਜੀ ਫਿਰ ਵੀ ਤੂੰ ਕੀ ਸਵਾਰ ਦਿੱਤਾ ਹੁਣ ਤੱਕ। ਜੇ ਪ੍ਰੋਫੈਸਰ ਦਰਸ਼ਨ ਸਿੰਘ ਕੋਈ ਬੰਦਾ ਉਹਦਾ ਸੁਣਦਾ ਹੋਵੇ, ਹਾਂਜੀ ਕਿਉਂਕਿ ਜਿਹੜੇ ਸਮਝਦਾਰ ਰਾਗੀ ਪ੍ਰਚਾਰਕ ਕਥਾਕਾਰ ਆ ਆਪਣੇ, ਹਾਂਜੀ ਉਹਨਾਂ ਚੋਂ ਮੈਨੂੰ ਲੱਗਦਾ ਇਸ ਵੇਲੇ ਹਾਂਜੀ ਜਾਗਰੂਕ ਧਿਰਾਂ ਵਿੱਚੋਂ ਹਾਂਜੀ ਸਭ ਤੋਂ ਵਡੇਰੀ ਉਮਰ ਦਾ ਪ੍ਰੋਫੈਸਰ ਹੋਣਾ, ਹਾਂਜੀ ਸਭ ਤੋਂ ਵੱਧ ਤਜਰਬੇਕਾਰ। ਹਾਂ ਜੇ ਕਿਸੇ ਨੂੰ, ਚਲੋ ਜੇ ਸਰਜੀਤ ਸਿੰਘ ਮਿਸ਼ਰੀ ਦਿੱਲੀ ਦੇ ਹੈਗੇ ਆ, ਹਾਂਜੀ ਹੋਰ ਵੀ ਕੋਈ ਬੰਦੇ ਹਰਭਜਨ ਸਿੰਘ ਲੁਧਿਆਣੇ ਵਾਲੇ ਹੈਗੇ ਆ, ਠੀਕ ਹੈ ਜੀ, ਠੀਕ ਆ, ਪਰ ਵਾਹ ਸਭ ਤੋਂ ਵੱਧ ਪ੍ਰੋਫੈਸਰ ਦਾ ਰਿਹਾ ਲੋਕਾਂ ਨਾਲ, ਹਾਂਜੀ ਉਹਨਾਂ ਨਾਲੋਂ ਜ਼ਿਆਦਾ, ਹਾਂਜੀ ਠੀਕ ਆ, ਹਾਂਜੀ। ਅੱਛਾ ਹੁਣ ਜੇ ਪ੍ਰੋਫੈਸਰ ਇੰਨੀ ਜ਼ਿੰਮਤ ਉਠਾ ਲਵੇ, ਹਾਂਜੀ ਵੀ ਆਪਣੀ ਕਿਸੇ ਲਿਖਤ ਰਾਹੀਂ ਸਾਨੂੰ ਇਹ ਦੱਸ ਦੇਵੇ ਵੀ ਜਿਹੜੇ ਇਹ ਕੀਰਤਨੀਏ ਤੇ ਕਥਾਕਾਰ ਆ, ਹਾਂਜੀ ਇਹਨਾਂ ਨੇ ਭੇਟਾ ਲੈਣੀ ਕਦੋਂ ਤੋਂ ਸ਼ੁਰੂ ਕੀਤੀ ਆ, ਠੀਕ ਆ ਠੀਕ ਆ, ਹਾਂਜੀ ਕਿਉਂਕਿ ਜਦੋਂ ਭਾਈ ਗੋਪਾਲ ਸਿੰਘ ਹੁਣੀ ਜਿਹੜੇ ਪੁਰਾਣੇ ਰਾਗੀ ਆ, ਹਾਂਜੀ ਉਹਨਾਂ ਰਾਗੀਆਂ ਦੀ ਵੀ ਗੱਲ ਕਰਦੇ ਆ, ਹਾਂਜੀ ਜਦੋਂ ਜਿੱਦਾਂ ਮਾਨ ਸਿੰਘ ਝੌਰ ਹੁਣਾਂ ਵਰਗੇ ਕਥਾਕਾਰ ਆ, ਹਾਂਜੀ ਉਹਨਾਂ ਦੀ ਵੀ ਗੱਲ ਕਰਦੇ ਆ, ਠੀਕ ਆ ਜੀ, ਹਨਾ ਹਾਂਜੀ ਹੁਣ ਮਸਕੀਨ ਦੀ ਤਾਂ ਅਰਬਾਂ ਦੀ ਪ੍ਰੋਪਰਟੀ ਸੀ, ਕੋਈ ਸ਼ੱਕ ਨਹੀਂ, ਹਾਂਜੀ 84ਵਿਆਂ ਦੇ ਵਿੱਚ ਇਹ ਮਸਕੀਨ ਦੀਆਂ ਗੱਲਾਂ ਕਰਦੇ ਨਾ, ਦਲੀਲਾਂ ਦਿੰਦੇ ਆ, ਹਾਂਜੀ ਠੀਕ ਆ। ਮੈਂ ਕਹਿੰਦਾ ਵੀ ਉਹ ਕਿਹੜਾ ਬੰਦਾ ਆ ਜਿਹਨੂੰ ਇਹ ਨਹੀਂ ਪਤਾ ਵੀ ਜਦੋਂ ਮਰੂਤੀ ਕਾਰ ਆਈ ਆ ਇੰਡੀਆ ਦੇ ਵਿੱਚ, ਹਾਂਜੀ ਤੇ ਕੌਣ ਲੈ ਕੇ ਆਇਆ ਏਜੰਸੀ, ਉਹ ਰਾਜੀਵ ਲੈ ਕੇ ਆਇਆ ਸੀ, ਹਾਂਜੀ ਹਾਂਜੀ ਹਾਂ ਠੀਕ ਹੈ, ਹਾਂ ਜਦੋਂ ਪਹਿਲੀਆਂ ਏਜੰਸੀਆਂ ਦਿੱਤੀਆਂ ਗਈਆਂ ਨਾ, ਹਾਂਜੀ ਮਸਕੀਨ ਦੇ ਮੁੰਡੇ ਨੂੰ ਏਜੰਸੀ ਮਿਲੀ ਸੀ, ਵਾਓ ਪਹਿਲੀਆਂ ਦੇ ਵਿੱਚ, ਬਿਲਕੁਲ ਪਹਿਲੀਆਂ ਦੇ, ਸਕੂਟਰ ਵੀ ਬਲੈਕ ਚ ਮਿਲਦਾ ਹੁੰਦਾ ਸੀ ਤਾਂ ਕਾਰ ਦੀ ਏਜੰਸੀ, ਠੀਕ ਆ ਪਹਿਲੀਆਂ ਦੇ ਵਿੱਚ, ਤੇ ਉਹ ਗੱਲ ਤੁਹਾਨੂੰ ਪਤਾ ਲੱਗ ਜਾਣੀ, ਕਲੀਅਰ ਹੋ ਜਾਣੀ, ਯਾਨੀ ਉਹ ਬੰਦੇ ਨੇ ਤਾਂ ਅਰਬਾਂ ਦੀ ਪ੍ਰੋਪਰਟੀ ਬਣਾ ਲਈ, ਉਹ 'ਚ ਕੋਈ ਸ਼ੱਕ ਨਹੀਂ। ਪਰ ਜਦੋਂ ਮਾਨ ਸਿੰਘ ਝੌਰ ਵਰਗਿਆਂ ਨੂੰ ਦੇਖਦੇ ਨਾ ਤੁਸੀਂ, ਹਾਂਜੀ ਉਹ ਬੰਦਿਆਂ ਕੋਲ ਨਹੀਂ ਸੀ ਇੰਨਾ, ਤੁਰ ਕੇ ਜਾਂਦਾ ਹੁੰਦਾ ਸੀ ਉਹ, ਅੱਛਾ ਜੀ ਠੀਕ ਆ, ਇੱਦਾਂ ਵੀ ਚਾਦਰਾ ਬਾਸੁਰ ਮੋਢੇ ਤੇ ਪਛਾਣ ਨਹੀਂ ਸੀ ਉਹਨੂੰ ਸਕਦਾ ਵੀ ਕਥਾਕਾਰ ਆ ਕੋਈ, ਅੱਛਾ ਜੀ ਠੀਕ ਆ, ਇੱਦਾਂ ਆਮ ਜਿੱਦਾਂ ਪਿੰਡੂ ਬੰਦੇ ਹੁੰਦੇ, ਮੇਰੇ ਮੂੰਹੋਂ ਜੱਟ ਨਿਕਲਣ ਲੱਗਾ ਸੀ, ਹਾਂਜੀ ਫਿਰ ਮੈਂ ਕਿਹਾ ਜਦੋਂ ਕਹਿੰਦੇ ਵੀ ਜੱਟ ਬੂਟ ਜਿਹਾ ਇੱਦਾਂ ਦੇ ਲੱਗਦਾ, ਫਿਰ ਮੈਂ ਕਿਹਾ ਵੀ ਜਾਤ ਪਾਤ ਨੂੰ ਨਹੀਂ ਪ੍ਰਮੋਟ ਕਰਨਾ ਸੀ ਨਾ, ਠੀਕ ਹੈ ਜੀ, ਹੈ ਨਾ। ਹੁਣ ਇਹ ਨਹੀਂ ਗੱਲ ਜੇ ਇੱਦਾਂ ਚਲੋ ਚਲੋ ਇਹ ਤੇ ਵੀ ਕਮੈਂਟ ਆਪਾਂ ਕਰ ਦਿੰਦੇ ਹਾਂ, ਤੇ ਜੇ ਇੱਦਾਂ ਗੱਲ ਹੁੰਦੀ ਜਿੱਦਾਂ ਹੁਣ ਕੰਟੈਕਸਟ ਵਿੱਚ ਮੈਂ ਗੱਲ ਕਰ ਰਿਹਾ ਸੀ, ਹਾਂਜੀ ਹੈ ਨਾ, ਜੇ ਇੱਥੇ ਇੱਥੇ ਕਰ ਦਈਏ ਵੀ ਇੱਦਾਂ ਜਿੱਦਾਂ ਪਿੰਡੂ ਆਮ ਜੱਟ ਜਿਹਾ ਜੱਟ ਬੂਟ ਜਿਹਾ ਹੁੰਦਾ, ਹਾਂਜੀ ਹੈ ਨਾ, ਹਾਂਜੀ ਉਹ ਉੱਥੇ ਉਹਦੇ ਉੱਤੇ ਜਿੱਦਾਂ ਸਾਡਾ ਕਿੰਤੂ ਹੋ ਜਾਂਦਾ, ਹਾਂਜੀ ਵੀ ਵੀ ਜੀ ਇਹ ਬੰਦੇ ਜੱਟਵਾਦ ਨੂੰ ਪ੍ਰਮੋਟ ਕਰਦੇ ਆ, ਓਕੇ ਠੀਕ ਆ, ਤੇ ਜੇ ਉੱਥੇ ਬੰਦਾ ਇੱਦਾਂ ਸ਼ਬਦ ਇਹ ਵਰਤ ਲਵੇ ਵੀ ਵੀ ਜਿੱਦਾਂ ਚਮਾਰ ਜਿਹਾ ਲੱਗਦਾ ਸੀ ਇੱਦਾਂ, ਹਾਂਜੀ ਹਨਾ, ਹਾਂਜੀ ਫਿਰ ਵੀ ਅਸੀਂ ਕਹਿੰਦੇ ਚਮਾਰਵਾਦ ਨੂੰ ਪ੍ਰਮੋਟ ਕਰਦੇ, ਫਿਰ ਉਲਟਾ ਕਹਿੰਦੇ ਹਨਾ, ਹਾਂਜੀ ਫਿਰ ਵੀ ਗੁੱਸਾ ਹੀ ਕਰਦੇ ਆ, ਹਾਂਜੀ ਹਨਾ, ਹਾਂਜੀ ਵੀ ਬਦਨਾਮ ਕਰਦੇ ਆ, ਹਾਂਜੀ ਵੀ ਨਾਂ ਕਿਉਂ ਲਿਆ, ਹਾਂਜੀ ਹਨਾ। ਚਾਹੀਦਾ ਇਹ ਆ ਵੀ ਜਦੋਂ ਜੱਟ ਕਹਿਣ ਦੇ ਉੱਤੇ ਜਿੱਦਾਂ ਕਹਿੰਦੇ ਅਸੀਂ, ਹਾਂਜੀ ਹਨਾ, ਵੀ ਜੱਟਵਾਦ ਨੂੰ ਪ੍ਰਮੋਟ ਕਰਦੇ ਆ, ਹਾਂਜੀ ਇੱਦਾਂ ਹੀ ਚਮਾਰ ਕਹਿਣ ਦੇ ਉੱਤੇ ਚਾਹੀਦਾ ਵੀ ਜੇ ਨੈਗੇਟਿਵਿਟੀ 'ਚ ਅਸੀਂ ਜਦੋਂ ਇਹ ਵੀ ਸ਼ਬਦ ਜੇ ਇੱਥੇ ਕਹਿਣਾ ਹੋਵੇ ਵੀ ਜਿੱਦਾਂ ਜੱਟ ਬੂਟ ਜਿਹਾ ਫਿਰਦੇ ਹੁੰਦੇ ਇੱਦਾਂ ਫਿਰਦਾ ਸੀ, ਹਾਂਜੀ ਇਹ ਵੀ ਨੈਗੇਟਿਵਿਟੀ 'ਚ ਲਿਆ ਗਿਆ, ਹਾਂਜੀ ਹਾਂਜੀ ਜੱਟ ਨੂੰ ਕਿਤੇ ਇੱਦਾਂ ਤਾਂ ਨਹੀਂ ਵੀ ਬਹੁਤ ਬੰਦਾ ਪਿਆ ਗਿਆ, ਪਰ ਉਹ ਸਾਡੇ ਅੰਦਰ ਜਾਣੀ ਜਿੱਦਾਂ ਦਾ ਬਣਿਆ ਆ ਸਾਡਾ ਆਪਣਾ ਢਾਂਚਾ ਜਿਹੜਾ ਸਾਡੀ ਸੋਚ ਦਾ, ਹਾਂਜੀ ਹਾਂਜੀ ਉਹਤੇ ਗੱਲ ਸਿੱਧੀ ਸਟ੍ਰਾਈਕ ਕਰਦੀ। ਚਲੋ ਮੈਂ ਕਹਿਣਾ ਚਾਹੁੰਦਾ ਸੀ ਵੀ ਉਹ ਬੰਦਾ ਆਮ ਜਿਹਾ ਇੱਦਾਂ ਹੀ ਰਿਹਾ, ਠੀਕ ਹੈ ਜੀ ਠੀਕ ਹੈ, ਤੇ ਹੁਣ ਇਹ ਜਿਹੜਾ ਜਿੱਥੇ ਮਸਕੀਨ ਖੜਾ,
ਜਿੱਥੇ ਜਗਾਦਰੀ ਵਾਲਾ ਖੜਾ, ਜਿੱਥੇ ਪ੍ਰਵਾਨਾ ਖੜਾ, ਜਿੱਥੇ ਪ੍ਰੋਫੈਸਰ ਖੜਾ, ਇਹ ਬੰਦੇ ਪੁਰਾਣੀਆਂ ਚੋ ਹਾਂਜੀ ਠੀਕ ਹੈ, ਰੰਗੀਲਾ ਬਲਵਿੰਦਰ ਸਿੰਘ ਇਹ ਤੋਂ ਬਾਅਦ ਆਇਆ, ਇਹ ਤੋਂ ਬਹੁਤ ਬਾਅਦ ਆਇਆ, ਠੀਕ ਹੈ, ਪਰ ਫੇਰ ਵੀ ਉਹ 40 ਸਾਲ ਤੋਂ ਹੈਗਾ ਮਾਰਕੀਟ ਵਿੱਚ, ਇਹ ਤਾਂ ਬਹੁਤ ਪਹਿਲਾਂ ਦਾ ਪ੍ਰੋਫੈਸਰ ਦਾ। ਜਦੋਂ ਅਸੀਂ ਜਾਣੀ ਅੱਜ ਤੋਂ 40 ਸਾਲ ਪਹਿਲਾਂ ਜਦੋਂ ਨਾ ਰੰਗੀਲੇ ਦੀ ਚੜ੍ਹਾਈ ਹੋਈ ਆ, ਹਾਂਜੀ, ਉਦੋਂ ਵੀ ਪ੍ਰੋਫੈਸਰ ਏਦਾਂ ਸਿਆਣਿਆਂ ਵਿੱਚ ਚਿੱਟੀ ਦਾੜੀ ਸੀ ਇਹਦੀ, ਮੈਨੂੰ ਪਤਾ ਨੀ ਹੁਣ ਇਹਦਾ ਬਰਥ ਕਦੋਂ ਦਾ ਆਇਆ, ਠੀਕ ਹੈ, ਉਦੋਂ ਵੀ 55 ਸਾਲ ਉਮਰ ਹੋਊਗੀ, 55-60 ਸਾਲ ਇਹਦੀ, 55 ਰੱਖ ਲਓ, ਠੀਕ ਹੈ, ਠੀਕ ਹੈ, ਵੀ ਉਹ ਉਹ ਹੁਣ 80-85 ਇਸ ਹਿਸਾਬ ਨਾਲ ਹੋਣੀ ਚਾਹੀਦੀ ਆ ਜਾਣੀ ਫਿਰ ਤਾਂ, ਪਰ ਪਤਾ ਨੀ, ਚਲੋ ਆਪ ਦੱਸ ਦੇ। ਪਰ ਇੱਕ ਗੱਲ ਜ਼ਰੂਰ ਦੱਸੇ, ਇਹ ਹਾਂਜੀ ਇਹ ਜਿਹੜੀ ਭੇਟਾ ਲੈਣੀ ਆ, ਹਾਂਜੀ ਠੀਕ ਆ, ਇਹ ਕਦੋਂ ਤੋਂ ਸ਼ੁਰੂ ਹੋਈ ਆ, ਠੀਕ ਹੈ ਜੀ, ਜ਼ਰੂਰ ਇਹਦੇ ਗੇਟ 'ਚ ਹੋਊਗਾ, ਹਾਂ ਇਹਨਾਂ ਦਾ ਪਤਾ ਹੋਊਗਾ, ਪਤਾ ਹੋਊਗਾ, ਹਾਂਜੀ, ਠੀਕ ਹੈ, ਤੇ ਪਤਾ ਲੱਗ ਜਾਊਗਾ ਵੀ ਅੱਜ ਜਿਹੜਾ ਹਾਲ ਬੁਰਾ ਹੋਇਆ ਪਿਆ ਨਾ ਰਾਗੀਆਂ ਦਾ, ਕਥਾਕਾਰਾਂ ਦਾ, ਅੱਜ ਜਿਹੜੇ ਪੰਥ ਪ੍ਰੀਤ ਅਰਗੇ ਬੰਦੇ, ਹਾਂਜੀ, ਅੱਜ ਮੈਂ ਦਿਨੇ ਵੀ ਗੱਲ ਕਰਦਾ ਸੀ, ਵੀਰ ਇੱਕ ਪੁੱਛਣ ਲੱਗ ਪਿਆ, ਕਹਿੰਦਾ ਜੀ ਵੀ ਕਰਨਾ ਕੀ ਚਾਹੀਦਾ, ਹਾਂਜੀ, ਮੈਂ ਕਿਹਾ ਦੇਖੋ ਜਿਹੜਾ ਰਾਗੀ ਆ, ਹਾਂਜੀ, ਕੋਈ ਪ੍ਰਚਾਰਕ ਸ਼ਹਿਰ 'ਚ ਰਹਿੰਦਾ, ਹਾਂਜੀ, ਹੈਨਾ, ਹਾਂਜੀ, ਉਹ ਹੁਣ ਮੰਨ ਲਓ ਬਾਹਰੋਂ ਗੇੜਾ ਲਾ ਕੇ ਗਿਆ, ਹਾਂਜੀ, ਬਾਹਰਲੇ ਮੁਲਕ 'ਚ, ਜਾਂ ਉੱਥੇ ਜਿਹੜਾ  50,000, ਹਾਂਜੀ, ਇੰਨੇ ਤੋਂ ਘੱਟ ਤਾਂ ਕੋਈ ਵੀ ਨਹੀਂ ਲੈਂਦਾ, ਹਾਂਜੀ, ਹੈਨਾ, ਚਲੋ ਜੇ ਕੋਈ ਵੀਰ ਭਾਈ ਲੁਧਿਆਣੇ ਜਲੰਧਰ ਕੋਈ ਕਿਸੇ ਸ਼ਹਿਰ ਦਾ ਹੋਵੇ, ਉਹ ਉਹ ਦੱਸੇ ਵੀ ਜਿਹੜਾ ਸ਼ਹਿਰ ਦੇ ਵਿੱਚ 3-wheeler ਆ ਉਹ ਕਿੰਨੇ ਕੁ ਦਾ ਆਉਂਦਾ ਆ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਕੋਈ ਜੇ ਸੁਣਦਾ ਹੋਵੇ ਤਾਂ ਮੈਸੇਜ ਕਰੇ ਸਾਨੂੰ, ਓਕੇ, ਹੈਨਾ, ਮੈਂ ਸਹਿਸ ਭਾਈ ਉਹਨਾਂ ਗੱਲ ਕੀਤੀ, ਮੈਂ ਕਿਹਾ ਜਿਹੜਾ ਬੰਦਾ ਬਾਹਰੋਂ ਗੇੜਾ ਲਾ ਕੇ ਆਉਂਦਾ ਜਾਂ ਉੱਥੇ ਕਰਦਾ, ਹੈਨਾ, ਵੀ ਉਹ ਜਦੋਂ ਉਹਨੂੰ ਦੇਖਿਆ ਵੀ 2-4 lakh ਹੋ ਗਿਆ, ਜੇ ਮੰਨ ਲਓ 2 lakh ਦਾ 3-wheeler, ਪਤਾ ਨੀ ਕਿੰਨੇ ਦਾ ਹੋ, ਹਾਂਜੀ, ਹੈਨਾ, ਹਾਂਜੀ, ਉਹ ਕੋ ਜੇ ਹੁਣ 4 lakh ਆ, ਹਾਂਜੀ, ਹੈਨਾ, ਹਾਂਜੀ, ਉਹ ਜਿਹੜੇ ਉੱਥੇ ਕੋਈ ਕੰਪਨੀ ਆਪਣੀ ਅਕਾਊਂਟੈਂਟ ਨਾਲ ਗੱਲ ਕਰਕੇ, ਹਾਂਜੀ, ਲੀਗਲ ਗੱਲ ਕਰ, 2-3-wheeler ਪਾ ਦੇਵੇ, ਹਾਂਜੀ, ਠੀਕ ਹੈ, ਹਾਂਜੀ, ਬੇਰੁਜ਼ਗਾਰ ਨੌਜਵਾਨ ਬੈਠੇ ਆ, ਹਾਂਜੀ, ਉਹਦੇ ਕੋਲ ਪੈਸੇ ਦੀ ਗੁੰਜਾਇਸ਼ ਆ, ਹਾਂਜੀ, ਆਪ ਤਾਂ 3-wheeler ਚਲਾਊਗਾ ਨੀ, ਹਾਂਜੀ, ਆਪਣਾ ਕੰਮ ਕਰੇ, ਹਾਂਜੀ, ਅਗਲੇ ਨਾਲ ਡੀਲ ਕਰੇ, ਹਾਂਜੀ, ਵੀ ਭਾਈ ਆਹ ਲੈ ਲੀਗਲ ਉਹਦੇ ਨਾਲ ਡਾਕੂਮੈਂਟ ਕਰੇ, ਹਾਂਜੀ, ਬਣਾਵੇ, ਹਾਂਜੀ, ਠੀਕ ਹੈ, ਹੁਣ ਉੱਥੇ 5-6 lakh ਦੀ ਤਾਂ ਗੱਡੀ ਆ ਜਾਂਦੀ ਹੋਣੀ ਜਿਹਦੀ ਟੈਕਸੀ ਪੈ ਜਾਂਦੀ, ਇੰਨੇ ਤੋਂ ਪਤਾ ਨੀ ਹੋਣੀ ਹੈਗੀਆਂ, ਤਾਂ ਚਲੋ 20-20 lakh ਦੀਆਂ ਵੀ, ਹਾਂਜੀ, ਹਾਂਜੀ, ਜੇ ਸ਼ੁਰੂ ਕਰਨੀ ਆ, ਸ਼ੁਰੂ ਕਰਨੀ, ਹਾਂ, 6 lakh ਠੀਕ ਹੈ, ਜੇ ਸ਼ਾਇਦ ਦਿੱਲੀ ਨੂੰ ਨਾ ਲੈ ਕੇ ਜਾਵੇ, ਹਾਂਜੀ, ਲੋਕਲ ਬਹੁਤ ਆ, ਉਬਰ ਹੀ ਬਹੁਤ ਚੱਲਦੀ ਹੁੰਦਾ, ਪਿੰਡਾਂ 'ਚ ਆਹੋ, ਪਿੰਡਾਂ ਦੇ ਵਿੱਚ, ਹਾਂਜੀ, ਹੈਨਾ, ਹੁਣ 5 lakh ਦੀ ਗੱਡੀ, 2 lakh ਦਾ 3-wheeler ਆ, ਕੁਛ ਪਾ ਦੇਵੇ, ਕੋਈ ਛੋਟਾ ਮੋਟਾ ਟਰੱਕ ਪਾ ਦੇਵੇ ਕਿਸੇ ਨੂੰ, ਉਹਨਾਂ ਡੀਲ ਕਰੇ, ਹਾਂਜੀ, ਵੀ ਭਾਈ ਵੀ ਚਲੋ ਕਿਸੇ ਕੰਪਨੀ ਨਾਲ, ਉੱਥੇ ਕੰਪਨੀਆਂ ਹੋਣਗੀਆਂ ਜਿਹੜੀਆਂ ਕਰਦੀਆਂ, ਵੀ ਐਵਰੇਜ ਪਤਾ ਹੋਵੇ ਵੀ ਦੇਖੋ ਜੀ 20,000 ਹਫ਼ਤੇ ਦਾ ਕਮਾ ਲੈਂਦਾ, 10,000 ਕਮਾ ਲੈਂਦਾ, ਹਾਂਜੀ, ਹੈਨਾ, ਉਹਦੇ 'ਚੋਂ ਕਹੇ ਵੀ ਭਾਈ ਇੱਦਾਂ ਦੇਖ ਵੀ ਇੰਨੇ ਘੱਟੋ ਘੱਟ ਜੇ ਹੁਣ 10,000 ਅਗਲਾ ਕਮਾਉਂਦਾ, ਹਾਂਜੀ, ਉਹਨੂੰ ਕਹੇ ਵੀ 5,000, ਹਾਂਜੀ, ਤਾਂ ਤੂੰ ਪੱਕਾ ਮੈਨੂੰ ਉਹ ਦੇਣਾ ਜਿਹੜੀ ਇਹਦੀ ਕੀਮਤ ਆ, ਠੀਕ ਹੈ, ਠੀਕ ਹੈ, ਉਹ ਤੋਂ ਬਾਅਦ ਜਿੰਨੇ ਬਚਦੇ ਆ ਉਹਦਾ ਅੱਧ ਕਰ ਲਾ ਮੇਰੇ ਨਾਲ, ਠੀਕ ਹੈ ਜੀ, ਠੀਕ ਹੈ, ਹੁਣ ਅਗਲਾ ਬੇਰੁਜ਼ਗਾਰ ਬੈਠਾ ਆ, ਜੇ ਉਹਨੂੰ 3,000 ਵੀ, 4,000 ਵੀ, 5,000 ਜਿੰਨਾ ਵੀ ਮਿਲ ਗਿਆ ਹਫ਼ਤੇ ਦਾ, ਹੈਨਾ, ਉਹ ਮਹੀਨੇ ਦੀ ਉਹਦੀ 10-15,000 ਤਨਖਾਹ ਹੋਊਗੀ ਬਿਨਾਂ ਇਨਵੈਸਟਮੈਂਟ ਤੋਂ, ਠੀਕ ਹੈ, ਤੁਹਾਨੂੰ ਬੈਠਿਆਂ ਨੂੰ ਨਾਲੇ ਤਾਂ ਸਾਲ ਦੇ ਵਿੱਚ 1.5 saal ਵਿੱਚ ਤੁਹਾਡੇ ਪੈਸੇ ਪੂਰੇ ਹੋ ਜਾਣੇ ਆ, ਨਾਲੇ ਤੁਹਾਨੂੰ ਉਹ ਪੈਸੇ ਆਉਣ ਲੱਗ ਪੈਣੇ, ਹਾਂਜੀ, ਠੀਕ ਹੈ, ਤੁਹਾਡੀ ਮਸ਼ੰਦਗੀ ਖਤਮ ਹੋ ਜਾਣੀ, ਦੋ ਮੈਂ ਕਹਿੰਦਾ 2 saal ਦੇ ਟੂਰਾਂ ਦੇ ਵਿੱਚ, ਹਾਂਜੀ, ਇੱਦਾਂ ਕਰ ਲੈਣੇ ਇਹ, ਹੈਨਾ, ਹੁਣ ਕੋਈ ਬੰਦਾ ਸਵਾਲ ਪੁੱਛੇ ਵੀ ਪੰਥਪ੍ਰੀਤ ਨੇ ਜਦੋਂ 1.5 crore ਦੀ ਜ਼ਮੀਨ ਲਈ ਆ, ਹਾਂਜੀ, ਹੈਨਾ, ਤੇ ਕਿੰਨੇ ਸਾਲਾਂ ਤੋਂ ਉਹ ਕਮਾਈ ਨੂੰ ਨੱਪ ਕੇ ਬੈਠਾ ਸੀ, ਠੀਕ ਹੈ ਨਾ, ਜੇ ਉਹ ਮਸ਼ੰਦਗੀ ਜਿਹੜੀ ਆ ਇਹਨਾਂ ਨੇ ਖਤਮ, ਜੇ ਇਹ ਬੰਦੇ ਧੁੰਦੇ ਅਰਗੇ ਬੰਦੇ ਆ, ਹਾਂਜੀ, ਹੈਨਾ, ਵੀ ਹੁਣ ਉਹ ਉੱਥੇ ਤਰਨ ਤਾਰਨ ਇਹਨਾਂ ਨੇ ਜ਼ਮੀਨ ਮੁੱਲ ਲੈ ਕੇ, ਹਾਂਜੀ, ਆਪਣਾ ਸਟੋਰ ਪਾਇਆ, ਠੀਕ ਹੈ, ਫ੍ਰੀ ਹੋਲਡ, ਹਾਂਜੀ, ਠੀਕ ਹੈ, ਉਹ ਘੱਟੋ ਘੱਟ 1.5 crore ਜਾਣੀ ਇੰਨੇ ਦਾ, ਘੱਟੋ ਘੱਟ ਇੰਨੇ ਦਾ ਸੌਦਾ ਵੱਧਦਾ ਹੋਊਗਾ ਜਾਣੀ, ਅੱਛਾ ਜੀ, ਠੀਕ ਹੈ, ਹੁਣ ਉਹ ਜੇ ਉਹ ਮਸ਼ੰਦਗੀ ਖਤਮ ਕਰਨੀ ਆ, ਹਾਂਜੀ, ਤੇ ਉਹਦੇ ਨਾਲ ਇੱਕ ਇੱਕ ਉਹ ਲਹਿਰ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਨੀ, ਕਿਸੇ ਨੂੰ ਸੈਟਲ ਕਰਨ ਦੇ ਲਈ, ਠੀਕ ਹੈ, ਨਾਲੇ ਕੋਈ ਹੁੰਦਾ, ਨਾਲੇ ਤੁਹਾਨੂੰ ਪੈਸੇ ਵੱਜਵੇਂ ਆਉਂਦੇ, ਹੈਨਾ, ਤੁਹਾਡੀ ਇਹ ਮਸ਼ੰਦਗੀ ਜਿਹੜੀ ਕਮੇਟੀਆਂ ਦੀ, ਪ੍ਰਬੰਧਕਾਂ ਦੀ, ਉਹ ਖਤਮ ਹੁੰਦੀ, ਇੱਕ ਸਟੇਜ ਤੇ ਜਾ ਕੇ ਤੁਸੀਂ ਕਹਿੰਦੇ ਨਹੀਂ ਹੁਣ ਠੀਕ ਹੈ, ਬਸ ਕੋਈ ਕੋਈ ਭੇਟਾ ਕੋਈ, ਅਸੀਂ ਉਹ ਉਹ ਹੁਣ ਇਹ ਕਹਿੰਦੇ ਵੀ ਅਸੀਂ ਲੈਂਦੇ ਨਹੀਂ ਹੈਗੇ, ਪਰ ਇਹ ਕਹਿ ਦਿੰਦੇ ਵੀ ਜੋ ਮਰਜ਼ੀ ਦਿਓ, ਉਹਦੇ ਚ ਪੰਗਾ ਜਿਹੜਾ ਆ ਉਹ ਮੰਗਣ ਤੋਂ ਵੀ ਜ਼ਿਆਦਾ ਆ, ਜੇ ਹੁਣ 10,000 ਮੰਗਣਗੇ, ਹਾਂਜੀ, ਹੈਨਾ, ਹਾਂਜੀ, ਫਿਰ ਅਗਲੇ ਨੇ ਕਹਿਣਾ ਵੀ 10 ਭੰਡੀ ਹੋਣੀ ਆ, ਔਕਾਤ ਹੈਗੀ ਇੰਨੀ, ਹੈਨਾ, ਹੁਣ ਉੱਦਾਂ ਜਦੋਂ ਬੰਦਾ ਜਿਹੜਾ ਬਾਹਰੋਂ ਗਿਆ ਆ ਬੰਦਾ, ਹੁਣ ਜੇ 10,000 ਦਊਗਾ ਉਹ ਅਮੈਰੀਕਾ ਤੋਂ ਗਿਆ ਬੰਦਾ, ਕਿੰਨੇ $100 ਬਣਨਾ ਹੈ, $200 ਨੀ ਬਣਨਾ, ਹੈਨਾ, ਜਿਹੜਾ ਬੰਦਾ ਅਮੈਰੀਕਾ ਗਏ ਨੂੰ $500 ਪਾਉਂਦਾ ਝੋਲ ਉੱਥੇ ਲਿਫਾਫੇ ਚ ਪਾ ਕੇ ਫੜਾਉਂਦਾ, ਉੱਥੇ 200 ਕਿੱਦਾਂ ਦੇ ਦਊਗਾ, ਨਹੀਂ ਨਾ, ਪਤਾ ਇਹਨਾਂ ਨੂੰ ਯਾਰ, ਸਭ ਪਤਾ, ਕਿਹੜੀਆਂ ਗੱਲਾਂ ਭਾਜੀ, ਸਭ ਪਤਾ ਇਹਨਾਂ ਨੂੰ, ਬਸ ਉਹ ਹੁਣ ਜੇ ਬਿਨਾਂ ਮੰਗੇ 1.5 crore ਇਕੱਠਾ ਹੋ ਗਿਆ, ਉਹਦੇ ਤੇ ਸਕੂਲ ਬਣਨਾ 5 crore, ਫਿਰ ਮੰਗਣਾ ਕਾਹਦੇ ਲਈ ਹੈ, ਜੇ ਮੰਗਿਆ ਹੁੰਦਾ ਇੰਨਾ ਦਿੰਦਾ ਕੋਈ, ਅਗਲਾ ਫਿਰ ਕਾਹ ਤੇ ਲਿਆ ਹੁੰਦਾ, ਇਹ ਤਾਂ ਹੁਣੇ ਵੀ ਪਹਿਲੇ ਦਿਨ ਜਦੋਂ ਨਿਕਲੇ ਉਹਨਾਂ ਘਰੋਂ ਵੀ ਏਡੇ ਪਾਪੂਲਰ ਹੋ ਗਏ ਸੀ, ਉਹਦਾ ਬੰਦਾ ਪਿਆ ਪਈ ਦਿੰਦਾ, ਫਿਰ ਜੇ ਕਾਹ ਦੇ ਹਿਸਾਬ ਨਾਲ ਹੁੰਦਾ, ਉਦੋਂ ਵੀ ਚੁੱਪ ਤੇ ਹੁਣ ਵੀ ਚੁੱਪ,
ਨਹੀਂ ਬਸ ਉਹੀ ਚੀਜ਼ ਜਿਹੜੀ ਆ ਵਾਰ ਵਾਰ ਜਿਹੜੀ ਆ ਉਹ ਸਾਨੂੰ ਖਟਕੀ ਜਾਂਦੀ ਆ ਵੀ ਜੇ ਅਸੀਂ ਰਾਹ ਲੱਭਣਾ ਆ ਭਾਈ ਠੀਕ ਆ ਤੇ ਉਹ ਸਾਨੂੰ ਖਿਆਲ ਕਰਨਾ ਪੈਣਾ ਵੀ ਪ੍ਰੋਬਲਮ ਹੈ ਕਿੱਥੇ ਵੀ ਹਾਂ ਹਾਂ ਵੀ ਸਟਰਕਚਰ ਸਾਫ ਕਰਨਾ ਪੈਣਾ ਵੀ ਜਿਹੜੇ ਪੈਸੇ ਦੀ ਲੋੜ ਆ ਉਹ ਸਹੀ ਆ ਪਰ ਫਿਰ ਇੱਕ ਬੰਦੇ ਦੀ ਕਰੋੜਾਂ ਦੀ ਲੋੜ ਆ ਤੇ ਦੂਜਾ ਪ੍ਰਚਾਰਕ ਵਿਚਾਰਾ 400-500 ਰੁਪਏ ਜਾਂ 1000 ਰੁਪਏ ਚ ਕੰਮ ਕਰਕੇ ਗੁਜ਼ਾਰਾ ਕਰ ਰਿਹਾ ਫਰਕ ਫਿਰ ਦੋ ਨਹੀਂ ਹੋਣਾ ਅਸੀਂ ਇੱਕ ਵਾਰੀ ਮੈਂ ਦੱਸਦਾ ਹੈਲੋ ਜੀ ਸਤਿ ਸ੍ਰੀ ਅਕਾਲ ਜੀ ਰੇਡੀਓ ਰੇਡੀਓ ਵਿਰਸਾ ਤੋਂ ਬੋਲ ਰਿਹਾ ਹਰਨੇਕ ਮੈਂ ਠੀਕ ਹੈ ਹੈਗਾ ਟਾਈਮ ਤੁਹਾਡੇ ਕੋਲ ਤੁਹਾਡਾ ਮੈਸੇਜ ਸੀਗਾ ਪਹਿਲਾਂ ਹਾਂ ਸੋਰੀ ਅਸੀਂ ਪਹਿਲਾਂ ਗੱਲ ਸ਼ੁਰੂ ਕਰ ਲਈ ਸੀ ਆਪਣੀ ਤਾਂ ਫਿਰ ਤਾਂ ਲੇਟ ਹੋ ਗਿਆ ਥੋੜਾ ਜਿਹਾ ਸੋਰੀ ਜੀ ਫੋਨ ਕੱਟਿਆ ਗਿਆ ਮੈਨੂੰ ਲੱਗਦਾ ਸਾਡੇ ਕੋਲੋਂ ਹੀ ਸ਼ਾਇਦ ਤੇ ਆਪਾਂ ਦੁਬਾਰਾ ਕਰਕੇ ਦੇਖ ਲੈਂਦੇ ਹਾਂ ਠੀਕ ਹੈ ਜੀ ਤੇ ਉਹ The person you have called is speaking to someone else. Hello. Hanji, Hanji ji. Hanji, Satsrikal Paji. Satsrikal ji. On air ji. Hanji, Hanji, on air ji. Tusi srote sun rahe thonu. Theek hai. Theek hai, theek hai. Bhai pehla saryan nu Satsrikal srotyan nu vi te Radio Virsa di team nu vi. Satsrikal ji. Hanji. Aaj Paji mere gal karan da visha hega ki ਆਪਾਂ ਅਕਸਰ ਦੇਖਦੇ ਹਾਂ ਫੇਸਬੁੱਕ ਤੇ ਵੀ ਔਰ ਹੋਰ ਲੋਕ ਵੀ ਇਹ ਗੱਲਾਂ ਕਰਦੇ ਹੈਗੇ ਆ ਕਿ ਜਦੋਂ ਫੌਜ ਨੇ ਹਮਲਾ ਕੀਤਾ ਦਰਬਾਰ ਸਾਹਿਬ ਦੇ ਉੱਤੇ ਉਹ ਤੇ ਉੱਥੇ ਭਿੰਡਰਾਂ ਵਾਲਾ ਸੀ ਤਾਂ ਕਰਕੇ ਕਰ ਦਿੱਤਾ ਤੇ ਜਿਹੜੇ ਬਾਕੀ ਗੁਰਦੁਆਰਿਆਂ ਉੱਤੇ ਹਮਲੇ ਹੋਏ ਉਹ ਹਮਲੇ ਕਿਉਂ ਕੀਤੇ ਗੌਰਮੈਂਟ ਨੇ ਹਾਂ ਮੈਂ ਉਸ ਗੱਲ ਦਾ ਜਵਾਬ ਦੇਣ ਵਾਸਤੇ ਅੱਜ ਆਇਆ ਜੀ ਔਨ ਏਅਰ ਠੀਕ ਹੈ ਜੀ ਕਿ ਉਹਨਾਂ ਗੁਰਦੁਆਰਿਆਂ ਉੱਤੇ ਹਮਲੇ ਕਿਉਂ ਹੋਏ ਹਾਂਜੀ ਦੇਖੋ ਇੱਕ ਤੇ ਸਾਰੀ ਦੁਨੀਆਂ ਨੂੰ ਪਤਾ ਹੀ ਹੈਗਾ ਇਸ ਗੱਲ ਦਾ ਤੁਹਾਨੂੰ ਵੀ ਪਤਾ ਹੋਣਾ ਕਿ ਭਿੰਡਰਾਂ ਵਾਲੇ ਨੇ ਉੱਥੋਂ ਅਕਾਲ ਤਖ਼ਤ ਦੇ ਛੱਤ ਤੇ ਬਹਿ ਕੇ ਜਾਂ ਲੰਗਰ ਹਾਲ ਦੀ ਛੱਤ ਤੇ ਬਹਿ ਕੇ ਬੀਬੀਸੀ ਦਾ ਇੱਕ ਰਿਪੋਰਟਰ ਸੀਗਾ ਜਰਨਲਿਸਟ ਮਿਸਟਰ ਜੈਕਬ ਹਾਂਜੀ ਉਹ ਜੈਕਬ ਨੂੰ ਇਹਨੇ ਆਪਣੇ ਇੰਟਰਵਿਊ ਵਿੱਚ ਉਹਨੇ ਪੁੱਛਿਆ ਸੀਗਾ ਵੀ ਤੁਹਾਡਾ ਅਗਾਂਹ ਕੀ ਇਰਾਦਾ ਹੈਗਾ ਤੇ ਭਿੰਡਰਾਂ ਵਾਲੇ ਨੇ ਉੱਪਰੋਂ ਹੀ ਛੱਤ ਦੇ ਉੱਪਰੋਂ ਪਾਕਿਸਤਾਨ ਵੱਲੋਂ ਇਸ਼ਾਰਾ ਕਰਕੇ ਗੱਲ ਕਹੀ ਸੀਗੀ ਕਿ ਅਸੀਂ ਜੇ ਕੋਈ ਇੱਦਾਂ ਹਮਲਾ ਹੋਇਆ ਤੇ ਅਸੀਂ ਇੱਥੋਂ ਨਿਕਲ ਜਾਣਾ ਵਾ ਔਰ ਪਾਕਿਸਤਾਨ ਜਾਵਾਂਗੇ ਔਰ ਉੱਥੋਂ ਗੁਰੀਲਾ ਯੁੱਧ ਸ਼ੁਰੂ ਕਰਾਂਗੇ ਇਹ ਗੱਲ ਮਤਲਬ ਓਪਨ ਆ ਸਾਰੀ ਦੁਨੀਆਂ ਨੂੰ ਇਸ ਗੱਲ ਦਾ ਪਤਾ ਦੂਸਰੀ ਗੱਲ ਹਾਂਜੀ ਦੂਸਰੀ ਗੱਲ ਕਿ ਜਦੋਂ ਇਹ ਜਿਹੜੇ ਮੁੰਡੇ ਅੰਦਰ ਲੜਦੇ ਪਏ ਸੀਗੇ ਫੌਜ ਦੇ ਨਾਲ ਜਿਹੜੇ ਮੋਰਚਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਮੁੰਡੇ ਬੈਠੇ ਹੋਏ ਸੀਗੇ ਉਹਨਾਂ ਨੂੰ ਜਨਰਲ ਸੁਬੇਗ ਸਿੰਘ ਦਾ ਸੁਨੇਹਾ ਪਹੁੰਚ ਰਿਹਾ ਸੀਗਾ ਵੀ ਤਕੜੇ ਹੋ ਜਾਓ ਘਬਰਾਇਓ ਨਾ ਪਾਕਿਸਤਾਨ ਹਮਲਾ ਕਰਨ ਵਾਲਾ ਹੀ ਆ ਪਾਕਿਸਤਾਨ ਹਮਲਾ ਕਰਨ ਵਾਲਾ ਹੀ ਆ ਹਾਂਜੀ ਉਹ ਤਾਂ ਗੱਲ ਅਸੀਂ ਵੀ ਸੁਣੀ ਸੀ ਆਖਰੀ ਮਿੰਟ ਤਾਂ ਈਵਨ ਜਿਹੜੀ ਪੰਜਾਬ ਦਾ ਜਿਹੜਾ ਇੰਟੈਲੈਕਚੁਅਲ ਸੀਗਾ ਨਾ ਉਹਦੇ ਉੱਤੇ ਵੀ ਇਹੀ ਜਿਹੜੀ ਆ ਗੱਲ ਐਨ ਪੂਰੀ ਤਰ੍ਹਾਂ ਤੁਸੀਂ ਦੇਖੋ ਵੀ ਇਧਰੋਂ ਤਾਂ ਜਿਹੜੇ ਬੰਦੇ ਬਾਹਰ ਬੈਠੇ ਆ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਪਾਈ ਗਈ ਹਾਂਜੀ ਠੀਕ ਆ ਵੀ ਇੱਦਾਂ ਕਿਸੇ ਵੀ ਟਾਈਮ ਜਿਹੜਾ ਆ ਉਹਨੀ ਪਾਕਿਸਤਾਨ ਜਿਹੜਾ ਅਟੈਕ ਕਰਨ ਲੱਗਾ ਤੇ ਉਹਨੂੰ ਕਾਬੂ ਕਰਨ ਦੇ ਲਈ ਮਿਲਟਰੀ ਲੱਗੀ ਆ ਤੇ ਇਧਰੋਂ ਅੰਦਰ ਜਿਹੜੇ ਬੈਠੇ ਆ ਉਹ ਇਹ ਆਪਣਿਆਂ ਨੂੰ ਇਹ ਗੱਲ ਕਹਿ ਰਹੇ ਆ ਵੀ ਉਹਨੇ ਅਟੈਕ ਕਰ ਦੇਣਾ ਹੁਣ ਪਾਕਿਸਤਾਨ ਨੇ ਕਿਸੇ ਵੇਲੇ ਅਟੈਕ ਕਰ ਦੇਣਾ ਠੀਕ ਆ ਹਾਂਜੀ ਠੀਕ ਆ ਅਸਲ ਦੇ ਵਿੱਚ ਤਾਂ ਭਾਜੀ ਇਹਨਾਂ ਦੀ ਹਾਂਜੀ ਕਰ ਲਓ ਗੱਲ ਨਹੀਂ ਨਹੀਂ ਹੋ ਗਏ ਜੀ ਹੋ ਗਏ ਹਾਂ ਕਰੋ ਤੁਸੀਂ ਹਾਂਜੀ ਹਾਂਜੀ ਦੇਖੋ ਅਸਲ ਦੇ ਵਿੱਚ ਤੇ ਪਾਕਿਸਤਾਨ ਦਾ ਜਿਹੜਾ ਰੋਲ ਆ ਉਦੋਂ ਹੀ ਸ਼ੁਰੂ ਹੋਇਆ ਵਾ ਜਦੋਂ ਇਹਨਾਂ ਨੇ ਇੱਕ ਭਾਈਚਾਰੇ ਦੇ ਲੋਕਾਂ ਨੂੰ ਮਾਰਨਾ ਸ਼ੁਰੂ ਕੀਤਾ ਔਰ ਜਿਹੜੇ ਲੋਕ ਮਾਰ ਰਹੇ ਆ ਚਾਹੇ ਉਹ ਕਸ਼ਮੀਰ ਚ ਮਾਰ ਰਹੇ ਆ ਜਾਂ ਕਿਸੇ ਹੋਰ ਜਗ੍ਹਾ ਮਾਰ ਰਹੇ ਆ ਇਹ ਤਾਂ ਆਪਾਂ ਨੂੰ ਪਤਾ ਨਾ ਕਿ ਉਹਨਾਂ ਲੋਕਾਂ ਦੀ ਇੱਕ ਆਈਡੀਓਲੋਜੀ ਇਹ ਆ ਸ਼ੁਰੂ ਤੋਂ ਹੀ ਕਿ ਇਹਨਾਂ ਲੋਕਾਂ ਜਿਹੜੇ ਜਿਹਨਾਂ ਨੂੰ ਕਾਫਰ ਕਹਿ ਕੇ ਮਾਰਿਆ ਜਾਂਦਾ ਵਾ ਸਾਡਾ ਜਿਹੜਾ ਸਿੱਖ ਇਤਿਹਾਸ ਆ ਉਹ ਸਾਨੂੰ ਇਹ ਦੱਸਦਾ ਕਿ ਸਿੱਖਾਂ ਨੇ ਕਦੀ ਵੀ ਹਿੰਦੂਆਂ ਉੱਤੇ ਹਮਲੇ ਨਹੀਂ ਸੀ ਕੀਤੇ ਕਦੀ ਵੀ ਨਹੀਂ ਸੀ ਕੀਤੇ ਇਹ 1983 ਦੇ ਵਿੱਚ ਸ਼ੁਰੂ ਹੋਇਆ ਕਿਉਂਕਿ ਉਹ ਪਾਕਿਸਤਾਨ ਵਾਲਿਆਂ ਨੇ ਇਹਨੂੰ ਈਜ਼ੀ ਟਾਰਗੇਟ ਦੱਸਿਆ ਸੀ ਤਰੀਕਾ ਜਿਹੜਾ ਉਹ ਕਸ਼ਮੀਰ ਚ ਵਰਤ ਰਿਹਾ ਵੀ ਇੱਥੇ ਅਗਰ ਇਹ ਕਾਇਰ ਲੋਕ ਹੈਗੇ ਆ ਕੁਛ ਇਹ ਮਰ ਜਾਣਗੇ ਤੇ ਬਾਕੀ ਇਹ ਡਰਦੇ ਭੱਜ ਜਾਣਗੇ ਔਰ ਹਾਂ ਉਹ ਜਦੋਂ ਇਹ ਮਿਲਟਰੀ ਦਾ ਹਮਲਾ ਹੋਇਆ ਵਾ ਜਿੱਦਾਂ ਤੁਹਾਨੂੰ ਦੱਸਿਆ ਕਿ ਉਹ ਕਹਿ ਰਹੇ ਸੀਗੇ ਪਰ ਇਸ ਤੋਂ ਪਹਿਲਾਂ ਵੀ ਕੀ ਕੀਤਾ ਸੀ ਇਹਨਾਂ ਨੇ ਭਿੰਡਰਾਂ ਵਾਲੇ ਨੇ ਔਰ ਸੁਬੇਗ ਸਿੰਘ ਸਾਰਿਆਂ ਨੇ ਇਹਨਾਂ ਨੇ ਪੰਜਾਬ ਦੇ ਜਿਹੜੇ ਜਿਹੜੇ ਗੁਰਦੁਆਰਿਆਂ ਤੇ ਹਮਲਾ ਹੋਇਆ ਦੱਸਦੇ ਹੈਗੇ ਆ ਉਹਨਾਂ ਦੇ ਵਿੱਚ ਇਹਨਾਂ ਨੇ ਪਹਿਲਾਂ ਹੀ ਹਥਿਆਰ ਪਹੁੰਚਾ ਦਿੱਤੇ ਸੀ ਔਰ ਆਪਣੇ ਬੰਦੇ ਇਹਨਾਂ ਨੇ ਤਿਆਰ ਰੱਖੇ ਹੋਏ ਸੀ
ਇਹ ਗੱਲ ਪਤਾ ਹੈ ਜੀ, ਜਿਹੜੇ ਓਬਜੈਕਸ਼ਨ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਆ ਇਹ ਗੱਲ ਵੀ ਉਹ ਜਾਲ ਕਿੱਡੀ ਦੂਰ ਤੱਕ ਵਿਛਿਆ ਹੋਇਆ ਸੀ। ਹਾਂਜੀ, ਪੂਰੀ ਸਾਜਿਸ਼ ਸੀਗੀ ਜੀ ਇਹ ਕਿ ਜਦੋਂ ਇੱਧਰ ਹਮਲਾ ਹੋਊਗਾ ਤੇ ਉਧਰੋਂ ਜਿਹੜੇ ਉਹ ਲੋਕ ਆ ਗੁਰਦੁਆਰੇ ਵੀ ਔਰ ਹੋਰ ਵੀ ਜਿਹੜੇ ਟਿਕਾਣਿਆਂ ਤੇ ਹਥਿਆਰ ਪਹੁੰਚੇ ਹੋਏ ਆ ਉਹ ਬਾਹਰ ਨਿਕਲ ਕੇ ਔਰ ਉਹ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੇਣਗੇ ਔਰ ਅਫਰਾ ਤਫਰੀ ਮੱਚ ਜਾਊਗੀ ਔਰ ਇੱਧਰੋਂ ਪਾਕਿਸਤਾਨ ਵੀ ਹਮਲਾ ਕਰ ਦਊਗਾ। ਬਹੁਤ ਸਾਰੇ ਏਰੀਆ ਦੇ ਵਿੱਚ ਮੈਨੂੰ ਹੁਣ ਯਾਦ ਨਹੀਂ ਜੀ, ਪਿੱਛੇ ਮਾਲਵੇ ਤੋਂ ਕਿਸੇ ਵੀਰ ਨੇ ਮੈਨੂੰ ਦੱਸਿਆ ਸੀ, ਉਹ ਕਹਿੰਦਾ ਜੀ ਵੀ ਮੈਂ ਵੀ ਉਹ ਗਰੁੱਪ ਦੇ ਵਿੱਚ ਸੀ ਵੀ ਜਦੋਂ ਇਹ ਗੱਲ ਹੋਈ ਆ ਪਿੰਡ 'ਚੋਂ ਅਨਾਊਂਸਮੈਂਟ ਹੋਈ ਆ ਸਾਡੇ ਇੰਨੇ ਕੁ ਸੌ ਬੰਦੇ ਇਕੱਠੇ ਹੋ ਕੇ ਇੱਦਾਂ ਤੁਰ ਪਏ, ਫਲਾਨਾ ਆਗੂ ਸੀਗਾ ਉਹ ਹੁਣ ਅਕਾਲੀਆਂ ਨਾਲ ਰਲਿਆ, ਮੈਨੂੰ ਪੂਰਾ ਯਾਦ ਨਹੀਂ, ਜੇ ਕਿਤੇ ਸੁਣ ਲਈ ਵੀਰ ਨੇ ਤਾਂ ਉਹਨੇ ਦੁਬਾਰਾ ਕਰ ਦੇਣਾ ਫੋਨ। ਠੀਕ ਹੈ ਜੀ। ਤੇ ਅਸੀਂ ਉੱਥੋਂ ਇੱਦਾਂ ਤੈਅ ਹੋਇਆ ਵੀ ਚੱਲੀਏ ਆਪਾਂ ਦਰਬਾਰ ਸਾਹਿਬ ਨੂੰ ਤੇ ਉਹ ਕਹਿੰਦੇ ਵੀ ਕਿੰਨੇ ਹਜ਼ਾਰ ਬੰਦੇ ਇੱਦਾਂ ਮੰਨ ਲਓ 5,000 7,000 10,000 ਜਿੰਨੇ ਵੀ ਉਹਨੇ ਮੈਨੂੰ ਚੇਤਾ ਨਹੀਂ ਵੀ ਇੱਦਾਂ ਕਿੰਨੇ ਹਜ਼ਾਰ ਬੰਦੇ ਇਕੱਠੇ ਹੋ ਗਏ ਥੋੜੇ ਪਿੰਡਾਂ 'ਚ ਜਾਂਦਿਆਂ ਵੀ ਜਿਹਦੇ ਕੋਲ ਡਾਂਗ ਗਡਾਸਾ ਜੋ ਵੀ ਆਇਆ ਇੱਦਾਂ ਤੇ ਥੋੜੀ ਦੂਰ ਜਦੋਂ ਪਹਿਲਾ ਇਲਾਕਾ ਲੱਗਾ ਉੱਥੇ ਪੁਲਿਸ ਉਹਦੇ ਮਿਲਟਰੀ ਦੇ ਨਾਕੇ ਤੇ ਪਹੁੰਚੇ ਉੱਥੋਂ ਹੀ ਇੱਦਾਂ ਖਿੰਡਦੇ ਖਿੰਡਦੇ ਤੇ ਕਿੰਨੇ ਕੁਛ ਨੰਬਰ ਇੱਦਾਂ ਗਿਣਤੀ ਦੇ ਜਾਣੇ 20 ਜਾਂ 50 ਬੰਦੇ ਜਿਹੜੇ ਬੱਚੇ ਮੁੜ ਕੇ। ਅੱਛਾ ਜੀ, ਠੀਕ ਹੈ। ਤੇ ਉਹ ਗੱਲ ਕੀਤੀ ਬਿਲਕੁਲ ਜੀ, ਉਹ ਗੱਲ ਇਸ ਤਰੀਕੇ ਨਾਲ ਪਹਿਲਾਂ ਹੋਈ ਹੋਈ ਸੀ, ਉਹ ਜਿਹੜੇ ਬੰਦੇ ਬੈਠੇ ਸੀ ਆਲੇ ਦੁਆਲੇ ਇਹ ਪੂਰੀ ਤੈਅ ਸੀ ਵੀ ਜਦੋਂ ਕੁਛ ਹੋਊਗਾ ਤੇ ਲੋਕਾਂ ਨੇ ਉੱਠ ਕੇ ਪਿੰਡਾਂ ਦੇ ਵਿੱਚੋਂ, ਉਹ ਤਾਂ ਬਹੁਤ ਸਾਰੀਆਂ ਸਪੀਚਾਂ ਪਿੰਡਾਂ ਵਾਲੀਆਂ ਸਾਫ਼ ਆ ਵੀ ਜੇ ਕੁਛ ਹੋ ਗਿਆ ਫਿਰ ਮੇਰਾ ਹੁਕਮ ਨਾ ਉਡੀਕੀ ਜਾਇਓ ਫਿਰ ਬਿਆਨ ਦੇਵੇ, ਠੀਕ ਹੈ, ਤੇ ਬਸ ਚਾਲੇ ਪਾ ਦਿਓ ਤੁਸੀਂ। ਹਾਂ ਭਾਜੀ, ਮੈਂ ਨਾ ਸਬੂਤ ਵੀ ਦਊਂਗਾ ਇਸ ਗੱਲ ਦਾ ਕਿ ਇਸ ਟਾਈਮ ਇੱਕ ਬੰਦਾ ਜੀਂਦਾ ਵਾ ਜਿਹਦੀ ਮੈਂ ਪਿਛਲੀ ਵਾਰ ਵੀ ਉਹ ਜ਼ਿਕਰ ਕੀਤਾ ਸੀ ਜਦੋਂ ਲਾਭ ਸਿੰਘ ਦੀ ਉਹ ਸਾਰੀ ਗੱਲ ਦੱਸੀ ਸੀਗੀ ਮੈਂ ਉਹਦੀ ਸ਼ਹੀਦੀ ਬਾਰੇ, ਡਾਕਟਰ ਕੁਲਜਿੰਦਰ ਪਾਲ ਸਿੰਘ ਢਿੱਲੋਂ। ਹਾਂਜੀ, ਇਹ ਡਾਕਟਰ ਕੁਲਜਿੰਦਰ ਪਾਲ ਸਿੰਘ ਢਿੱਲੋਂ ਆ, ਇਹਨਾਂ ਨੇ ਅੰਮ੍ਰਿਤ ਛਕਿਆ ਸੀ ਕਰਤਾਰ ਸਿੰਘ ਭਿੰਡਰਾਂ ਵਾਲੇ ਕੋਲੋਂ ਔਰ ਇਹ ਪੱਕਾ ਟਕਸਾਲੀ ਸਿੰਘ ਸੀਗਾ ਔਰ ਭਿੰਡਰਾਂ ਵਾਲੇ ਦੇ ਨਾਲ ਰਿਹਾ ਔਰ ਭਿੰਡਰਾਂ ਵਾਲੇ ਦੇ ਕਹਿਣ ਤੇ ਕਈ ਕੰਮ ਵੀ ਇਹਨੇ ਕੀਤੇ ਸੀ ਜਿਹਨਾਂ ਨੂੰ ਕੀ ਕਹਿੰਦੇ ਸੀਗੇ ਜਿਹਨਾਂ ਨੂੰ ਦੁਸ਼ਟ ਕਹਿ ਕੇ ਸੋਧਿਆ ਜਾਂਦਾ ਸੀ ਉਹਨਾਂ ਨੂੰ ਸੋਧਣ ਦੇ ਵਿੱਚ ਡਾਕਟਰ ਕੁਲਜਿੰਦਰ ਪਾਲ ਵੀ ਮੋਹਰੀ ਬੰਦਿਆਂ ਵਿੱਚੋਂ ਸੀ। ਕੋਈ ਜਿਹੜਾ ਬੰਦਾ ਤੁਸੀਂ ਆਪ ਸੋਚੋ ਨਾ, ਜਿਹੜਾ ਬੰਦਾ ਲਾਭ ਸਿੰਘ ਨੂੰ ਭਾਈ ਅਮਰੀਕ ਸਿੰਘ ਨਾਲ ਮਿਲਾ ਰਿਹਾ ਜਾ ਕੇ ਉਹਦੀ ਉੱਥੇ ਕਿੰਨੀ ਕੁ ਗੱਲਬਾਤ ਹੋਊਗੀ, ਕਿੰਨੀ ਕੁ ਪੁੱਛਗਿੱਛ ਹੋਊਗੀ। ਔਰ ਉਹ ਡਾਕਟਰ ਕੁਲਜਿੰਦਰ ਪਾਲ ਢਿੱਲੋਂ ਹੀ ਦੋ ਗੁਰਦੁਆਰਿਆਂ ਦੇ ਵਿੱਚ ਤੋਂ ਖੁਦ ਹਥਿਆਰ ਪਹੁੰਚਾ ਕੇ ਆਇਆ, ਗੋਲੀਆਂ ਦੇ ਕੇ ਆਇਆ, ਗਰਨੇਡ ਤੱਕ ਦੇ ਕੇ ਆਇਆ, H-36 ਦੇ ਗਰਨੇਡ ਪਟਿਆਲਾ ਗੁਰਦੁਆਰੇ ਚ ਪਹੁੰਚਾਉਣ ਵਾਲਾ ਡਾਕਟਰ ਕੁਲਜਿੰਦਰ ਪਾਲ ਸਿੰਘ ਢਿੱਲੋਂ ਸੀ। ਤਰਨ ਤਾਰਨ ਦੇ ਗੁਰਦੁਆਰੇ ਵਿੱਚ ਵੀ ਹਥਿਆਰ ਪਹੁੰਚਾਉਣ ਵਾਲਾ ਡਾਕਟਰ ਕੁਲਜਿੰਦਰ ਪਾਲ ਸਿੰਘ ਢਿੱਲੋਂ ਸੀ। ਹੁਣ ਦੋ ਗੁਰਦੁਆਰਿਆਂ ਦਾ ਤੁਹਾਨੂੰ ਮੈਂ ਪ੍ਰੂਫ ਦਿੱਤਾ ਹੈਗਾ ਵਾ, ਉਹ ਬੰਦਾ ਇਸ ਟਾਈਮ ਫੇਸਬੁੱਕ ਤੇ ਵੀ ਹੈਗਾ ਵਾ, ਉਹਦੇ ਨਾਲ ਗੱਲ ਕਰ ਲਓ ਔਰ ਉਹ ਦੱਸਦਾ ਵੀ ਹੈਗਾ ਵਾ ਔਰ ਸੱਚੀਆਂ ਗੱਲਾਂ ਕਰਦਾ। ਉਹ ਕੋਈ ਸ਼ੱਕ ਨੀ ਜੀ, ਸਾਨੂੰ ਆਪਣੇ ਤੌਰ ਤੇ ਇੱਕ ਗੱਲ ਮੈਂ ਹੋਰ ਦੱਸਦੇ ਹਾਂ, ਜਿਹੜੀ ਵੀ ਗੱਲ ਅਸੀਂ ਕਹਿੰਦੇ ਹਾਂ, ਮੈਂ ਅੱਜ ਵੀ ਵੀਰਾ ਪਹਿਲਾਂ ਗੱਲ ਕਰਦਾ ਸੀ ਵੀ ਇੱਕ ਸਾਲ ਪਹਿਲਾਂ ਮੈਂ ਫੇਸਬੁੱਕ ਤੇ ਪੋਸਟ ਪਾਈ ਸੀ ਵੀ ਜੇ ਤੁਸੀਂ ਚਾਹੁੰਦੇ ਆ ਟਕਸਾਲੀਓ, ਮਰਜ਼ੀ ਤੁਹਾਡੀ ਆ, ਭਿੰਡਰਾਲੇ ਨੂੰ ਬਚਾ ਕੇ ਰੱਖਣਾ ਜਾਂ ਤੁਸੀਂ ਜਲੀਲ ਕਰਾਉਣਾ ਆ। ਜਿਹੜਾ ਵੀ ਕੋਈ ਬੰਦਾ, ਅੱਜ ਇੱਕ ਵੀਰ ਨੇ ਹੋਰ ਮੈਨੂੰ ਮੈਸੇਜ ਕੀਤਾ, ਕਹਿੰਦੇ ਜੀ ਤੁਸੀਂ ਕਹਿੰਦੇ ਵੀ KPIC ਗੱਲ ਨੇ ਠੀਕ ਕੀਤਾ ਹਨਾ, ਵੀ ਉਹਨੇ ਇੰਨੇ ਖਾਲੜੇ ਦੀ ਰਿਪੋਰਟ ਪੜ੍ਹੋ, ਉਹਨੇ ਇੰਨੇ ਨੌਜਵਾਨ ਜਿਹੜੇ ਮਾਰੇ ਜੇ, ਮੈਂ ਕਿਹਾ ਉਹ ਲੱਖ ਹੋਣ ਗੱਲਾਂ। ਅਸੀਂ ਤਾਂ ਸਾਡਾ ਸਵਾਲ ਇਹ ਆ ਵੀ ਜਿਹੜੇ ਬੰਦੇ ਜਿਹੜੀ ਪੀੜਤ ਧਿਰ ਕਹਿੰਦੇ ਆ ਆਪਣੇ ਆਪ ਨੂੰ, ਉਹ ਜੇ ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਇਹਨਾਂ ਮੁਲਕਾਂ 'ਚ ਬੈਠ ਕੇ ਗੁੰਡਾਗਰਦੀ ਕਰ ਸਕਦੇ ਆ ਤੇ ਅਸੀਂ ਕਿਉਂ ਨਾ ਮੰਨੀਏ ਵੀ ਜੋ ਗਿੱਲ ਨੇ ਕੀਤਾ ਠੀਕ ਕੀਤਾ ਇਹਨਾਂ ਦੇ ਨਾਲ, ਠੀਕ ਹੈ ਨਾ। ਅੱਜ 35 ਸਾਲ, ਹਾਂਜੀ ਇਹ ਤੁਹਾਡੇ ਸਾਹਮਣੇ ਆਪਾਂ ਤੁਸੀਂ ਸਮਝਦੇ ਆ ਕਿ ਕਿੱਡੀ ਵੱਡੀ ਸਾਜਿਸ਼ ਸੀ ਕਿ ਉਧਰੋਂ ਪਾਕਿਸਤਾਨ ਦੇ ਹਮਲੇ ਦਾ ਹੌਸਲਾ ਔਰ ਉਧਰੋਂ ਪੰਜਾਬ ਦੇ ਗੁਰਦੁਆਰਿਆਂ ਦੇ ਵਿੱਚ ਸਾਰਿਆਂ 'ਚ ਹਥਿਆਰ ਪਹੁੰਚਾਉਣੇ ਔਰ ਉਸ ਤੋਂ ਪਹਿਲਾਂ ਦੀਆਂ ਸਪੀਚਾਂ ਜਿੱਦਾਂ ਤੁਸੀਂ ਦੱਸਦੇ ਆ, ਮੈਂ ਸੁਣੀਆਂ ਕਿ ਉਹ ਕਹਿੰਦਾ ਸੀ ਵੀ ਮੇਰਾ ਇੰਤਜ਼ਾਰ ਨਾ ਕਰਿਓ। ਪਰ ਅਸਲ ਦੇ ਵਿੱਚ ਦੇਖੋ ਜਿਹੜਾ ਇਹਨਾਂ ਦਾ ਜਿਹੜੀ ਨਾ ਪਾਕਿਸਤਾਨ ਦੀ ਸੋਚ ਸੀਗੀ, ਉਹ ਸੋਚ ਇਹਨਾਂ ਦੀ ਇਸ ਤਰ੍ਹਾਂ ਦੀ ਸੀ ਕਿ ਜਿਸ ਤਰ੍ਹਾਂ ਆਪਾਂ ਨੂੰ ਯਾਦ ਆ ਨਾ ਜਿਹੜਾ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਉੱਤੇ ਹਮਲਾ ਹੋਇਆ 13 ਦਸੰਬਰ 2001 ਨੂੰ, ਉਹ ਸਿਰਫ 5 ਬੰਦੇ ਹੀ ਆਏ ਸੀਗੇ ਔਰ 5 ਬੰਦਿਆਂ ਨੇ ਫਟਾਫਟ ਹਮਲਾ ਕਰਤਾ ਔਰ ਉਹਨਾਂ ਨੂੰ ਇਹ ਹੀ ਉਮੀਦ ਸੀਗੀ ਕਿ ਅਸੀਂ ਜਿੱਤ ਲੈਣਾ ਵਾ ਔਰ ਅਸੀਂ ਇਹਨਾਂ ਨੂੰ ਮਾਰ ਲੈਣਾ ਹੈਗਾ। ਉਹ ਪੂਰੀ ਤਿਆਰੀ ਵਿੱਚ ਨਹੀਂ ਸੀ ਆਏ, ਅਗਰ ਉਹ 5 ਦੇ ਪਿੱਛੇ ਹੋਰ 5 ਹੁੰਦੇ, ਉਹਨਾਂ 5 ਪਿੱਛੇ ਹੋਰ 5 ਹੁੰਦੇ, ਜਿੱਦਾਂ ਅਮਰੀਕਾ ਦੇ ਵਿੱਚ ਜਹਾਜ਼ ਮਾਰੇ ਉਹਨਾਂ ਬਿਲਡਿੰਗਾਂ ਦੇ ਵਿੱਚ, ਇਹ ਸੰਸਦ ਇਹਨੇ ਉਡਾ ਦਿੱਤੀ ਸੀ ਹਿੰਦੁਸਤਾਨ ਦੀ ਉਸ ਟਾਈਮ ਦੇ ਉੱਤੇ। ਇਸੇ ਤਰੀਕੇ ਨਾਲ ਪਾਕਿਸਤਾਨ ਔਰ ਭਿੰਡਰਾਂਵਾਲਾ ਔਰ ਸੁਬੇਗ ਸਿੰਘ ਇਹਨਾਂ ਨੇ ਹਿੰਦੁਸਤਾਨ ਦੀ ਗੌਰਮੈਂਟ ਨੂੰ ਉਹਨਾਂ ਦੀ ਪਲਾਨਿੰਗ ਨੂੰ ਬੜਾ ਛੋਟਾ ਸਮਝ ਕੇ ਇਹਨਾਂ ਨੇ ਇਹ ਸੋਚਿਆ ਸੀ ਕਿ ਹਰਿਮੰਦਰ ਸਾਹਿਬ ਤੇ ਹਮਲਾ ਹੋਣਾ ਵਾ ਇਕੱਲਾ, ਸ਼ਹਿਰ ਚ ਕਰਫਿਊ ਲਾ ਦੇਣਗੇ ਵੱਧ ਤੋਂ ਵੱਧ ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਜਦੋਂ ਕਤਲੇਆਮ ਸ਼ੁਰੂ ਹੋ ਜਾਊਗਾ ਤਾਂ ਆਪੇ ਆਪ ਅਫਰਾ ਤਫਰੀ ਮੱਚ ਜਾਊਗੀ ਤੇ ਉਧਰੋਂ ਪਾਕਿਸਤਾਨ ਦਾ ਹਮਲਾ ਹੋ ਜਾਊਗਾ
ਉਹ ਅਸਲ ਦੇ ਵਿੱਚ ਦੇਖੋ ਪਾਕਿਸਤਾਨ ਦੀ ਜਿਹੜੀ ਨੀਅਤ ਆ ਉਹ ਸਾਰੀ ਦੁਨੀਆਂ ਨੂੰ ਪਤਾ ਵਾ ਕਿ ਉਹ ਚਾਹੁੰਦਾ ਸੀ ਕਿ 71 ਦਾ ਜਿਹੜਾ ਬੰਗਲਾਦੇਸ਼ ਦਾ ਬਦਲਾ ਉਹ ਮੈਂ ਲਵਾਂ। ਬਿਲ ਉਹਦੇ ਨਾਲ ਉਹਦੇ ਨਾਲ ਇੱਕ ਚੀਜ਼ ਦਾ ਹੋਰ ਖਿਆਲ ਰੱਖੋ ਜੀ, ਜੇ ਨਾ ਪੰਜਾਬ ਦਾ ਅੱਜ ਦਾ ਸਮਝਦਾਰ ਬੰਦਾ ਇਸ ਚੀਜ਼ ਨੂੰ ਨਹੀਂ ਸਮਝਦਾ ਵੀ 77 ਵਿੱਚ ਇੰਦਰਾ ਗਾਂਧੀ ਦੁਆਰਾ ਸੰਜੇ ਗਾਂਧੀ ਦੁਆਰਾ ਲੱਗੀ ਹੋਈ ਐਮਰਜੈਂਸੀ ਤੋਂ ਬਾਅਦ ਜਿਹੜੀ ਤਾਕਤ ਅਕਾਲੀਆਂ ਦੇ ਹੱਥ ਵਿੱਚ ਆਈ ਸੀ, ਪੰਜਾਬ ਦੇ ਵਸਨੀਕਾਂ ਦੇ ਹੱਥ 'ਚ ਆਈ ਸੀ, ਉਹ 77 ਤੋਂ ਪਹਿਲਾਂ ਕਦੋਂ ਸੀ? ਜੇ ਇਹ ਸਮਝ ਲਿਆ ਤੁਸੀਂ ਫਿਰ ਤੁਹਾਨੂੰ ਪਤਾ ਲੱਗ ਜਾਣਾ ਹੈ ਵੀ ਉਹ ਜਿਹੜੀ ਤਾਕਤ ਇੱਕ ਥਾਂ ਕੇਂਦਰਿਤ ਹੋਣ ਲੱਗੀ ਆ ਉਹਨੂੰ ਖੁੰਡਾ, ਕਿਉਂਕਿ ਇੰਦਰਾ ਗਾਂਧੀ ਦੀ ਸਾਰੀ ਉਮਰ ਪਾਲਿਸੀ ਇਹ ਰਹੀ ਆ ਵੀ ਜਿੰਨਾ ਚਿਰ ਕਾਂਗਰਸ ਵਿੱਚ ਜਾਂ ਹਿੰਦੁਸਤਾਨ ਵਿੱਚ ਮੈਂ ਤਾਕਤ ਦਾ ਕੇਂਦਰੀਕਰਨ ਨਹੀਂ ਨਾ ਕਰਦੀ, ਹਾਂਜੀ, ਉਨਾ ਚਿਰ ਮੇਰੇ ਹੱਥ 'ਚ ਕੁਛ ਨਹੀਂ ਆਉਣਾ। ਠੀਕ ਹੈ, ਠੀਕ ਹੈ। ਹੁਣ ਇਹ ਇੱਕ 84 ਤੱਕ ਆਉਂਦੀ ਆਉਂਦੀ ਨੇ ਕਰ ਲਿਆ, ਹਾਂਜੀ, ਸਾਰੀ ਤਾਕਤ ਕੱਲੀ ਦੇ ਉਹਦੇ ਹੱਥ ਵਿੱਚ ਸੀ, ਪੂਰੇ ਮੁਲਕ ਨੂੰ ਉਹ ਸਾਂਭਦੀ ਸੀ, ਲੀਡਰ ਇਦਾਂ ਦੀ ਸੀ, ਇਹੀ ਡਰ ਉਹਨੂੰ ਵਿਰੋਧੀ ਤੋਂ ਸੀ, ਹਾਂਜੀ, ਵੀ ਜੇ ਉਹ ਤਾਕਤ ਦਾ ਕੇਂਦਰੀਕਰਨ ਕਰ ਗਿਆ ਮੇਰਾ ਨੁਕਸਾਨ ਕਰਨਗੇ। ਪੰਜਾਬ ਦੇ ਵਿੱਚ ਸਿੱਖ ਕਦੇ ਵੀ ਇੱਦਾਂ ਜਥੇਬੰਦ ਹੋ ਕੇ ਇੱਡੀ ਵੱਡੀ ਤਾਕਤ ਬਣ ਕੇ ਨਹੀਂ ਸੀ ਉਭਰੇ ਜਿੱਦਾਂ 77 ਵਿੱਚ, ਉਹ ਬੇਸ਼ੱਕ ਬੰਦੇ ਗਦਾਰ ਜੋ ਮਰਜ਼ੀ ਸੀ, ਕਿਉਂਕਿ ਸੈਂਟਰ ਨੂੰ ਖਤਰਾ ਆ, ਸੈਂਟਰ ਚਾਹੁੰਦਾ ਆ ਹਮੇਸ਼ਾ ਕੇਂਦਰੀ ਪਾਰਟੀ ਇਹ ਚਾਹੂਗੀ ਵੀ ਜਿੰਨੀਆਂ ਸਟੇਟਾਂ ਆ ਉਹਨਾਂ 'ਚ ਸਾਡੀ ਪਾਰਟੀ ਦਾ ਰਾਜ ਰਾਜ ਹੋਵੇ। ਅਕਾਲੀ ਦਲ ਇੱਕ ਖੇਤਰੀ ਪਾਰਟੀ ਸੀ, ਬੰਦੇ ਖਰਾਬ ਆ ਗਿਆ ਗੱਲ ਵੱਖਰੀ ਆ, ਪਰ ਖੇਤਰੀ ਪਾਰਟੀਆਂ ਜੇ ਤਾਕਤ ਫੜਨ ਲੱਗ ਪਈਆਂ ਕੇਂਦਰ ਨੂੰ ਖਤਰਾ, ਜਨਤਾ ਪਾਰਟੀ ਨੇ ਜਿੱਦਾਂ ਜ਼ੋਰ ਫੜਿਆ ਸੀ ਉਹ ਸੋਚ ਨੂੰ ਖਤਰਾ ਸੀ ਉਹਨਾਂ, ਠੀਕ ਆ, ਜਿਸ ਕਰਕੇ ਉਹਨਾਂ ਨੇ ਉਹ ਸਿੱਖਾਂ ਦੀ ਤਾਕਤ ਜਿਹੜੀ ਕੇਂਦਰਿਤ ਹੋ ਰਹੀ ਸੀ ਉਹਨੂੰ ਖੰਡਾਉਣ ਦੇ ਲਈ ਕੋਈ ਨਾ ਕੋਈ ਤਾਕਤ ਉਹਨਾਂ ਨੂੰ ਜ਼ਰੂਰੀ ਸੀ, ਉਹਨੂੰ ਟਕਸਾਲ ਨੂੰ ਵਰਤਿਆ, ਉਹਦਾ ਪੈਰਲ ਚਾਹੀਦਾ ਸੀ, ਉਹਦਾ ਪੈਰਲ ਚਾਹੀਦਾ, ਸਿੱਖ ਭਰੋਸਾ ਵੀ ਕਰ ਸਕਣ, ਬਸ ਉਹ ਹੋਇਆ ਉਹਦੇ, ਜਿਸ ਕਰਕੇ ਭਿੰਡਰਾਂ ਵਾਲੇ ਨੂੰ ਆਖਰੀ ਦਮ ਤਾਂ ਹੀ ਇਸ ਗੱਲ ਦਾ ਭਰੋਸਾ ਸੀ ਵੀ ਸਾਡੇ ਤੇ ਅਟੈਕ, ਕਿਉਂਕਿ ਗਿਆਨੀ ਜੈਲ ਸਿੰਘ ਜਿਹੜੇ ਉਹ ਬੰਦੇ ਵਿੱਚ ਬੈਠੇ ਸੀ ਉਹ ਇਹ ਹਮੇਸ਼ਾ ਤੋਂ ਆਸ-ਪਾਸੋਂ ਦਵਾਉਂਦੇ ਆਏ ਸੀ, ਠੀਕ ਹੈ, ਜਿਨ੍ਹਾਂ ਨੂੰ ਦੇਖੋ ਜੀ ਉਦਣ ਅਸੀਂ ਅੱਗੇ ਵੀ ਵੀਰਾ ਗੱਲ ਕੀਤੀ ਆ ਵੀ ਜਦੋਂ ਨਾ ਕਰਤਾਰ ਸਿੰਘ ਤੋਂ ਬਾਅਦ ਭਿੰਡਰਾਂਵਾਲੇ ਨੂੰ ਗੱਦੀ ਮਿਲੀ ਆ, ਹਾਂਜੀ, ਉਹ ਗੱਦੀ ਅਮਰੀਕ ਸਿੰਘ ਨੂੰ ਮਿਲਣ ਦੀ ਚਰਚਾ ਸਾਰਿਆਂ ਨੂੰ ਪਤਾ ਜਿਹੜੇ ਬੰਦੇ ਉੱਥੇ ਹਾਜ਼ਰ ਸੀ, ਹਾਂਜੀ, ਔਰ ਜਦੋਂ ਦਿੱਲੀ ਤੋਂ ਜਥੇਦਾਰ ਸੰਤੋਖ ਸਿੰਘ ਜਿਹੜਾ ਮਨਜੀਤ ਸਿੰਘ ਜੀਕੇ ਦਾ ਪਿਓ ਸੀ ਇੰਦਰਾ ਗਾਂਧੀ ਦੇ ਬਹੁਤ ਨੇੜੇ ਸੀ, ਅੱਛਾ ਜੀ, ਜਦੋਂ ਉਹ ਗਿਆ ਹੁਣ ਜਾ ਕੇ ਇਕੱਲਿਆਂ ਨਾਲ ਉੱਥੇ ਅੰਦਰ ਜਾ ਕੇ ਕੁਛ ਬੰਦਿਆਂ ਨਾਲ ਮੀਟਿੰਗ ਕੀਤੀ ਆ, ਉਸ ਵੇਲੇ ਇੱਕਦਮ ਉਹ ਸੁਨਾਰੀ ਉਹ ਬਦਲ ਕੇ ਇਹਦਾ ਨਾਂ ਆਇਆ, ਠੀਕ ਹੈ, ਠੀਕ ਹੈ, ਉਹ ਤਾਂ ਫਿਰ ਗੱਲ ਕਲੀਅਰ ਆ ਜੀ, ਕਲੀਅਰ ਆ, ਉਹ ਤਾਂ ਗੱਲ ਹੋ ਰਹੀ, ਹਾਂਜੀ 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 ਭਾਜੀ, ਇਹ ਦੇਖੋ ਜਿਹੜੀ ਜਿਹੜਾ ਇਹਨਾਂ ਦੀ ਸੋਚ ਤੋਂ ਵੱਧ ਜਿਹੜਾ ਆਪਾਂ ਇਹ ਸੋਚੀਏ ਕਿ ਅਗਰ ਇੰਡੀਅਨ ਫੋਰਸ ਜਿਹੜੀ ਹੈਗੀ ਆ ਅਗਰ ਕੱਲੇ ਅੰਮ੍ਰਿਤਸਰ ਨੂੰ ਹੀ ਘੇਰਾ ਪਾ ਲੈਂਦੀ ਔਰ ਪਾਕਿਸਤਾਨ ਹਮਲਾ ਕਰ ਦਿੰਦਾ, ਔਰ ਦੇਖੋ ਫਿਰ ਇਹ ਕਿੱਡਾ ਵੱਡਾ ਯੁੱਧ ਛਿੜ ਜਾਣਾ ਸੀਗਾ, ਕਿਉਂਕਿ ਇੰਡੀਆ ਨੇ ਇੱਦਾਂ ਥੋੜੀ ਛੱਡ ਦੇਣਾ ਸੀਗਾ ਕਿ ਪਾਕਿਸਤਾਨ ਦੀ ਫੌਜ ਆ ਗਈ ਤੇ ਇਹਨਾਂ ਨੂੰ ਛੱਡ ਦਿਓ, ਪੰਜਾਬ ਤਾਂ ਬਹੁਤ ਪੰਜਾਬ ਬਿਲਕੁਲ ਜੀ ਪੰਜਾਬ ਦੀ ਤਬਾਹੀ ਹੋ ਜਾਣਾ ਸੀ ਜੀ। ਮੈਂ ਪਹਿਲਾਂ ਗੱਲ ਕਰਦਾ ਸੀ ਵੀ ਦੂਜੀ ਸੰਸਾਰ ਜੰਗ ਤੋਂ ਪਹਿਲਾਂ ਚਾਈਨਾ ਦੇ ਵਿੱਚ ਇਹ ਕੁਛ ਵਾਪਰਿਆ, ਜਪਾਨ ਨੇ ਅਟੈਕ ਕੀਤਾ, ਉੱਥੇ ਦੀ ਜਿਹੜੀ ਨੈਸ਼ਨਲਿਸਟ ਜਿਹੜੇ ਉਹਨਾਂ ਦਾ ਚਾਈਨਾ ਦੇ ਵੱਡੇ ਖਿੱਤੇ ਤੇ ਉਹਨਾਂ ਦਾ ਰਾਜ ਸੀ, ਇਹਨਾਂ ਦੀ ਲੜਾਈ ਚੱਲਦੀ ਸੀ, ਹਾਂਜੀ, ਜਦੋਂ ਉਹ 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 ਉੱਥੋਂ ਆਪਣੇ ਪੈਰ ਉਖੜੇ ਉਹਨਾਂ ਦੇ, ਜਦੋਂ ਪਿੱਛੇ ਨੂੰ ਹਟੇ ਆ ਉਹਨਾਂ ਨੇ ਉਹ ਸਾਰਾ ਏਰੀਆ ਜਾਲ ਦਿੱਤਾ, ਪੂਰਾ ਮੋਰਚਾ ਉਹਦਾ ਕੁਛ ਨਾਂ ਉਹਦਾ ਲੈਂਦੇ ਆ, ਟੈਕਟ ਉਹਨਾਂ ਦਾ ਹੈਗਾ ਆਪਣਾ, ਇਹਨੂੰ ਲੜਾਈ ਦਾ ਇੱਕ ਇੱਕ ਉਹਨਾਂ ਦਾ ਆਪਣਾ ਟੈਕਟ ਆ ਉਹਨਾਂ ਦਾ, ਵੀ ਲੜਾਈ ਲੜਨ ਦਾ ਇਹ ਵੀ ਇੱਕ ਫਾਰਮੂਲਾ ਹੈ, ਤਕਨੀਕ ਹੈਗੀ, ਜਦੋਂ ਇੱਕ ਜਦੋਂ ਤੁਸੀਂ ਇੱਦਾਂ ਆਪਣਾ ਉਹ ਮੋਰਚਾ, ਕਿਉਂ ਪਿੱਛੇ ਦਾ ਤੁਹਾਨੂੰ ਤਾਂ ਗਿਆਨ ਆ, ਹਾਂਜੀ, ਹਨਾ, ਤੁਸੀਂ ਉਹ ਮੋਰਚਾ ਖੇਡ ਦਿੱਤਾ, ਹਾਂਜੀ, ਹਨਾ, ਵੀ ਮੰਨ ਲਓ ਜੇ ਇੱਥੇ ਦੇ ਪਾਣੀ ਦਾ ਸੂਮਾ ਆ ਉਹ 'ਚ ਜ਼ਹਿਰ ਪਾ ਦਿੱਤੀ, ਜਦੋਂ ਇੱਥੋਂ ਆ ਕੇ ਪਾਣੀ ਪੀਣਗੇ ਮਰ ਜਾਣਗੇ, ਪਰ ਪੰਗਾ ਇਹ ਪੈਂਦਾ ਵੀ ਜਿਹੜੇ ਉੱਥੇ ਦੇ ਲੋਕ ਰਹਿਣੇ ਵਾਲੇ ਆ ਉਹ ਵੀ ਤਾਂ ਉਸੇ ਜ਼ਹਿਰ ਨਾਲ ਮਰਨਗੇ, ਠੀਕ ਹੈ। ਹੁਣ ਜਿਹੜੀ ਇੰਡੀਆ ਦੀ ਮਿਲਟਰੀ ਆ, ਜੇ ਇੱਥੇ ਜੇ ਪਾਕਿਸਤਾਨ ਕਰਦਾ ਅਟੈਕ ਉਹ ਕਰਦਾ ਤਾਂ ਇਸ ਕਰਕੇ ਇੰਡੀਆ ਨੂੰ ਪਿੱਛੇ ਧੱਕਣਾ ਆ, ਠੀਕ ਹੈ, ਤੇ ਇਹਨਾਂ ਨੂੰ ਪੰਜਾਬ ਦੀ ਫਿਕਰ ਹੋਣੀ ਸੀ, ਕਿੱਥੇ ਉੱਜਣਾ ਕਿਹਨੇ ਸੀ, ਪੰਜਾਬ ਨੇ ਉੱਜਣਾ, ਫਿਰ ਵੀ ਪੰਜਾਬ ਨੇ, ਪੰਜਾਬ ਨੇ ਉੱਜਣਾ, ਠੀਕ ਹੈ, ਹਾਂ ਬਿਲਕੁਲ ਬਿਲਕੁਲ। ਉਹ ਭਾਜੀ ਅਸਲ ਚ ਇਹ ਇਹਨਾਂ ਨੇ ਉਹ ਮਤਲਬ ਹਿੰਦੁਸਤਾਨ ਦੀ ਜਿਹੜੀ ਫੌਜ ਆ ਉਹਦਾ ਜਿਹੜੀ ਪਲਾਨਿੰਗ ਨੂੰ ਸਮਝਿਆ ਨੀ, ਇਹਨਾਂ ਨੇ ਸਮਝਿਆ ਕਿ ਬਸ ਓਦਾਂ ਹੀ ਜਿੱਦਾਂ ਕ੍ਰਿਮੀਨਲਸ ਨੂੰ ਫੜਨ ਵਾਸਤੇ ਹਮਲਾ ਹੁੰਦਾ ਵਾ, ਇੱਥੇ ਘੇਰਾ ਪਾ ਲੈਣਗੇ ਤੇ ਜਿਹੜੇ ਲੋਕ ਆ ਉਹ ਉੱਠ ਕੇ ਖੜੇ ਹੋ ਜਾਣਗੇ। ਪਰ ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕਿ KPS ਗਿੱਲ ਨੇ ਚੰਗਾ ਹੀ ਕੀਤਾ ਇਹੋ ਜਿਹੇ ਲੋਕਾਂ ਨੂੰ ਮਤਲਬ ਖਤਮ ਕਰਕੇ, ਔਰ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈਗੀ ਆ, ਨਵੀਂ ਇੰਡੀਆ ਦੀ ਜਿਹੜੀ ਆਪਣੀ ਮਿਲਟਰੀ ਹੈਗੀ, ਮੈਂ ਸਲੂਟ ਕਰਦਾ ਇਸ ਗੱਲ ਨੂੰ ਕਿ ਉਹਨਾਂ ਨੇ ਆਪਣੀ ਮਰਜ਼ੀ ਤੋਂ ਬਗੈਰ ਪੱਤਾ ਵੀ ਨਹੀਂ ਹਿੱਲਣ ਦਿੱਤਾ ਪੰਜਾਬ ਦੇ ਅੰਦਰ, ਔਰ ਜਿੱਥੇ ਜਿੱਥੇ ਵੀ ਬੰਦੇ ਸੀਗੇ ਗੁਰਦੁਆਰਿਆਂ ਵਿੱਚ ਉਹਨਾਂ ਨੇ ਖੜੇ ਆ। ਔਰ ਦੇਖੋ ਮੋਗੇ ਗੁਰਦੁਆਰਾ ਵਾ ਜੀ ਆਪਣਾ ਬੀਬੀ ਕਾਹਨ ਕੌਰ ਦਾ, ਸ਼ਹਿਰ ਦੇ ਅੰਦਰ
ਉੱਥੇ ਵੀ ਮੋਗੇ ਦੇ ਲੋਕਾਂ ਨੂੰ ਪਤਾ ਹੋਊਗਾ ਕਿ ਉੱਥੇ ਵੀ ਮੁਕਾਬਲਾ ਹੋਇਆ, ਉੱਥੇ ਵੀ ਹਥਿਆਰ ਪਹੁੰਚੇ ਹੋਏ ਸੀ ਔਰ ਬੰਦੇ ਅੰਦਰ ਸੀ ਔਰ ਮਿਲਟਰੀ ਨਾਲ ਉੱਥੇ ਗੋਲੀ ਚੱਲੀ। ਔਰ ਇੱਕ ਚੀਜ਼ ਹੋਰ, ਚਲੋ ਸਰੋਤਿਆਂ ਨੂੰ ਅਸੀਂ ਪੁੱਛ ਲੈਂਦੇ, ਜਿਹੜੇ ਬੰਦੇ ਇਹ ਗੱਲ ਕਰਦੇ ਆ ਭਈ ਭਈ ਦੇਖੋ ਮਿਲਟਰੀ ਨੇ ਜਦੋਂ ਹਾਲਾਤ ਤੇ ਕਾਬੂ ਪਾ ਲਏ ਸੀ ਪੰਜਾਬ ਦੇ ਵਿੱਚ, ਤੇ ਫਿਰ ਕੇ ਪੀ ਐਸ ਗਿੱਲ ਨੇ ਜਿਹੜਾ ਬੇਅੰਤ ਸਿੰਘ ਵੇਲੇ ਜਿਹੜਾ ਅਤਿਆਚਾਰ ਹੋਇਆ ਉਹ ਕਿਉਂ ਹੋਇਆ? ਹਾਂਜੀ, ਉਹਨਾਂ ਨੂੰ ਇੱਕ ਸਵਾਲ ਆ ਵੀ ਜਦੋਂ 86 ਚ ਬਰਨਾਲੇ ਨੇ ਬਲੈਕ ਥੰਡਰ ਆਪਰੇਸ਼ਨ ਕੀਤਾ ਉਦੋਂ ਦਰਬਾਰ ਸਾਹਿਬ ਦੀ ਕੀ ਹਾਲਤ ਸੀ? ਜੇ 84 ਚ ਕਾਬੂ ਪੈ ਗਿਆ ਸੀ ਦੋ ਵਾਰੀ ਉਹਨਾਂ ਨੂੰ ਕਰਨਾ ਪਿਆ। ਹਾਂ, ਉਸ ਵੇਲੇ ਉਹ ਤੋਂ ਬਾਅਦ ਉਹਨੇ ਜਿਹੜਾ ਤਰੀਕਾ ਵਰਤਿਆ ਨਾ ਉਹ ਇਹ ਵਰਤਿਆ ਭਈ ਭਈ ਉੱਥੋਂ ਬਾਹਰੋਂ ਸੀਲ ਕਰ ਦਿੱਤਾ ਸਾਰਾ ਕੁਛ। ਹਾਂਜੀ, ਠੀਕ ਆ, ਬਾਹਰੋਂ ਜਾਣ ਨਹੀਂ ਦਿੱਤਾ ਕੁਛ ਵੀ, ਲੰਬਾ ਟਾਈਮ ਲਾਈ ਰੱਖਿਆ। ਠੀਕ ਹੈ, ਖਾਣਾ ਉਹ ਟਾਈਟ ਕਰਦੇ ਗਏ, ਉਹ ਬੰਦਿਆਂ ਨੂੰ ਸਰਾਮ ਜਿਹੜੀ ਆਲੇ ਦੁਆਲੇ ਇਹ ਜਿਹੜੇ ਕਮਰੇ ਆ ਪ੍ਰਕਰਮਾ ਦੇ ਉਹਨਾਂ ਚੋਂ ਨਿਕਲ ਨਿਕਲ ਕੇ ਉਹ ਕਰਦੇ ਭੱਜਦੇ ਭੱਜਦੇ ਦਰਬਾਰ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਜਫਰਵਾਲ ਹੋਣੀ ਪੈਂਟੇ ਹੋਣੀ ਕਹਿੰਦੇ ਕਹਾਉਂਦੇ ਬੰਦੇ ਜਿਹੜੇ ਆ ਉਹ ਉੱਥੋਂ ਜਦੋਂ ਨਿਕਲੇ ਆ ਉਹਦੀਆਂ ਵੀਡੀਓ ਵੀ ਪਈਆਂ ਹੋਣੀਆਂ ਜਾਣੀ। ਅੱਛਾ ਜੀ, ਵੀ ਜਦੋਂ ਕਿੰਨੇ ਦਿਨਾਂ ਦੇ ਘੇਰੇ ਤੋਂ ਬਾਅਦ ਬਾਹਾਂ ਖੜੀਆਂ ਕਰਕੇ ਨਿਕਲੇ ਔਰ ਉਹ ਜਦੋਂ ਉਹਨੀ ਫੋਟੋ ਨਸ਼ਰ ਕੀਤੀਆਂ ਜਿਹੜੇ ਉੱਥੇ ਪ੍ਰਸ਼ਾਦ ਵਰਤਾਉਣ ਵਾਲੇ ਬਾਟੇ ਸੀ ਉਹਨਾਂ ਚ ਟੋਇਲਟ ਕੀਤੀ ਹੋਈ ਸੀ ਅੰਦਰ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੇ ਬੰਦੇ ਅੱਜ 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 ਇਹ ਗੱਲਾਂ ਕਰਦੇ ਚੀਕਾਂ ਮਾਰਦੇ ਆ। ਹਾਂ, ਜਫਰਵਾਲ ਦਾ ਤੁਹਾਨੂੰ ਭਾਜੀ ਭੁਲੇਖਾ ਲੱਗਦਾ, ਜਫਰਵਾਲ ਨਹੀਂ ਸੀ ਉਹ ਪੈਂਟਾ ਸੀ ਤੇ ਨਰਵੈਰ ਸਿੰਘ ਸੀ ਨਿਸ਼ਾਨ ਸਿੰਘ ਸੀ ਉਹ ਸਾਰੇ ਸੀਗੇ। ਸੋਰੀ, ਇਹ ਪੰਥਕ ਕਮੇਟੀ ਵੀ ਸੀਗੇ। ਹਾਂ ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂਜੀ, ਉਸ ਟਾਈਮ ਭਾਜੀ ਜਿਹੜਾ ਨਾ ਲੰਗਰ ਹਾਲ ਹੈਗਾ ਵਾ ਉਹ ਲੰਗਰ ਹਾਲ ਦੀ ਬਿਲਡਿੰਗ ਬਣਦੀ ਪਈ ਸੀਗੀ ਉੱਥੇ ਉਹ ਕੀ ਕਹਿੰਦੇ ਉਹਨੂੰ ਬੇਸਮੈਂਟ ਬਣਦੀ ਪਈ ਸੀਗੀ, ਬੇਸਮੈਂਟ ਦੀ ਪਾਰਕਿੰਗ ਔਰ ਉੱਥੇ ਅੰਦਰੋਂ ਨਾ ਮਿੱਟੀ ਕੱਢ ਕੱਢ ਕੇ ਬਾਹਰ ਲੰਗਰ ਹਾਲ ਦੇ ਔਰ ਮੰਜੀ ਹਾਲ ਦੇ ਜਿਹੜਾ ਵਿਚਕਾਰ ਜਿਹੜੀ ਜਗ੍ਹਾ ਪਾਰਕ ਜਿਹਾ ਬਣਿਆ ਵਾ ਉੱਥੇ ਬਹੁਤ ਵੱਡਾ ਨਾ ਇੱਕ ਢੇਰ ਲੱਗਾਇਆ ਸੀਗਾ ਮਲਬੇ ਦਾ, ਮਤਲਬ ਪਹਾੜ ਵਾਂਗੂ ਉੱਚਾ ਢੇਰ ਲੱਗਾ ਸੀਗਾ। ਔਰ ਜਿਹੜਾ ਆਪਰੇਸ਼ਨ ਬਲੈਕ ਥੰਡਰ ਚ ਇਹਨਾਂ ਨੇ ਜਿਹੜੀਆਂ ਕੁੜੀਆਂ ਜਿਹੜੀ ਵੀ ਇਹਨਾਂ ਨੂੰ ਪਸੰਦ ਆਈ ਔਰ ਇਹਨਾਂ ਨੇ ਚੱਕੀ ਔਰ ਰੇਪ ਕੀਤਾ ਔਰ ਉਹਨੂੰ ਮਾਰ ਕੇ ਉਹਦੀ ਡੈਡ ਬੋਡੀ ਉੱਥੇ ਅੰਦਰ ਉਹਨਾਂ ਨੇ ਮਲਬੇ ਚ ਦੱਬ ਦਿੱਤੀ। ਔਰ ਜਦੋਂ ਬਾਅਦ ਜਦੋਂ ਸਾਰੀ ਤਲਾਸ਼ੀ ਹੋਈ ਆ ਉਹਦੇ ਚੋਂ 31 ਮਤਲਬ ਕੰਕਾਲ ਨਿਕਲੇ ਸੀਗੇ ਔਰਤਾਂ ਦੇ ਉਹਦੇ ਵਿੱਚੋਂ। ਇਹ ਭਾਜੀ ਦੇਖੋ ਮੈਂ ਤੇ ਇਹਨਾਂ ਲੋਕ ਆ ਮੂਰਖ ਲੋਕ ਜਿਹੜੇ ਆ ਇਹ ਸਵਾਲ ਚੁੱਕਦੇ ਆ ਵੀ ਉੱਥੇ ਹਮਲਾ ਕਿਉਂ ਹੋਇਆ, ਪਤਾ ਇਹਨਾਂ ਨੂੰ ਸਾਰਾ ਕੁਛ ਹੀ ਆ ਜੀ। ਇਹਦੇ ਕੁਛ ਹੀ ਆ, ਇਹਦੇ ਚ ਇੱਕ ਗੱਲ ਹੋਰ ਵੀ ਦੱਸ ਦਿੰਦੇ ਆ, ਪਿੰਟੇ ਹੁਣਾਂ ਨੇ ਉਹਨਾਂ ਬੰਦਿਆਂ ਨੇ ਪ੍ਰਕਰਮਾਂ ਦੇ ਵਿੱਚ ਇੰਟੈਰੋਗੇਸ਼ਨ ਸੈਂਟਰ ਬਣਾਏ ਹੋਏ ਸੀ। ਅੱਛਾ ਜੀ, ਠੀਕ ਆ, ਨੰਬਰ ਕਮਰਾ ਸੀ ਜੀ। ਅੱਜ ਵੀ ਉਹ ਕਥਾਕਾਰ ਜਿੰਦਾ ਆ, ਕਹਿੰਦਾ ਕਹਾਉਂਦਾ ਨਾਮੀ ਕਥਾਕਾਰ ਆ ਜਿਹਨੇ ਸਾਨੂੰ ਆਪਣੀ ਜਵਾਨੀ ਦੱਸਿਆ ਸੀ ਵੀ ਮੈਨੂੰ ਪ੍ਰਕਰਮਾ ਚ ਉੱਥੇ ਮੱਥਾ ਟੇਕਣ ਗਏ ਨੂੰ ਮੈਨੂੰ ਚੱਕ ਲਿਆ ਸੀ। ਹੁਣ ਮੈਨੂੰ ਇਹ ਨਹੀਂ ਗੱਲ ਯਾਦ ਵੀ ਪ੍ਰੋਬਲਮ ਕੀ ਸੀ, ਕੋਈ ਨਿੱਜੀ ਦੁਸ਼ਮਣੀ ਸੀ, ਕੋਈ ਗੁਰਮਤ ਦਾ ਮਸਲਾ ਨਹੀਂ ਸੀ। ਠੀਕ ਹੈ, ਨਿੱਜੀ ਪ੍ਰੋਬਲਮ ਸੀ, ਉਹ ਕਿਸੇ ਨੇ ਉਹਨਾਂ ਨੂੰ ਪੈਸੇ ਦਿੱਤੇ ਹੋਣੇ ਜੋ ਵੀ ਹੋਣਾ, ਉੱਥੋਂ ਚੱਕ ਕੇ ਤਾਂ ਉੱਥੇ ਇੰਟਰੋਗੇਟ ਕੀਤਾ ਸੀ ਉਹਨਾਂ ਨੇ। ਭਾਜੀ ਮੈਨੂੰ ਵੀ ਚੱਕ ਲਿਆ ਸੀ ਉਹਨਾਂ ਨੇ, ਮੈਂ ਜਦੋਂ ਇਹ ਆਪਰੇਸ਼ਨ ਬਲੈਕ ਥੰਡਰ ਤੋਂ ਕੋਈ 2-4 ਮਹੀਨੇ ਪਹਿਲਾਂ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਵਾਈਫ ਮੇਰੀ ਬੇਟੀ ਮੇਰਾ ਸਾਲਾ ਅਸੀਂ ਗਏ ਹਾਂ ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਤੇ ਪ੍ਰਕਰਮਾ ਦੇ ਵਿੱਚ ਹੀ ਨਾ ਮੁੰਡੇ ਜਿਹੜੇ ਇਹਨਾਂ ਦੇ ਟਕਸਾਲੀਆਂ ਦੇ ਬੱਚੇ ਕੋਈ 10 ਸਾਲ ਦਾ ਕੋਈ 12 ਸਾਲ ਦਾ ਕੋਈ 14 ਸਾਲ ਦਾ ਨਿੱਕੇ ਨਿੱਕੇ ਸਾਰਿਆਂ ਕੋਲ ਇਹਨਾਂ ਕੋਲ ਸਾਲਟਾਂ ਫੜੀਆਂ ਹੋਈਆਂ ਤੇ ਇਹਨਾਂ ਨੇ ਮੈਨੂੰ ਇਹਨਾਂ ਨੇ ਘੇਰ ਲਿਆ, ਮੇਰੀ ਵਾਈਫ ਵੀ ਨਾਲ ਬੱਚਾ ਵੀ ਨਾਲ ਤੇ ਸਾਨੂੰ ਵੀ ਲੈ ਗਏ ਉੱਥੇ 14 ਨੰਬਰ ਕਮਰੇ ਦੇ ਮੂਹਰੇ। ਜਦੋਂ 14 ਨੰਬਰ ਕਮਰੇ ਦੇ ਮੂਹਰੇ ਲੈ ਗਏ ਸਾਨੂੰ ਪੇਸ਼ ਕਰਨਾ ਸੀ ਨਿਰਵੈਰ ਸਿੰਘ ਦੇ ਅੱਗੇ, ਨਿਰਵੈਰ ਸਿੰਘ ਬੈਠਾ ਸੀ ਅੰਦਰ। ਜਦੋਂ ਨਾ ਅਸੀਂ ਉਹ ਇਹਨਾਂ ਨੇ ਅੰਦਰ ਜਾ ਕੇ ਮੈਂ ਵੀ ਅੰਦਰ ਵੜਿਆ, ਇਹਨਾਂ ਮੈਨੂੰ ਮੂਹਰੇ ਚ ਲਾਇਆ ਸੀਗਾ ਤੇ ਚੱਲ ਇੱਧਰ ਮੇਰੀ ਵਾਈਫ ਨੂੰ ਵੀ। ਜਦੋਂ ਅਸੀਂ ਅੰਦਰ ਵੜੇ ਹਾਂ ਤੇ ਨਿਰਵੈਰ ਸਿੰਘ ਚੌਂਕੜਾ ਮਾਰ ਕੇ ਬੈਠਾ ਹੋਇਆ ਸੀ ਔਰ ਉਹਦੇ ਸਾਹਮਣੇ ਇੱਕ ਕੁੜੀ ਮੂਹਰੇ ਚੌਂਕੜਾ ਮਾਰ ਕੇ ਬੈਠੀ ਸੀ ਔਰ ਉਹਦੇ ਨਾਲ ਉਹ ਗੱਲਾਂ ਕਰਦਾ ਪਿਆ ਸੀ। ਔਰ ਜਦੋਂ ਉਹਨੇ ਦੇਖਿਆ ਸਾਨੂੰ ਲੈ ਕੇ ਗਏ ਆ ਤਾਂ ਉਹਨੇ ਇਸ਼ਾਰਾ ਕਰਤਾ ਕਿ ਮਤਲਬ ਬਾਹਰ ਦੋ ਮਿੰਟ ਰੁਕੋ। ਜਦੋਂ ਬਾਹਰ ਰੁਕੇ ਹੈਗੇ ਆ, ਜਿਹੜਾ ਬਾਹਰ ਉਹਦਾ ਲੈਫਟੀਨੈਂਟ ਜਨਰਲ ਸਿੰਘ ਬੈਠਾ ਹੋਇਆ ਖਾਲਿਸਤਾਨੀਆਂ ਦਾ, ਉਹ ਉਹਨੇ ਮੈਂ ਉਹਨੂੰ ਪੁੱਛਿਆ ਵੀ ਮੇਰਾ ਚੱਕਰ ਕੀ ਹੈ, ਗੱਲ ਕੀ ਆ? ਉਹ ਕਹਿਣ ਜੀ ਪੁਲਿਸ ਦਾ ਟੋਟ ਆ, ਇਹ ਪੁਲਿਸ ਦਾ ਟੋਟ ਆ। ਹਾਲਾਂਕਿ ਉਦੋਂ ਤੱਕ ਮੇਰੀ ਕੋਈ ਪੁਲਿਸ ਨਾਲ ਗੱਲ ਨਹੀਂ ਸੀ, ਨਾ ਮੈਂ ਕੋਈ ਇਹਨਾਂ ਦੇ ਖਿਲਾਫ਼ ਇੱਦਾਂ ਦਾ ਕੋਈ ਕੰਮ ਕੀਤਾ ਸੀ। ਤੇ ਉਹ ਕਹਿਣ ਜੀ ਇਹਨੂੰ ਦੇਖਿਆ ਉੱਥੇ ਸੀ ਆਈ ਸਟਾਫ ਦੇ ਅੰਦਰ ਅਸੀਂ, ਉਹ ਜਿਹੜਾ ਮੁੰਡਾ ਬਾਹਰ ਬੈਠਾ ਸੀ ਨਰਵੈਰ ਸਿੰਘ ਦੇ ਬਾਹਰ, ਉਹ ਨਾਲ ਮੈਂ ਬੜੇ ਪਿਆਰ ਨਾਲ ਗੱਲ ਕੀਤੀ। ਮੈਂ ਕਿਹਾ ਵੀਰੇ ਮੇਰੀ ਗੱਲ ਸੁਣ, ਮੈਂ ਇੱਥੇ ਰਹਿ ਕੇ ਗਿਆ ਵਾਂ, ਤੁਸੀਂ ਇੱਥੇ ਅੱਜ ਆਏ ਹਾਂ, ਤੁਹਾਡੇ ਤੋਂ ਮੈਂ 4-5 ਸਾਲ ਪਹਿਲਾਂ ਮੈਂ ਇੱਥੇ ਰਿਹਾ ਵਾਂ ਸਾਲ, ਉਹ ਦੱਸੋ ਹੁਣ ਮੈਂ ਆਪਣੇ ਹਾਂ ਹੁਣ ਮੈਂ ਆਪਣੇ ਘਰ ਰਹਿੰਦਾ ਵਾਂ। ਜਦੋਂ ਮੈਂ ਘਰ ਰਹਿੰਦਾ ਵਾਂ ਤੇ ਮੈਨੂੰ ਜਦੋਂ ਪੁਲਿਸ ਵਾਲਾ ਕੋਈ ਸੁਨੇਹਾ ਭੇਜੂਗਾ ਵੀ ਤੈਨੂੰ ਸਾਹਿਬ ਨੇ ਬੁਲਾਇਆ ਵਾ, ਤੇ ਦੱਸੋ ਮੈਂ ਜਾਣਾ ਕਿ ਨਹੀਂ ਜਾਣਾ? ਮੈਨੂੰ ਤਾਂ ਜਾਣਾ ਹੀ ਪੈਣਾ ਵਾ ਜਦੋਂ ਮੈਂ ਘਰ ਰਹਿੰਦਾ ਵਾਂ ਤੇ। ਤੁਸੀਂ ਮੈਂ ਕਿਹਾ ਮੈਨੂੰ ਇਹ ਪਰੂਫ ਦਿਓ ਕਿ ਅਗਰ ਕੋਈ ਬੰਦਾ ਤੁਹਾਡਾ ਮੈਂ ਫੜਾਇਆ, ਮੈਂ ਕਿਸੇ ਤੁਹਾਡੇ ਕੋਲ ਮੁਖਬਰੀ ਕੀਤੀ, ਫੇਰ
ਕਿਉਂਕਿ ਮੈਂ ਇਦਾਂ ਦਾ ਕੋਈ ਕੀਤਾ ਨੀ ਸੀ ਤੇ ਇਸ ਵਾਸਤੇ ਉੱਥੇ ਮੇਰੀ ਜਾਨ ਬਚੀ, ਪਰ ਜਿਹੜਾ ਉਹ ਬਾਹਰ ਮੁੰਡਾ ਸੀਗਾ ਉਹ ਮੈਨੂੰ ਕਹਿੰਦਾ ਵੀ ਬਾਜੀ ਹੁਣ ਤੁਸੀਂ ਨਾ ਚਲੇ ਜਾਓ ਇੱਥੋਂ ਨਿਕਲ ਜਾਓ, ਮਤਲਬ ਸ਼ੁਕਰ ਕੀਤਾ ਰੱਬ ਦੀ ਤੁਹਾਨੂੰ ਬਚਾਉਣ ਵਾਲਾ ਜਿੱਦਾਂ ਸਾਡੀ ਜਾਨ ਬਚ ਗਈ, ਔਰ ਅਸੀਂ ਫਿਰ ਉਹ ਕਹਿੰਦਾ ਇੱਥੇ ਨਿਕਲ ਜਾਓ ਦਰਬਾਰ ਸਾਹਿਬ ਦੇ ਵਿੱਚੋਂ, ਜਿੱਦਾਂ ਕੋਈ ਉਹ ਭਲੇ ਲੋਕ ਵੀ ਹੁੰਦੇ ਆ ਜੀ ਕੁਛ ਉਹਦੇ ਮਨ ਚ ਕੋਈ ਰਹਿਮ ਆ ਗਿਆ, ਨਹੀਂ ਤਾਂ ਮੈਂ ਵੀ ਸੋਚਦਾ ਹੁੰਦਾ ਨਹੀਂ ਤਾਂ ਮੇਰੀ ਵੀ ਡੈਡ ਬੋਡੀ ਮਸ਼ਹੂਰ ਹੁੰਦਾ ਸੀ ਫਲਾਨਾ ਨੰਬਰ ਕਮਰਾ, ਇਹ ਜਿੱਦਾਂ ਕਚਹਿਰੀਆਂ ਨੀ ਏਦਾਂ ਪ੍ਰਕਰਮਾਂ ਦੇ ਵਿੱਚ ਏਦਾਂ ਅਦਾਲਤਾਂ ਲੱਗੀਆਂ ਸੀ, ਫਰੋਤੀਆਂ ਲੈਂਦੇ ਸੀ ਬੰਦੇ, ਪੈਸੇ ਲੈ ਲੈ ਕੇ ਛੱਡਦੇ ਸੀ ਬੰਦੇ, ਬਿਲਕੁਲ ਏਦਾਂ ਹੀ ਸੀਗਾ ਜੀ, ਟੈਂਪਰੇਰੀ ਕੰਧ ਬਣਾ ਕੇ ਏਦਾਂ ਭੀੜੀ ਜਿਹੀ ਜਗ੍ਹਾ ਉਹਦੇ ਵਿੱਚ ਉਹਨੂੰ ਧੱਕ ਦਿੱਤਾ ਗਾ ਇੱਥੇ ਖੜ ਅੰਦਰ ਪਿੱਛੇ ਨੂੰ ਗਾਹ ਨੂੰ ਕਰਤਾ, ਹੁਣ ਉਹਦੇ ਚ ਖੜਨੇ ਨੂੰ ਕਿੱਦਾਂ ਸੀ ਬੰਦਾ ਮੋਹਰ ਨੂੰ ਮੂੰਹ ਕਰਕੇ ਨੀ ਖੜ ਸਕਦਾ ਸੀ, ਅੱਛਾ ਜੀ ਏਦਾਂ ਇੱਕ ਸਾਈਡ ਨੂੰ ਮੂੰਹ ਏਦਾਂ, ਅੱਛਾ ਠੀਕ ਟੇਢਾ, ਹਾਂ ਸਾਹ ਵੀ ਲੈਣਾ ਮੂੰਹ ਤੇ ਨੱਕ ਲੱਗਣਾ ਸੀ ਨਾਲ, ਇੱਕ ਸਾਈਡ ਨੂੰ ਮੂੰਹ ਕਰਕੇ ਤੇ ਬਾਹਾਂ ਸਾਵਧਾਨ ਰਹਿਣੀਆਂ, ਇੰਨੀ ਕੁ ਜਗ੍ਹਾ ਸੀ, ਹਾਂਜੀ ਠੀਕ ਹੈ, ਉੱਥੇ ਉੱਥੇ ਤੱਕ ਕੇ ਗਾਹਾਂ ਉਹਨੂੰ ਬੰਦ ਕਰ ਦਿੰਦੇ ਸੀ, ਕਿੰਨਾ ਚਿਰ ਰੱਖਦੇ ਸੀ ਕਿੱਦਾਂ ਛੱਡਿਆ ਗਿਆ, ਹਾਂਜੀ ਹਾਂਜੀ ਕਰੋ ਤੁਸੀਂ, ਹਾਂਜੀ ਦੇਖੋ ਜਿਹੜਾ ਨਿਰਵੈਰ ਸਿੰਘ ਆ ਜੋ 88 ਚ ਆਏ ਆ, ਤੁਸੀਂ ਦੇਖੋ ਇਹਨਾਂ ਨੇ ਅਗਰ ਭਿੰਡਰਾਂ ਵਾਲਿਆਂ ਨੇ ਉੱਥੇ ਅਕਾਲ ਤਖ਼ਤ ਤੇ ਕਰਤੂਤ ਨਾ ਕੀਤੀ ਹੁੰਦੀ ਬਲਜੀਤ ਕੌਰ ਵਾਲੀ, ਇਹਨਾਂ ਦੀ ਵੀ ਹਿੰਮਤ ਨਾ ਪੀਤੀ, ਇਹਨਾਂ ਨੇ ਦੇਖਿਆ ਜਦੋਂ ਸਾਡਾ ਗੁਰੂ ਇੱਥੇ ਕੰਮ ਕਰਦਾ ਗਿਆ ਤਾਂ ਅਸੀਂ ਕਿਉਂ ਨਾ ਕਰੀਏ, ਇਹਨਾਂ ਦੇ ਉਹਦੀਆਂ ਹੱਦਾਂ ਹੀ ਟੱਪ ਦਿੱਤੀਆਂ ਨਾ ਜੀ, ਇਹਨਾਂ ਨੇ ਕੋਈ ਬਖਸ਼ਿਆ ਹੀ ਨੀਗਾ, ਜਿਹੜਾ ਵੀ ਇਹਨਾਂ ਦੇ ਕਾਬੂ ਕੁੜੀ ਆ ਗਈ, ਔਰ ਕਿੰਨੀਆਂ ਹੀ ਉੱਥੇ ਰਿਪੋਰਟਾਂ ਹੈਗੀਆਂ ਉਸ ਏਰੀਆ ਦੇ ਪੁਲਿਸ ਸਟੇਸ਼ਨ ਦੇ ਵਿੱਚ। ਅੱਛਾ ਭਾਜੀ ਮੈਨੂੰ ਨਾ ਮਤਲਬ ਚਲੋ ਮੈਂ ਹੁਣ ਬਲਜੀਤ ਕੌਰ ਜਿਹੜੀ ਹੈਗੀ ਨਾ, ਮੈਂ ਉਹਦੇ ਡਾਕੂਮੈਂਟ ਹਾਲੇ ਮੈਨੂੰ ਮਿਲੇ ਨੀ ਹੈਗੇ, ਜਿਹੜੀ ਮੇਰੇ ਕੋਲ ਰਿਪੋਰਟ ਤੇ ਇੱਥੋਂ ਤੱਕ ਵੀ ਆ ਰਹੀ ਹੈਗੀ, ਹਾਲੇ ਮੈਂ ਸ਼ੋਰ ਨੀ ਕਹਿ ਰਿਹਾ, ਇੱਕ ਦੋ ਦਿਨ ਰਿਪੋਰਟ ਕਢਾ ਕੇ, ਕਿ ਬਲਜੀਤ ਕੌਰ ਨੂੰ ਮਾਰਨ ਤੋਂ ਪਹਿਲਾਂ ਉਹਦੇ ਨਾਲ ਗੈਂਗ ਰੇਪ ਵੀ ਕੀਤਾ ਗਿਆ। ਪੋਸੀਬਲ ਆ ਜੀ ਉਹਦੇ, ਇਹ ਗੱਲਾਂ ਸਾਨੂੰ ਨਿਊਜ਼ੀਲੈਂਡ ਦੇ ਵਿੱਚ ਇਸ ਗੱਲ ਦੀ ਗਰੰਟੀ ਆ, ਸਬੂਤ ਮਿਲਿਆ ਸੀ ਉਦੋਂ, ਅੱਛਾ ਜੀ, ਬੜੇ ਚੰਗੇ ਪਰਿਵਾਰ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਲੜਕੀ ਨੂੰ ਸਾਨੂੰ ਇਸ ਕਰਕੇ, ਹੁਣ ਇਹ ਉਹ ਜਾਣਨ ਪਏ ਉਹਨੇ ਝੂਠ ਬੋਲਿਆ ਜਾਂ ਸੱਚ ਆ, ਲੜਕੀ ਨੂੰ ਕਹਿੰਦੇ ਛੋਟੀ ਲੜਕੀ ਉਹਨੇ ਚਲੋ ਆਪਣੇ ਪਰਿਵਾਰ ਦੀ ਕਿਸੇ ਤਰ੍ਹਾਂ ਹੋਰ ਕਿਸੇ ਦੇ ਨਾਲ ਸਾਈਨ ਕਰਕੇ ਜੋ ਵੀ ਕੀਤਾ, ਉਹ ਕਹਿੰਦੇ ਲੜਕੀ ਨੂੰ ਸਾਨੂੰ ਤਾਂ ਕਰਨਾ ਪਿਆ ਵੀ ਬਾਕੀ ਸਾਰਾ ਟੱਬਰ ਸਾਡਾ ਬਾਹਰ ਸੀਗਾ, ਇਹ ਮਾਪੇ ਨਾਲ ਰਹਿੰਦੀ ਸੀ ਵੀ ਉੱਥੇ ਸਾਡੇ ਇਲਾਕੇ ਚ ਸੀਗੇ, ਉਹ ਬੰਦੂਕਾਂ ਲੈ ਕੇ ਫਿਰਦੇ ਸੀ ਮੁੰਡੇ ਟਕਸਾਲੀ, ਵੀ ਉਹ ਕੰਧ ਟੱਪ ਕੇ ਜਦੋਂ ਮਰਜ਼ੀ ਆ ਕੇ ਜ਼ਬਰਦਸਤੀ ਵੜ ਜਾਂਦੇ ਸੀ ਘਰ, ਠੀਕ ਆ, ਕਿੰਨੇ ਕੇਸ ਜਿਹੜੇ ਲੋਕਾਂ ਦੇ ਘਰਾਂ ਚ ਨਾ ਕਰੋੜਾਂ ਰੁਪਈਆ ਨਿਕਲਿਆ ਬਾਅਦ ਵਿੱਚ, ਉਹ ਇੱਦਾਂ ਹੀ ਨਿਕਲਿਆ ਵੀ ਘਰਾਂ ਚ ਜਾ ਕੇ ਜਿਨ੍ਹਾਂ ਜਿਨ੍ਹਾਂ ਜਨਾਨੀਆਂ ਨਾਲ ਜਿਨ੍ਹਾਂ ਲੜਕੀਆਂ ਨਾਲ ਉਹਨਾਂ ਦੇ ਸੰਬੰਧ ਬਣਾਏ ਸੀ ਜ਼ਬਰਦਸਤੀ, ਉੱਥੇ ਪੈਸਾ ਰੱਖਦੇ ਸੀ ਉਹ, ਠੀਕ ਹੈ, ਔਰ ਜਦੋਂ ਉਹ ਇੱਕ ਟਾਈਮ ਆਇਆ ਪੁਲਿਸ ਨੇ ਪਾਊਡਰ ਜਿਹੜਾ ਦੇਣਾ ਸ਼ੁਰੂ ਕੀਤਾ ਤੇ ਲੋਕਾਂ ਨੇ ਜਾ ਕੇ ਪੁਲਿਸ ਨੂੰ, ਹਾਂਜੀ, ਇੱਕ ਵੀਰ ਉਹ ਕੈਨੇਡਾ ਗਿਆ ਆ ਪੁਲਿਸ ਵਿੱਚ ਸੀਗਾ, ਉਹ ਕਹਿੰਦਾ ਜੀ ਮੈਂ ਉਦੋਂ ਉੱਥੇ ਸੀ ਵੀ ਲੋਕ ਆ ਕੇ ਰੋਂਦੇ ਧਾਹਾਂ ਮਾਰਦੇ ਸੀ ਸਾਡੇ ਕੋਲ ਆ ਕੇ ਵੀ ਪਲੀਜ਼ ਮੈਨੂੰ ਪਾਊਡਰ ਦਿਓ, ਸਾਡੇ ਘਰੇ ਸਾਡਾ ਤਾਂ ਘਰ ਨਰਕ ਬਣਿਆ ਪਿਆ, ਸਾਨੂੰ ਪਤਾ ਲੱਗਾ ਵੀ ਇੱਦਾਂ ਤੁਸੀਂ ਅਸੀਂ ਖਾਣੇ ਚ ਪਾ ਦੇਣਾ ਆ, ਉਹਨੇ ਬੇਹੋਸ਼ ਹੋ ਜਾਣਾ ਤੁਸੀਂ ਚੱਕ ਲੈਣਾ ਉਹਨਾਂ ਨੂੰ, ਠੀਕ ਹੈ, ਉੱਥੇ ਉਹ ਕਰੋੜਾਂ ਰੁਪਈਏ ਜਿਹੜੇ ਡਕੈਤੀਆਂ ਦੇ ਹੁੰਦੇ ਸੀ ਉਹ ਥਾਂ ਥਾਂ, ਕਿਉਂਕਿ ਹਰੇਕ ਬੰਦਾ ਗੰਨ ਚੱਕ ਕੇ ਆਪਣੀ ਵੱਖਰੀ ਸੰਸਥਾ ਬਣਾ ਕੇ, ਜਿੰਨੇ ਬੰਦੇ ਮਰੇ ਆ ਭਿੰਡਰਾਂ ਵਾਲਿਆਂ ਦਾ, ਇੱਕ ਭਰਾ ਸ਼ਾਇਦ ਹਰਚਰਨ ਸਿੰਘ ਰੋਡੇ ਜਾਂ ਮੈਨੂੰ ਪਤਾ ਨਹੀਂ ਕਿਹੜਾ ਆ, ਇੱਕ ਦੀ ਲਾਸ਼ ਉੱਥੇ, ਉਹਦਾ ਅਜੇ ਤਾਈਂ ਕੋਈ ਸਬੂਤ ਨਹੀਂ ਮਿਲਿਆ ਕਿਹਨੇ ਮਾਰਿਆ, ਆਪਣੇ ਗਰੁੱਪਾਂ ਚ ਹਰਮਿੰਦਰ ਸਿੰਘ ਸੰਧੂ ਦਾ ਸਬੂਤ ਕਿਹਦੇ ਕੋਲ ਆ ਕਿਹਨੇ ਮਾਰਿਆ, ਉਹ ਕਿੰਨਿਆਂ ਨੇ ਜ਼ਿੰਮੇਵਾਰੀ ਲਈ ਇਹਨਾਂ ਚੋਂ, ਆਪਣੇ ਬੰਦੇ ਜਿਹੜੇ ਆ ਇੱਦਾਂ ਇੱਦਾਂ ਲੜ ਲੜ ਕੇ ਇਹਨਾਂ ਨੇ ਗਰੁੱਪਾਂ ਦੇ ਜਿਹੜਾ ਜ਼ਿਆਦਾ ਥੋੜਾ ਜਿਹਾ ਗਾਹਾਂ ਜਾਣ ਲੱਗਦਾ ਸੀ ਉਹਦੀ ਮੁਖਬਰੀ ਕਰਕੇ ਜਾਪ ਮਾਰਦੇ ਸੀ, ਠੀਕ ਹੈ ਜੀ, ਸਾਰੀ ਲੜਾਈ ਆਪਸ ਵਿੱਚ ਹੀ ਰਹੀ ਹੈ, ਜਿਹੜੇ ਨਾ ਇਹਨਾਂ ਦੇ ਖਾਲਿਸਤਾਨ ਕਮਾਂਡੋ ਫੋਰਸ ਬੱਬਰ ਖਾਲਸਾ ਦੂਜੇ ਤੀਜੇ ਜਿਹੜੇ ਇਹਨਾਂ ਦੇ ਵੱਡੇ ਵੱਡੇ ਜਿਹੜੇ ਜਨਰਲ ਮਰੇ ਨਾ, ਜਿੱਦਾਂ ਮੈਂ ਪਿਛਲੀ ਵਾਰ ਦੱਸਿਆ ਸੀ ਕਿ ਲਾਭ ਸਿੰਘ ਨੂੰ ਉਹ ਜਨਾਨੀ ਨੇ ਜ਼ਹਿਰ ਦੇ ਦਿੱਤੀ ਸੀ ਔਰ ਮਰ ਗਿਆ ਸਿਗਾ ਦਿੱਤੀ ਤੇ ਬੇਹੋਸ਼ੀ ਸੀ ਉਹ ਮਰ ਗਿਆ ਸੀਗਾ, ਇਹ ਸਟੋਰੀ ਇਕੱਲੇ ਲਾਭ ਸਿੰਘ ਦੀ ਨੀ ਹੈਗੀ ਭਾਜੀ, ਕਈ ਵੱਡੇ ਵੱਡੇ ਖਾਲਿਸਤਾਨੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਘਵਾਉਂਦੇ ਸੀ ਉਹਨੂੰ ਲੋਕਾਂ ਨੇ ਹੀ ਮਾਰਿਆ ਆਪਣੇ ਘਰਾਂ ਦੇ ਵਿੱਚ ਜ਼ਹਿਰ ਦੇ ਦੇ ਕੇ, ਉਹਨਾਂ ਨੂੰ ਬਾਅਦ ਚ ਪੁਲਿਸ ਨੇ ਚੱਕਿਆ ਆ ਕੇ ਔਰ ਪੁਲਿਸ ਨੇ ਚੱਕ ਕੇ ਉਹਨਾਂ ਦੇ ਮੁਕਾਬਲੇ ਬਣਾਏ ਔਰ ਲੋਕੀ ਦੁਖੀ ਸੀਗੇ ਇਹਨਾਂ ਨੇ ਲੋਕਾਂ ਦੇ ਨਾਲ ਜਿਹੜੇ ਬਲਾਤਕਾਰ ਕੀਤੇ। ਇੱਕ ਸਟੋਰੀ ਮੈਂ ਤੁਹਾਨੂੰ ਸ਼ਾਇਦ ਇੱਕ ਦਿਨ ਵਟਸਐਪ ਤੇ ਵੀ ਭੇਜੀ ਸੀਗੀ ਕਿ ਦੇਖੋ ਕੁੱਤਿਆਂ ਦੀ ਖਾਤਰ ਕਿੱਦਾਂ ਉਹਨਾਂ ਨੇ ਟੱਬਰ ਮਾਰ ਦਿੱਤਾ ਪੂਰਾ,
ਕੁੱਤਿਆਂ ਦਾ ਇਹਨਾਂ ਨੂੰ ਇੰਨਾ ਡਰ ਸੀਗਾ। ਫਿਰ ਇਹ ਕਹਿੰਦੇ ਆ ਜੀ ਪੁਲਿਸ ਨੇ ਮਾਰਤੇ ਜੀ ਹਿੰਦੂ, ਪੁਲਿਸ ਮਾਰ ਰਹੀ ਸੀਗੀ, ਪਤਾ ਸਭ ਕੁਛ ਹੀ ਆ, ਬਸ ਇਹ ਬੋਲਦੇ ਹੀ ਨੀਗੇ। ਜਿੰਨੇ ਮਰਜ਼ੀ ਆਰਗੂਮੈਂਟ ਕਰ ਲੈ, ਬੇਨਤੀ ਆ ਸਰੋਤਿਆਂ ਨੂੰ ਜਿਹਨੇ ਵੀ ਸਾਡੇ ਨਾਲ ਖੁੱਲੀ ਵਿਚਾਰ ਕਰਨੀ ਹੋਵੇ, ਆ ਫੋਨ ਕੱਟ ਹੋਣ ਤੋਂ ਬਾਅਦ ਹੁਣ ਫੋਨ ਕਰ ਲਵੇ, ਐਤਵਾਰ ਨੂੰ ਚਾਰ ਘੰਟੇ ਇੱਥੇ ਹੁੰਦਾ, ਕੋਈ ਮੇਰੇ ਨਾਲ ਟਾਈਮ ਬਣਾ ਲਵੇ, ਕੋਈ ਹੋਰ ਦਿਨ ਚਾਹੇ ਜਿੱਦਣ ਕਹੇਗਾ ਉਹ ਉਦਣ ਮੈਂ ਆਜੂ, ਮੈਂ ਕੰਮ ਤੋਂ ਛੁੱਟੀ ਕਰਕੇ ਆਊਂਗਾ ਜੇ ਕੈਨੇਡਾ ਅਮਰੀਕਾ ਵਾਲਿਆਂ ਨੂੰ ਟਾਈਮ ਨਾ ਸੂਟ ਕਰਦਾ ਹੋਇਆ, ਠੀਕ ਹੈ ਜੀ। ਮੈਂ 20 ਘੰਟੇ ਚ ਛੁੱਟੀ ਕਰਕੇ ਆਊਂ, ਐਤਵਾਰ ਗੁਰਦੁਆਰੇ ਦਾ ਦੀਵਾਨ ਛੱਡ ਦਿਆਂਗੇ, ਸਵੇਰੇ ਐਤਵਾਰ 10 ਵਜੇ ਸ਼ੁਰੂ ਕਰ ਲਾਂਗੇ ਪ੍ਰੋਗਰਾਮ, ਅਸੀਂ ਸੈਚਰਡੇ ਸਵੇਰੇ ਕਰ ਸਕਦੇ ਹਾਂ ਅਸੀਂ, ਹਾਂਜੀ 20 ਘੰਟੇ ਜਿੱਦਣ ਮਰਜ਼ੀ ਕਹਿਣ, ਠੀਕ ਹੈ, ਖੁੱਲੇ ਸਾਡੇ ਨਾਲ ਵਿਚਾਰ ਕਰੇ ਇਸ ਗੱਲ ਦੇ ਉੱਤੇ। ਸਵਾਲ ਇਹ ਨਹੀਂ ਹੈਗਾ ਕਿ ਕੀ ਜਿਹੜੀ ਪੁਲਿਸ ਆ ਪੰਜਾਬ ਦੀ ਠੀਕ ਹੈ, ਉਹ ਕੀ ਮਿਲਟਰੀ ਕੀ ਹਿੰਦੂ ਜਿਹੜੇ ਆ ਉਹਨਾਂ ਨੂੰ ਠੀਕ ਕਹੀਏ, ਇਹ ਸਵਾਲ ਨਹੀਂ ਹੈਗਾ। ਸਵਾਲ ਇਹ ਆ ਜਦੋਂ ਸਾਡੇ ਆਗੂਆਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਸਾਨੂੰ ਸਮਝ ਆ ਗਈ ਸੀ, ਜਦੋਂ ਸਰਦਾਰ ਕਪੂਰ ਸਿੰਘ ਵਰਗੇ ਬੰਦੇ ਉੱਥੇ ਬੈਠੇ ਸੀ, ਜਦੋਂ ਜਨਰਲ ਸਵੇਗ ਸਿੰਘ ਵਰਗੇ ਮਿਲਟਰੀ ਦੇ ਜਰਨੈਲ ਸੀ, ਕੀ ਸਾਡੇ ਆਗੂਆਂ ਨੂੰ ਪਤਾ ਨਹੀਂ ਸੀ ਵੀ ਸਰਕਾਰ ਕੀ ਕਰ ਸਕਦੀ ਆ, ਠੀਕ ਹੈ ਨਾ। ਔਰ ਉਦੋਂ ਬਾਅਦ 84 ਤੋਂ ਬਾਅਦ ਜਿਹੜੀ ਗੁੰਡਾਗਰਦੀ ਦੀ ਲਹਿਰ ਚੱਲੀ ਆ ਉਹਦਾ ਅੱਜ ਜਿਹੜੇ ਬੰਦੇ ਨਿਊਜ਼ੀਲੈਂਡ ਵਰਗੇ ਮੁਲਕਾਂ ਚ ਅਸੀਂ ਇਹ ਫੀਲ ਕਰ ਰਹੇ ਹਾਂ, ਔਰ ਕੈਨੇਡਾ ਅਮਰੀਕਾ ਸਾਰਿਆਂ ਨੂੰ ਪਤਾ। ਹਾਂਜੀ, ਗੁਰਪ੍ਰੀਤ ਕੈਲੀਫੋਰਨੀਆ ਵਾਲੇ ਦੀ ਵੀਡੀਓ ਉੱਥੇ ਪਈ ਆ, ਉਹ ਕਹਿੰਦਾ ਵੀ ਅਸੀਂ ਤਾਂ ਉਹ ਹਾਂ ਜਿਹੜੇ ਇੰਦਰਾ ਗਾਂਧੀ ਨੂੰ ਘਰ ਜਾ ਕੇ ਮਾਰ ਦਿੰਦੇ ਹੁੰਦੇ ਹਾਂ। ਹਾਂਜੀ, ਠੀਕ ਹੈ ਨਾ। ਇਹ ਬੰਦੇ ਇਹਨਾਂ ਮੁਲਕਾਂ ਚ ਇੱਦਾਂ ਦੀਆਂ ਸੋਹਣੀਆਂ ਡੈਮੋਕ੍ਰੇਸੀਆਂ ਚ ਬੈਠ ਕੇ ਦੰਦ ਲਾਉਂਦੇ ਫਿਰਦੇ ਆ, ਤੇ ਅਸੀਂ ਕਿੱਦਾਂ ਮੰਨ ਲਈਏ ਵੀ ਉਹਨਾਂ ਨੇ ਅਤਿਆਚਾਰ ਕੀਤਾ ਇਹਨਾਂ ਦੇ ਉੱਤੇ। ਇਹਨਾਂ ਨੂੰ ਤਾਂ ਸਾਬਤ ਕਰਨਾ ਚਾਹੀਦਾ। ਜਦੋਂ ਗੁਰੂ ਸਾਹਿਬ ਦਾ ਜੀਵਨ ਦੇਖਦੇ ਹਾਂ, ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ, ਅਸੀਂ ਕਹਿੰਦੇ ਵੀ ਜਹਾਂਗੀਰ ਨੇ ਜ਼ੁਲਮ ਕੀਤਾ, ਛੇਵੇਂ ਪਾਤਸ਼ਾਹ ਨੇ ਕੀ ਅਤਿਆਚਾਰ। ਜਿੰਨੀਆਂ ਨਾ ਦੁਨੀਆਂ ਦੀਆਂ ਕ੍ਰਾਂਤੀਆਂ ਦੇ ਵਿੱਚੋਂ, ਚਾਹੇ ਅਮਰੀਕਾ ਦੀ ਵੀ ਕ੍ਰਾਂਤੀ ਆ, ਉਹਦੇ ਵਿੱਚੋਂ ਕਹਿੰਦੇ ਜੀ ਭਈ ਜਦੋਂ ਨਾ ਉਹਨਾਂ ਨੇ ਇੰਗਲੈਂਡ ਤੋਂ ਰਾਹਤ ਪਾਈ ਆ, ਹਾਂਜੀ, ਆਪਣੀ ਸਰਕਾਰ ਬਣ ਗਏ, ਤੇ ਉਸ ਵੇਲੇ ਜਿਹੜੇ ਗੁਲਾਮ ਸੀਗੇ ਉਹਨਾਂ ਦਾ ਰਵੱਈਆ ਨਹੀਂ ਬਦਲ ਗਿਆ, ਉਹਨਾਂ ਦਾ ਉਹੀ ਰਿਹਾ ਹੀ ਰਿਹਾ ਜੀ, ਠੀਕ ਆ। ਅਮਰੀਕਾ ਦੀ ਗੱਲ, ਆਪਣੇ ਰਸ਼ੀਆ ਦੀ ਗੱਲ ਕਰ ਲਓ, ਜਰਮਨ ਦੀ ਗੱਲ ਕਰ ਲਓ, ਕਿਤੇ ਵੀ ਨਹੀਂ ਇੱਦਾਂ ਹੋਇਆ। ਉਹ ਜਿਹੜੇ ਨਵੇਂ ਆ ਗਏ ਆ ਉਹੀ ਅਤਿਆਚਾਰ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ, ਠੀਕ ਹੈ ਨਾ। ਕੀ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਛੇਵੇਂ ਪਾਤਸ਼ਾਹ ਵੱਲੋਂ ਲੁਕਾਈ ਦੇ ਉੱਤੇ ਕੋਈ ਅਤਿਆਚਾਰ ਹੋਇਆ? ਨਹੀਂ ਜੀ, ਨਹੀਂ ਨਾ। ਕੀ ਉਹਨੇ ਬਦਲੇ ਦੇ ਵਿੱਚ ਇੱਦਾਂ ਕੀਤਾ ਕਤਲੇਆਮ ਪੇ ਹੁਣ ਸਿੱਧਾ ਮਾਰਨੇ ਆ? ਕਿਸੇ ਗੁਰੂ ਸਾਹਿਬ ਨੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ ਕੁਛ ਕੀਤਾ? ਬਦਲੇ ਲਈ ਨਹੀਂ ਕਰਤੇ ਕੀਤਾ ਨਾ, ਹੋਏ ਨਹੀਂ ਸਕਦਾ ਨਾ। ਇਨਸਾਨ ਜਿਹੜੀ ਜੇ ਲੜਾਈ ਤੁਹਾਡੀ ਤੇ ਜਿਹੜਾ ਇਹਨਾਂ ਬੰਦਿਆਂ ਨੇ ਕੀਤਾ, ਇਹ ਤਾਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ ਨਾ। ਹੁਣ ਜਦੋਂ ਪ੍ਰੋਫੈਸਰ 10 ਸਾਲ 9 ਸਾਲ ਪਹਿਲਾਂ ਪ੍ਰੋਫੈਸਰ ਦਰਸ਼ਨ ਨੂੰ ਛੇਕਣ ਦੀ ਗੱਲ ਆਈ ਆ, ਜੇ ਇਹਨਾਂ ਬੰਦਿਆਂ ਕੋਲ ਤੋਪਾਂ ਟੈਂਕ ਹੁੰਦੇ ਉਦੋਂ ਕੀ ਕਰਦੇ? ਮਾਰ ਦਿੰਦੇ। ਜਿਹੜੇ ਅੱਜ ਬਾਹਰਲੇ ਮੁਲਕ ਚ ਨੀ ਡਰਦੇ, ਜਿਹੜੇ ਬਾਹਰਲੇ ਮੁਲਕ ਚ ਜਮਾ ਹੀ ਨਹੀਂ ਡਰ ਰਹੇ, ਉਹ ਇੰਡੀਆ ਚ ਕੀ ਨਹੀਂ ਕਰਦੇ ਹੁਣ? ਤੇ ਇਹਦੇ ਉੱਤੇ ਭਾਈ ਅਸੀਂ ਬੇਨਤੀ ਕਰਦੇ ਹਾਂ ਵੀ ਗੱਲ ਇਹ ਨਹੀਂ ਵੀ ਸਟੇਟਮੈਂਟ ਕਿਹਨੇ ਦਿੱਤੀ ਆ, ਸਾਰੀਆਂ ਸਟੇਟਮੈਂਟਾਂ ਦੀ ਜ਼ਿੰਮੇਵਾਰੀ ਸਾਡੀ ਆ। ਮੈਂ ਹਰਨੀਕ ਸਿੰਘ, ਆਪਣਾ ਨੰਬਰ ਤੁਹਾਨੂੰ ਪਤਾ ਸਾਰਿਆਂ ਨੂੰ, ਇਹ ਸਾਰੀਆਂ ਗੱਲਾਂ ਦੀ ਜ਼ਿੰਮੇਵਾਰੀ ਸਾਡੀ, ਰੇਡੀਓ ਵਿਰਸਾ ਵੱਲੋਂ ਸਾਡੀ ਆਪਣੀ ਆ, ਸਾਡੇ ਨਾਲ ਗੱਲ ਕਰੋ ਜਿਹਨੇ ਕਰਨੀ ਆ, ਠੀਕ ਹੈ ਜੀ। ਹਾਂਜੀ ਭਾਜੀ, ਇਹ ਤੇ ਪਤਾ ਲੱਗ ਹੀ ਗਿਆ ਆਪਾਂ ਨੂੰ ਕਿੱਡੀ, ਦੇਖੋ ਕਿੰਨੀ ਵੱਡੀ ਪਲਾਨਿੰਗ ਸੀ ਇਹ, ਔਰ ਇਹ ਉਹਨੂੰ ਹਾਲੇ ਵੀ ਸੰਤ ਸਿਪਾਹੀ ਤੇ ਪਤਾ ਨੀ ਕਿਹੜਾ ਯੋਧਾ ਸਮਝੀ ਜਾਂਦੇ ਆ। ਇਹ ਸਮਝਦੇ ਨੀ ਪਏ ਕਿ ਉਹ ਇੱਕ ਅਨਪੜ੍ਹ ਬੰਦਾ ਸੀ, ਉਹ ਸਾਰੀ ਦੁਨੀਆਂ ਨੂੰ ਪਤਾ ਹੈਗਾ ਵਾ। ਜਿਸ ਤਰ੍ਹਾਂ ਜਿਹੜੇ ਜਿਹਾਦੀ ਆ, ਜਿਹੜੇ ਉਹਨਾਂ ਨੇ ਕੁਰਾਨ ਤੋਂ ਇਲਾਵਾ ਕੁਛ ਨੀ ਸੀ ਪੜ੍ਹਿਆ, ਤੇ ਇਹਨਾਂ ਨੇ ਆਪਣਾ ਗੁਰੂ ਗ੍ਰੰਥ ਸਾਹਿਬ ਤੇ ਜਿਹੜਾ ਪੜ੍ਹਿਆ ਹੀ ਸੀਗਾ। ਪਰ ਮੈਂ ਜਿੰਨੀਆਂ ਕਥਾ ਸੁਣੀਆਂ ਉਹਦੀਆਂ ਦਸਮ ਗ੍ਰੰਥ ਦੀਆਂ ਜ਼ਿਆਦਾ ਕਰਦਾ ਵਾ। ਕਦੀ ਉਹ ਮਰਦਾਨੇ ਨੂੰ ਬਰਾਂਡੀ ਪਿਲਾ ਕੇ ਉਹ ਦੂਜੇ ਜਨਮ ਦੇਈ ਜਾਂਦਾ ਵਾ। ਤੇ ਸੰਤੋਖ ਸਿੰਘ ਦੀਆਂ ਗੱਪਾਂ ਤੇ ਹੁਣ ਤੁਹਾਡੇ ਕੋਲ ਸੁਣਦੇ ਪਏ ਆ ਰੋਜ਼ ਦੀਆਂ ਰੋਜ਼। ਇਹ ਤਾਂ ਕਮਾਲ ਹੀ ਹੈ ਜੀ, ਗਾਂ ਦੀ ਗਾਂ। ਇੰਨਾ ਮੈਂ ਕੱਲ ਇੱਕ ਜਿਹਾ ਕਮੈਂਟ ਕੀਤਾ, ਮੈਂ ਕਿਹਾ ਯਾਰ ਸ਼ੁਕਰ ਕਰੋ ਰੇਡੀਓ ਵਿਰਸਾ ਆ ਗਿਆ, ਨਹੀਂ ਤਾਂ ਸੰਤੋਖ ਸਿੰਘ ਉਹ ਦਸਮ ਗ੍ਰੰਥ ਭੇਤ ਨੀ ਸੀ ਖੋਲਣੇ, ਅੱਜ ਤੱਕ ਅਸੀਂ ਉੱਦਾਂ ਹੀ ਮੱਥੇ ਟੇਕੀ ਜਾਣੇ ਸੀ ਉਹਨਾਂ ਲੋਕਾਂ ਨੂੰ। ਚੱਲੇ ਉਹ ਉੱਧਰ ਨੂੰ ਲਈ ਜਾਂਦੇ ਜੀ ਸਾਨੂੰ, ਉਸੇ ਰਾਹ ਤੋਰੀ ਜਾਂਦੇ ਸਾਨੂੰ ਨਾ। ਨਹੀਂ ਭਾਜੀ, ਬੜਾ ਤੁਹਾਡਾ ਬੜੀ ਮਿਹਰਬਾਨੀ ਆ, ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੇ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਲੰਟੀਅਰ ਵਾਂਗੂ ਹੀ ਆ ਤੁਹਾਡੇ ਅਸੀਂ। ਤੇ ਬਸ ਭਾਜੀ ਮੈਂ ਇੰਨੀਆਂ ਗੱਲਾਂ ਕਰਨੀਆਂ ਸੀਗੀਆਂ, ਇਹ ਦੱਸਣਾ ਚਾਹੁੰਦਾ ਸੀਗਾ ਕਿ ਉਹ ਦੇਸ਼ ਧਰੋਹ ਦਾ ਮਾਮਲਾ ਸੀ, ਔਰ ਉਹਨਾਂ ਨੇ ਪੂਰੀ ਪਲਾਨਿੰਗ ਕੀਤੀ ਹੋਈ ਸੀ ਗੁਰਦੁਆਰੇ ਜਾਂ ਹਥਿਆਰ ਇਸ ਵਾਸਤੇ ਪਹੁੰਚਾਏ ਗਏ ਸੀਗੇ ਕਿ ਉਹ ਇਹਨਾਂ ਨੂੰ ਇਹ ਸ਼ੱਕ ਸੀਗਾ ਕਿ ਉਹ ਅੰਮ੍ਰਿਤਸਰ ਚ ਹੋਣਾ, ਜੋ ਵੀ ਹੋਣਾ, ਪੂਰੇ ਪੰਜਾਬ ਥੋੜੀ ਮਿਲਟਰੀ ਆ ਜੂਗੀ। ਨਹੀਂ ਜੀ ਨਹੀਂ, ਉਹ ਬਸ ਉਹ ਭੁਲੇਖੇ ਦੇ ਵਿੱਚ ਹੀ, ਉਹ ਭਰਮ ਦੇ ਵਿੱਚ ਹੀ ਰਹਿ ਗਿਆ। ਉਹ ਤਾਂ ਅੰਦਰ ਵੀ ਬੰਦੇ ਵੀ ਜਿਹੜੇ ਉਸ ਵੇਲੇ ਵੀ ਉਹ ਜਿਹੜਾ ਸੀਗਾ ਮਾਰਕ ਟੱਲੀ, ਉਹਨਾਂ ਨੇ ਵੀ ਇਹ ਗੱਲ ਜਿਹੜੀ ਆ ਪੱਤਰਕਾਰਾਂ ਨੇ ਲਿਖੀ ਸੀ ਵੀ ਪਹਿਲੀ ਵਾਰ ਅੰਦਰ ਉਸ ਵੇਲੇ ਇਹਨੂੰ ਡਰੇ ਨੂੰ ਦੇਖਿਆ ਸੀ, ਇਹਨਾਂ ਨੂੰ ਲੱਗਦਾ ਨਹੀਂ ਸੀ ਏਦਾਂ ਕੁਛ ਹੋ ਜਾਊਗਾ, ਆਸ ਨਹੀਂ ਸੀ। ਅੱਛਾ ਭਾਜੀ ਇੱਕ ਗੱਲ ਹੋਰ ਆ, ਬਸ ਲਾਸਟ ਆਪਾਂ ਕਰਦੇ ਹਾਂ ਜੀ,
ਭਾਜੀ ਤੁਹਾਨੂੰ ਪਤਾ ਵਾ ਜਿਹੜੇ 84 ਵਿੱਚ ਦੰਗੇ ਹੋਏ ਆ ਇਹ 3 ਤਰੀਕ ਨੂੰ ਸ਼ੁਰੂ ਹੋਏ ਸੀਗੇ ਜਿਸ ਤਰ੍ਹਾਂ ਜਦੋਂ ਇੰਦਰਾ ਗਾਂਧੀ ਮਰੀ ਆ ਨਾ ਭਾਜੀ ਇੰਦਰਾ ਗਾਂਧੀ ਦੇ ਮਰਦੇ ਸਾਰ ਜਿੱਦਾਂ ਖਬਰ ਮਿਲੀ ਆ ਪੂਰੇ ਪੰਜਾਬ ਚ ਵੀ ਔਰ ਪੂਰੀ ਦੁਨੀਆਂ ਦੇ ਵਿੱਚ ਸਿੱਖਾਂ ਨੇ ਜਸ਼ਨ ਮਨਾਏ ਲੱਡੂ ਵੰਡੇ ਭੰਗੜੇ ਪਾਏ ਪਟਾਕੇ ਚਲਾਏ ਬਹੁਤ ਕੁਛ ਕੀਤਾ ਕਿਉਂਕਿ ਪਹਿਲਾਂ ਤਾਂ ਕੋਈ ਹੋਇਆ ਹੀ ਨੀ ਸੀਗਾ ਜਦੋਂ ਇੰਦਰਾ ਗਾਂਧੀ ਮਰੀ ਆ ਇੱਕਦਮ ਸਾਰੇ ਪਾਸੇ ਚੁੱਪ ਸ਼ਾਂਤੀ ਹੋ ਗਈ ਸੀ ਇੱਕਦਮ ਦੰਗੇ ਨਹੀਂ ਸੀ ਸ਼ੁਰੂ ਹੋ ਗਏ ਹੁਣ ਦੇਖੋ ਅਸੀਂ ਇੱਕ ਮੁਲਕ ਦੇ ਪ੍ਰਧਾਨ ਮੰਤਰੀ ਔਰ ਜਿਹਨੂੰ ਕਰੋੜਾਂ ਲੋਕ ਆਪਣੀ ਮਾਂ ਸਮਝਦੇ ਆ ਉਹਨਾਂ ਨੂੰ ਉਹ ਦੁਰਗਾ ਸਮਝਦੇ ਹੈਗੇ ਆ ਔਰ ਜਦੋਂ ਉਹਦੇ ਕਤਲ ਦੇ ਉੱਤੇ ਅਗਰ ਇਹ ਭੰਗੜੇ ਨਾ ਪਾਉਂਦੇ ਲੱਡੂ ਨਾ ਵੰਡਦੇ ਤੇ ਸ਼ਾਇਦ ਦੰਗੇ ਵੀ ਨਾ ਸ਼ੁਰੂ ਹੁੰਦੇ ਕਤਲੇਆਮ ਨਾ ਸ਼ੁਰੂ ਦੰਗੇ ਤਾਂ ਆਪਾਂ ਨਹੀਂ ਕਹਿ ਸਕਦੇ ਕਤਲੇਆਮ ਇਸੀ ਸਿੱਖਾਂ ਦਾ ਪਰ ਇਹਦੇ ਵਿੱਚ ਦੋਸ਼ੀ ਜਿਹੜੇ ਆ ਉਹ ਲੋਕ ਆ ਜਿਹਨਾਂ ਲੋਕਾਂ ਨੇ ਲੱਡੂ ਵੰਡੇ ਔਰ ਜਿਹਨਾਂ ਲੋਕਾਂ ਨੇ ਪਟਾਕੇ ਚਲਾਏ ਅਸੀਂ ਹਰ ਜਗ੍ਹਾ ਮਾਰ ਦਿੱਤਾ ਉੱਥੋਂ ਅਸੀਂ ਖੁਸ਼ੀਆਂ ਮਨਾਈਆਂ ਹਰ ਜਗ੍ਹਾ ਹੀ ਅਸੀਂ ਇਸ ਤਰੀਕੇ ਨਾਲ ਵਿਚਰੇ ਆ ਨਾ ਕਿਤੇ ਬੈਲੈਂਸ ਰੱਖਿਆ ਹੀ ਨੀ ਨਾ ਆਪਣਾ ਨਹੀਂ ਅਕਲ ਤੋਂ ਤਾਂ ਕੰਮ ਲਿਆ ਹੀ ਨਹੀਂ ਜੇ ਬਿਲਕੁਲ ਹੋੜ ਮੱਤਾਂ ਨਾਲ ਚੱਲੇ ਆ ਸਾਰੇ ਸਾਡੇ ਲੀਡਰ ਤੇ ਜਨਤਾ ਦੇਖੋ ਭਾਈ ਲੋਕਾਂ ਨੂੰ ਤਾਂ ਸਮਝਾਉਣਾ ਲੀਡਰਾਂ ਦਾ ਫਰਜ਼ ਸੀਗਾ ਨਾ ਜੀ ਸਾਨੂੰ ਇਹਨਾਂ ਲੋਕਾਂ ਨੇ ਕਿਸੇ ਨੂੰ ਸਮਝਾਇਆ ਹੀ ਨੀ ਇਹਨਾਂ ਲੋਕਾਂ ਨੇ ਕਿਹਾ ਚੱਕ ਦਿਓ ਫੜ ਲਓ ਤੇ ਮਾਰ ਦਿਓ ਬਸ ਆਹ ਹੀ ਸਮਝਾਇਆ ਸਾਰਾ ਕੁਛ ਸੋਧ ਦਿਓ ਬਸ ਉਹੀ ਹੋਇਆ ਫਿਰ ਤਿੰਨ ਬੰਦੇ ਮੋਟਰਸਾਈਕਲ ਰੱਖੋ ਤਿੰਨ ਹਥਿਆਰ ਰੱਖੋ ਆਹ ਤੇ ਸ਼ਿਕਸ਼ਾ ਸੀ ਇਹਨਾਂ ਦੀ ਉਹ ਸ਼ਿਕਸ਼ਾ ਦਾ ਅੰਤ ਫਿਰ ਭਾਜੀ ਗੌਰਮੈਂਟ ਦੇ ਮੋਹਰੇ ਤੇ ਇਹ ਹੋਣਾ ਸੀ ਇਹ ਗੌਰਮੈਂਟ ਚਾਹੇ ਹਿੰਦੁਸਤਾਨ ਦੀ ਹੁੰਦੀ ਚਾਹੇ ਕੋਈ ਹੋਰ ਵੀ ਹੁੰਦੀ ਨਹੀਂ ਹੁਣ ਅੱਜ ਇਹੀ ਤਾਂ ਪ੍ਰੋਬਲਮ ਹੈ ਨਾ ਇੰਗਲੈਂਡ ਅਮਰੀਕਾ ਕੈਨੇਡਾ ਚ ਆ ਕੇ ਵੀ ਸਾਡੀ ਤੀਜੀ ਪੀੜ੍ਹੀ ਵੀ ਇਹੀ ਗੱਲਾਂ ਕਹੀ ਜਾਂਦੀ ਵੀ ਸਾਨੂੰ ਤਾਂ ਹਥਿਆਰ ਰੱਖਣ ਦਾ ਹੁਕਮ ਜਿਹੜਾ ਛੇਵੇਂ ਪਾਤਸ਼ਾਹ ਕਰ ਗਏ ਬਸ ਛੇਵੇਂ ਪਾਤਸ਼ਾਹ ਨੇ ਉਦੋਂ ਕੀਤਾ ਸੀਗਾ ਨਾ ਜੀ ਹੁਣ ਤੇ ਇਸ ਟਾਈਮ ਜਿਹੜੀ ਆਪਾਂ ਲੋਕਤੰਤਰ ਦੇ ਵਿੱਚ ਰਹਿੰਦੇ ਹਾਂ ਸਾਡਾ ਇਸ ਟਾਈਮ ਹਥਿਆਰ ਵੋਟ ਹੈਗੀ ਆ ਵੋਟ ਤੋਂ ਵੱਡਾ ਕੋਈ ਹਥਿਆਰ ਨੀ ਹੈਗਾ ਵੋਟ ਪਾਸ ਕਰ ਸਕਦੇ ਅਸੀਂ ਨਹੀਂ ਨਹੀਂ ਛੇਵੇਂ ਪਾਤਸ਼ਾਹ ਨੇ ਇੱਦਾਂ ਕਿੱਥੇ ਕਿਹਾ ਸੀ ਵੀ ਜਿਹੜਾ ਵਿਰੋਧੀ ਮਿਲਦਾ ਉਹਨੂੰ ਗੱਡੀ ਚਾੜ ਦਿਓ ਨਹੀਂ ਇਹਨਾਂ ਨੂੰ ਇਹ ਵੀ ਪੁੱਛੋ ਨਾ ਜਿਹੜੇ ਕਹਿੰਦੇ ਆ ਇਹਨਾਂ ਨੇ ਪੁੱਛੋ ਜਦੋਂ ਛੇਵੇਂ ਪਾਤਸ਼ਾਹ ਨੇ ਜਦੋਂ ਜੰਗ ਕੀਤੀ ਸੀ ਤੇ ਉਦੋਂ ਅਕਾਲ ਤਖ਼ਤ ਛੱਡ ਕੇ ਹਰਿਮੰਦਰ ਸਾਹਿਬ ਛੱਡ ਕੇ ਬਾਹਰ ਚਲੇ ਗਏ ਸੀ ਉਹ ਬਿਲਕੁਲ ਬਿਲਕੁਲ ਉਹਨਾਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਲੜਾਈ ਨਹੀਂ ਸੀ ਲੜੀ ਨਹੀਂ ਨਹੀਂ ਉਹਨਾਂ ਨੇ ਸਾਰੀ ਗੱਲ ਇਹਨਾਂ ਦੀ ਹੈ ਜੀ ਜਦੋਂ ਆਪਣੀ ਵਾਰੀ ਆਪਣੀ ਹਰ ਗੱਲ ਇਹਨਾਂ ਦਾ ਮਤਲਬ ਆਪਣੇ ਵਾਸਤੇ ਇਹਨਾਂ ਦਾ ਲੌਜਿਕ ਹੋਰ ਹੁੰਦਾ ਵਾ ਤੇ ਦੂਜਿਆਂ ਵਾਸਤੇ ਲੌਜਿਕ ਹੋਰ ਹੁੰਦਾ ਵਾ ਧਿਆਨ ਰੱਖਣ ਵਾਸਤੇ ਛੇਵੇਂ ਪਾਤਸ਼ਾਹ ਠੀਕ ਹੈਗਾ ਉਹਨਾਂ ਨੇ ਕਹਿਤਾ ਤੇ ਜਦੋਂ ਭਿੰਡਰਾਲਾ ਅੰਦਰ ਲੜਦਾ ਪਿਆ ਵਾ ਉਹ ਉਦੋਂ ਨੀ ਛੇਵੇਂ ਪਾਤਸ਼ਾਹ ਦਾ ਹੁਕਮ ਮੰਨਦਾ ਪਿਆ ਉਦੋਂ ਉਹ ਸੰਤ ਸਿਪਾਹੀ ਆ ਇਹਨਾਂ ਦੇ ਦੋਗਲੀਆਂ ਮਤਲਬ ਇਹਨਾਂ ਦੀਆਂ ਬੋਲੀਆਂ ਦੋਗਲੇ ਲੋਕ ਹੈਗੇ ਆ ਨਹੀਂ ਜੀ ਇੱਕ ਨੀ ਹਰੇਕ ਗੱਲ ਦੇ ਉੱਤੇ ਇਹੀ ਕੁਛ ਹੋ ਰਿਹਾ ਸਾਡੇ ਨਾਲ ਹਨਾ ਚਲੋ ਠੀਕ ਆ ਜੀ ਠੀਕ ਹੈ ਵੀਰ ਜੀ ਸਤਿ ਸ੍ਰੀ ਅਕਾਲ ਤੁਸੀਂ ਕਰੋ ਆਪਣਾ ਜੀ ਥੈਂਕ ਯੂ ਜੀ ਥੈਂਕ ਯੂ ਹਾਂਜੀ ਉਹ ਸੀ ਉਹ ਵੀ ਇੱਕ ਦੋ ਮੈਸੇਜ ਆਏ ਹੋਆ ਹਾਂਜੀ ਤੇ ਉਹ ਪਹਿਲਾਂ ਫੋਨ ਆਪਾਂ ਕਰ ਲਈਏ ਠੀਕ ਹੈ ਜੀ ਤੇ ਬਾਅਦ ਵਿੱਚ ਜਿਹੜੀ ਭਾਈ ਰਣਜੀਤ ਸਿੰਘ ਹੋਰਾਂ ਨੇ ਆਉਣਾ ਸਿਡਨੀ ਹਾਂਜੀ ਗੁਰਦੁਆਰੇ ਉਹਦੇ ਬਾਰੇ ਥੋੜੀ ਜਿਹਾ ਡੇਟ ਦਾ ਤਾਂ ਪੱਕਾ ਹੀ ਆ ਜੀ ਉਹਨਾਂ ਦਾ ਹਾਂਜੀ ਵੀ 11 ਤਰੀਕ ਨੂੰ ਮੈਨੂੰ ਲੱਗਦਾ ਸ਼ਨੀਚਰਵਾਰ ਆ 12 ਨੂੰ ਐਤਵਾਰ ਆ ਹਾਂਜੀ 12 ਤੋਂ 19 ਜਾਂ 11 ਤੋਂ 19 ਕੁਛ 8 ਜਾਂ 9 ਦਿਨ ਦਾ ਪ੍ਰੋਗਰਾਮ ਆ ਹਾਂਜੀ ਉਹਨਾਂ ਦਾ ਠੀਕ ਹੈ ਜੀ ਹਾਂਜੀ ਉਹਦੇ ਵਿੱਚ ਜਿਹਨਾਂ ਨੇ ਵੀ ਹੈਗਾ ਨਿਊਜ਼ੀਲੈਂਡ ਤੋਂ ਵੀ ਜਿਹਨਾਂ ਨੇ ਜਾਣਾ ਸੁਣ ਜਾ ਸਕਦੇ ਆ ਉਹ ਹਾਂਜੀ ਤੇ ਆ ਜਿਹੜੀ ਨਿਊਜ਼ੀਲੈਂਡ ਦੇ ਵਿੱਚ ਅਣਖੀਲਾ ਪੰਜਾਬ ਵਾਲਿਆਂ ਨੇ ਇੱਕ ਵੀਡੀਓ ਵੀ ਕੱਢੀ ਆ ਜੀ ਹਾਂਜੀ ਪਹਿਲਾਂ NZ ਪੰਜਾਬੀ ਨਿਊਜ਼ ਦੇ ਉੱਤੇ ਖਬਰ ਵੀ ਲੱਗੀ ਸੀ ਹਾਂਜੀ ਤੇ ਉਹ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਹਿਣ ਨੂੰ ਮੈਂ ਕੀ ਕਹਾਂ ਵੀ ਜਿਹੜਾ ਭੈੜੇ ਤੋਂ ਭੈੜਾ ਸ਼ਬਦ ਮੇਰੇ ਕੋਲ ਆ ਉਹ ਬਕਵਾਸ ਆ ਵੀ ਇਹ ਬੰਦੇ ਬਕਵਾਸ ਕਰ ਰਹੇ ਆ ਨਿਊਜ਼ੀਲੈਂਡ ਚ ਆਉਣ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ ਸਿਰਫ ਅਗਰਾਹੀ ਦਾ ਮਾਧਿਅਮ ਗੱਲ ਕੀ ਹੋਈ ਆ ਜੀ ਲੇਟਲੀ ਹਾਂਜੀ ਇਹਨਾਂ ਲੋਕਾਂ ਨੂੰ ਇਹ ਬੰਦੇ ਚਾਹੁੰਦੇ ਸੀਗੇ ਸਾਂਝੇ ਬਣ ਕੇ ਵਿਚਰਨਾ ਹਾਂਜੀ ਪਰ ਉਹ ਇਹਨਾਂ ਤੋਂ ਕੁਛ ਕਰਤੂਤਾਂ ਇੱਦਾਂ ਦੀਆਂ ਕਰ ਹੋ ਗਈਆਂ ਵੀ ਇਹਨਾਂ ਦਾ ਸਿੱਧਾ ਨਾਂ ਟਕਸਾਲ ਦੇ ਨਾਲ ਧੁੰਮੇ ਦੇ ਨਾਲ ਜੁੜ ਗਿਆ ਹਾਂਜੀ ਠੀਕ ਆ ਹਾਂਜੀ ਜਿਹਦੇ ਵਿੱਚ ਇਹਨਾਂ ਦੇ ਆਪਣੇ ਬੰਦਿਆਂ ਦੇ ਅੰਦਰ ਵੀ ਇਹਨਾਂ ਦਾ ਵਿਰੋਧ ਹੋ ਰਿਹਾ ਬਹੁਤ ਸਾਰਾ ਹਾਂਜੀ ਠੀਕ ਆ ਤੇ ਇਹ ਉਸ ਵਿਰੋਧ ਤੋਂ ਬਚਣ ਦੇ ਲਈ ਹਾਂਜੀ ਇਹ ਇਸ ਗੱਲ ਦੀ ਅਫਵਾਹ ਫੈਲਾ ਰਹੇ ਆ ਆਪਣੇ ਆਪ ਨੂੰ ਢੱਡਰੀਆਂ ਵਾਲਿਆਂ ਨਾਲ ਜੁੜ ਰਹੇ ਆ ਉਹਨੂੰ ਸੱਦ ਰਹੇ ਹਾਂ ਹਾਂਜੀ ਨਹੀਂ ਆਉਣਾ ਨਿਊਜ਼ੀਲੈਂਡ ਦੇ ਵਿੱਚ ਹਾਂ ਨਿਊਜ਼ੀਲੈਂਡ ਦੇ ਵਿੱਚ ਆਉਣ ਲਈ ਕੋਈ ਗੱਲ ਨਹੀਂ ਹੈਗੀ ਭਾਈ ਜੇ ਚਾਹੁੰਦੇ ਆ ਕਰਕੇ ਬਹੁਤ ਸਾਰੇ ਵੀਰ ਹੈਗੇ ਆ ਜਿਹੜੇ ਸਾਂਝੇ ਜਾਂ ਵਿਚਰਦੇ 2-4 ਵੀਰ ਜ਼ਿੰਮੇਵਾਰੀ ਲੈ ਲੈਣ ਹਾਂਜੀ ਠੀਕ ਆ ਹਾਂਜੀ ਉਹ ਸਾਂਝੇ ਹੋ ਕੇ ਕਿਸੇ ਇੱਦਾਂ ਸਾਂਝੀ ਜਗ੍ਹਾ ਤੇ ਕਿਤੇ ਬੁਲਾਇਆ ਜਾ ਸਕਦਾ ਉਹਨਾਂ ਨੂੰ ਜਿਹਦੇ ਨਾਲ ਥੋੜੀ ਜਿਹੀ ਹਿੰਮਤ ਕਰਨੀ ਪੈਣੀ ਆ ਹਾਂਜੀ ਠੀਕ ਆ ਕੰਮ ਥੋੜਾ ਜਿਹਾ ਕਰਨਾ ਪੈਣਾ ਆ ਪੈਸਿਆਂ ਦੀ ਪ੍ਰੋਬਲਮ ਨਹੀਂ ਸਾਰੇ ਕੰਮ ਪੈਸੇ ਨਾਲ ਨਹੀਂ ਹੁੰਦੇ ਸਾਨੂੰ ਇੱਕ ਪਾਸੇ ਹੋ ਕੇ ਚੱਲਣਾ ਪੈਣਾ ਮੈਂ ਕਹਿੰਦਾ ਚਲੋ ਵੈਸੇ ਵੀ ਇੱਕ ਪਾਸੇ ਨਾਮ ਵੀ ਹੋਈਏ ਵੀ ਜੇ ਆਪਾਂ ਉੱਦਾਂ ਵੀ ਨਾ ਭਾਈ ਰਣਜੀਤ ਸਿੰਘ ਹੁਣਾਂ ਨੂੰ ਜਿੱਦਾਂ ਦਾ ਉਹ ਕੰਮ ਕਰ ਰਹੇ ਆ ਜਿਹੜੀਆਂ ਉਹਨੇ ਦੇ ਦਿੱਤੀਆਂ ਜਿਹੜੀ ਆਈਡੀਓਲੋਜੀ ਦੱਸ ਰਹੇ ਆ ਉਹ ਹਾਂਜੀ ਹਾਂਜੀ
ਉਹਨੂੰ ਜੇ ਆਪਾਂ ਇੱਦਾਂ ਵੀ ਆਉਣ ਵਾਲੇ ਸਮੇਂ ਦੀ ਡਿਮਾਂਡ ਸਮਝ ਕੇ ਵੀ ਕਰ ਲਈਏ ਤਾਂ ਜਿਹੜੇ ਸਾਰੇ ਗੁਰਦੁਆਰੇ ਆ ਜੇ ਸਾਂਝੇ ਹੋ ਕੇ ਵੀ ਕਰਨਾ ਚਾਹੁੰਦੇ ਹੋਣ ਤਾਂ ਵੀ ਪਰ ਇਹ ਕੰਮ ਇਮਾਨਦਾਰੀ ਨਾ ਹੋਣੇ ਬੇਈਮਾਨੀ ਨਹੀਂ ਗੱਲ ਇਹ ਆ ਨਾ ਸਾਡੇ ਤਾਂ ਬੰਦੇ ਕੁੱਟ ਕੁੱਟ ਕੇ ਹੱਡਾਂ ਦੇ ਵਿੱਚ ਝੂਠ ਦਾ ਇੱਦਾਂ ਰਚਿਆ ਨਾ ਨਾਲੇ ਸਾਡੇ ਆਗੂ ਜਿਹੜੇ ਨਿਊਜ਼ੀਲੈਂਡ ਵਾਲੇ ਨਾ ਇਹਨਾਂ ਨੂੰ ਤਾਂ ਭਾਵੇਂ ਪੋਰੀ ਪੋਰੀ ਕਰ ਦਿਓ ਜਾਣੀ ਉਹਦੇ ਵਿੱਚੋਂ ਵੀ ਝੂਠ ਨਿਕਲਿਓ ਠੀਕ ਹੈ ਇਹ ਛੱਡ ਨਹੀਂ ਸਕਦੇ ਅਸਲਾ 30 ਸਾਲ ਦਾ ਮੇਰਾ ਤਜਰਬਾ ਹੈ ਜੀ ਜਿਸ ਬੰਦੇ ਨੂੰ ਸ਼ੱਕ ਆ ਉਹਨਾਂ ਨੂੰ ਕਹੋ ਵੀ ਇਹਨਾਂ ਆਗੂਆਂ ਚ ਕੋਈ ਵੀ ਬੰਦਾ ਆਉਣੇ ਸਾਡੇ ਨਾਲ ਮੇਰੇ ਨਾਲ ਫੋਨ ਕਰਕੇ ਗੱਲ ਕਰੇ ਕਿਉਂਕਿ ਇਹ ਬੰਦੇ ਕਹਿੰਦੇ ਕਮਰੇ ਚ ਬੈਠ ਕੇ ਗੱਲ ਕਰ ਸਾਡੇ ਨਾਲ ਠੀਕ ਹੈ ਉੱਥੇ ਨੀ ਉੱਥੇ ਇੱਦਾਂ ਥੋੜੀ ਗੱਲਾਂ ਹੋਣੀਆਂ ਸਾਹਮਣੇ ਕਰੋ ਗੱਲ ਸਰੋਤਿਆਂ ਦੇ ਮੈਂ ਦੱਸ ਦਿੰਦਾ ਠੀਕ ਹੈ ਔਰ ਇੱਕ ਵੀ ਬੰਦਾ ਜਿਹੜੇ ਬੰਦੇ ਗੱਲ ਕਰਦੇ ਕਿਸੇ ਬੰਦੇ ਦਾ ਨਾਂ ਲੈਣ ਵੀ ਸਾਡੇ ਫਲਾਨੇ ਬੰਦੇ ਨਾਲ ਗੱਲ ਹੋਈ ਆ ਵੀ ਢੱਡਰੀ ਵਾਲਿਆਂ ਨੇ ਇੱਥੇ ਆਉਣਾ ਕਿਸੇ ਵੀ ਬੰਦੇ ਦਾ ਨਾਂ ਲੈਣੇ ਠੀਕ ਹੈ ਠੀਕ ਹੈ ਆਪਾਂ ਓਨਰ ਉਹਨੂੰ ਫੋਨ ਕਰਾਂਗੇ ਆਪਾਂ ਉਹਨੂੰ ਪੁੱਛਾਂਗੇ ਵੀ ਤੂੰ ਕਿੱਦਾਂ ਅਥਾਰਟੀ ਬਣ ਗਿਆ ਭਾਈ ਤੂੰ ਕਿੱਦਾਂ ਟਾਈਮ ਦੇ ਦਿੱਤਾ ਹਾਂਜੀ ਚਲ ਲੇਕਿਨ ਇਹ ਢੱਡਰੀਆਂ ਵਾਲਿਆਂ ਦਾ ਨਾਂ ਲੈ ਦੇਣੇ ਹਾਂਜੀ ਠੀਕ ਹੈ ਅਸੀਂ ਉਹਨਾਂ ਨੂੰ ਵੀ ਫੋਨ ਕਰਕੇ ਪੁੱਛਾਂਗੇ ਵੀ ਤੁਸੀਂ ਕਿੱਦਾਂ ਹਾਂ ਕਰ ਦਿੱਤੀ ਇਹਨਾਂ ਨੂੰ ਹਾਂ ਠੀਕ ਹੈ ਇਹ ਚੋਰਾਂ ਦੇ ਕੋਲ ਕਿੱਦਾਂ ਆਉਣ ਲੱਗੇ ਆ ਤੁਸੀਂ ਕਿੱਦਾਂ ਆਜੋਗੇ ਤੁਸੀਂ ਹਾਂਜੀ ਠੀਕ ਹੈ ਨਾ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਠੀਕ ਆ ਉਹ ਆਉਣ ਦੀ ਕੋਈ ਪ੍ਰੋਬਲਮ ਨਹੀਂ ਮੈਂ ਕਹਿੰਦਾ ਉਹਨੂੰ ਸਹੀ ਤਰੀਕੇ ਨਾਲ ਕਰ ਲਓ ਸਾਂਝੇ ਕੋਈ ਇਦਾਂ ਦੋ ਚਾਰ ਬੰਦੇ ਖੜੇ ਕਰ ਲਓ ਗੱਬੇ ਜਿਹੜੇ ਸਾਰਿਆਂ ਨਾਲ ਗੱਲ ਕਰ ਲੈਣ ਹਨਾ ਠੀਕ ਫਿਰ ਫਿਰ ਤੁਸੀਂ ਕਿਸੇ ਤਰੀਕੇ ਨਾਲ ਸੱਦੋ ਉਹਨਾਂ ਠੀਕ ਹੈ ਫੇ ਹੋ ਸਕਦੀ ਹੈ ਜਾਣੀ ਪਰ ਇੱਦਾਂ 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 ਦੀਆਂ ਅਫਵਾਹਾਂ ਨਾ ਫਲਾਓ ਕਪੂਰ ਵਾਲੀ ਗੱਲ ਮੈਂ ਕੱਲ ਲਿਖੀ ਨਾ ਬੇਈਮਾਨੀ ਦੀ ਲੋੜ ਨਹੀਂ ਹੁੰਦੀ ਆਦਤ ਹੁੰਦੀ ਹਾਂ ਬਿਨਾਂ ਗੱਲੋਂ ਮਤਲਬ ਊ ਕਹਿੰਦੇ ਅਸੀਂ ਜਰਨਲਿਸਟ ਆ ਪੱਤਰਕਾਰ ਹਨਾ ਵੀ ਅਸੀਂ ਸੱਚ ਬੋਲ ਰਹੇ ਧਾਰਮਿਕ ਵੀ ਕੱਲੀ ਉਹਦੀ ਨੀ ਪਿੱਛੇ ਧਰਮ ਜਿਹੜਾ ਸਾਰਾ ਗੁਰਦੁਆਰਾ ਖੜਾ ਵਾਹੀ ਗੁਰਦੁਆਰਾ ਜਿੰਨੇ ਧਾਰਮਿਕ ਬੰਦੇ ਆ ਝੂਠ ਬੋਲਣਗੇ ਇਹਨੂੰ ਡਰ ਹੀ ਨੀ ਲੱਗਦਾ ਰੇਡੀਓ ਤੇ ਆ ਕੇ ਦੱਸਣ ਸਾਨੂੰ ਤਾਂ ਕਿ ਉਸੇ ਵੇਲੇ ਉਹਦਾ ਨਾਂ ਲੈ ਦੇਣ ਅਸੀਂ ਮੈਂ 5 ਮਿੰਟ ਦੇ ਵਿੱਚ ਨੰਬਰ ਪਤਾ ਕਰ ਲਉ ਦੁਨੀਆਂ ਚੋਂ ਜਿਹੜੇ ਮਰਜ਼ੀ ਬੰਦੇ ਦਾ ਨਾਂ ਲੈ ਦੇਣ ਠੀਕ ਅਮਰੀਕਾ ਕੈਨੇਡਾ ਇੰਡੀਆ ਦੇ ਵਿੱਚੋਂ ਠੀਕ 5 ਮਿੰਟ ਦੇ ਵਿੱਚ ਮੈਂ ਉਹਦਾ ਨੰਬਰ ਮੈਂ ਪਤਾ ਕਰ ਲੂੰਗਾ ਕਿੱਥੋਂ ਅਸੀਂ ਇੱਥੇ ਇੱਥੋਂ ਫੋਨ ਲਾ ਲੈਣਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਓ ਤੇ ਸਾਡੇ ਨਾਲ ਦੋਹਾਂ ਲਾਈਨਾਂ ਤੇ ਸਰੋਤੇ ਆ ਜੀ 0107 ਦੇ ਉੱਤੇ ਹੈਗੇ ਜੀ ਤੁਸੀਂ ਹਾਂ ਸਤਿ ਸ੍ਰੀ ਅਕਾਲ ਆਉਣੇ ਰਹੋ ਜੀ ਤੁਸੀਂ ਹਾਂਜੀ ਭਾਜੀ ਹਾਂਜੀ ਗੱਲ ਕਰਕੇ ਭਾਜੀ ਹੋਣੀ ਪਹਿਲਾਂ ਕਿ ਵੀ ਆਪਣੇ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਤੇ ਲੱਡੂ ਮੁੰਡੇ ਹੈ ਨਾ ਹਾਂਜੀ ਤੇ ਭਾਜੀ ਭਾਜੀ ਪਿੱਛੇ ਜਲੰਧਰ ਮੈਂ ਸਿਟੀ ਤੋਂ ਬਿਲੋਂਗ ਕਰਦਾ ਭਾਜੀ ਗੱਲ ਸਹੀ ਹੈ ਬਿਲਕੁਲ ਆਹ ਕਿ ਵੀ ਵਾਕਈ ਹਾਲੇ ਦੁਨੀਆਂ ਨੂੰ ਇੰਨਾ ਨਹੀਂ ਪਤਾ ਕਿ ਵੀ ਹੌਲੀ ਹੌਲੀ ਜਿੱਦਾਂ ਪਤਾ ਲੱਗੇ ਕਿਉਂਕਿ ਉਹਦੇ ਮੀਡੀਆ ਦਾ ਵੀ ਇੰਨਾ ਜ਼ੋਰ ਨਹੀਂ ਸੀਗਾ ਹਨਾ ਜੀ ਤੇ ਪਰ ਲੱਡੂ ਵਾਕਈ ਵੰਡੇ ਆਪਣੇ ਆਪਣੇ ਲੋਕਾਂ ਨੇ ਤਾਂ ਵੀ ਜ਼ਿਆਦਾ ਜਿੰਨਾ ਮਨਾਏ ਜੀ ਉਹਨੂੰ ਕੋਈ ਸ਼ੱਕ ਨਹੀਂ ਜੀ ਉਹਦੇ ਬਾਰੇ ਅਸੀਂ ਜਾਣਦੇ ਹਾਂ ਅਸੀਂ ਵਿੱਚੋਂ ਵਿਚਰ ਕੇ ਆਏ ਹਾਂ ਨਿਊਜ਼ੀਲੈਂਡ ਦਾ ਤਵਾਰ ਕਰਦੇ ਆ ਨਾ ਮੈਂ ਨੀ ਕਹੂੰਗਾ ਪਰ ਨਾ ਮੈਨੂੰ ਕੋਈ ਸਾਰਾ ਨਿਊਜ਼ੀਲੈਂਡ ਜੀਨ ਦਾ ਅੱਗ ਸਾੜ ਦੇਵੇ ਜੋ ਮੈਂ ਹਾਲਾਤ ਇੱਥੇ ਨਿਊਜ਼ੀਲੈਂਡ ਦੇਖੇ ਆ ਜਿੰਨੇ ਜਿੱਤੇ ਉਹ ਚ ਪੱਧਰੀ ਦੇ ਦਮਾਲਿਆਂ ਵਾਲੇ ਖੰਡ ਕੀਰਤਨੀਆਂ ਟਕਸਾਲੀਏ ਹੋਰ ਸਤਵੰਤ ਦੇ ਸੱਜਣ ਸਾਰੇ ਨਿਊਜ਼ੀਲੈਂਡ ਇਕੱਠਾ ਮੈਨੂੰ ਜੀਨਾ ਅੱਗ ਨੂੰ ਸਾੜ ਦਿਓ ਬੇਸ਼ੱਕ ਮੈਂ ਇਹਨਾਂ ਸਿੱਖਾਂ ਨੂੰ ਇਤਵਾਰ ਨਹੀਂ ਕਰੂੰਗਾ ਮੇਰੀ ਸ਼ਰਤ ਆ ਪਰਿਵਾਰ ਕੋਈ ਛਾੜ ਦੇਵੇ ਹਰੇਕ ਗੱਲ ਚ ਮੈਂ ਇੱਥੇ ਵਿਚਾਲਿਆ ਇੱਥੇ ਸੱਚ ਨਹੀਂ ਹੈਗਾ ਬੇਸਿਕਲੀ ਹੋ ਸਕਦਾ ਸਭ ਕੁਝ ਅੱਖੀ ਦੇਖਿਆ ਮੈਨੂੰ ਇਹ ਨੀ ਪਤਾ ਹੁਣ ਕਿਸ ਵਿਸ਼ੇ ਤੇ ਗੱਲ ਕਰਨੀ ਆ ਠੀਕ ਹੈ ਪਰ ਆਪਾਂ ਕਰ ਲਈਏ 8 ਕਾਲਾਂ ਜਿਹੜੀਆਂ ਉਹ ਮਿਸ ਹੋਈਆਂ ਜਦੋਂ ਆਪਣੀ ਗੱਲ ਚੱਲਦੀ ਸੀ ਠੀਕ ਹੈ ਠੀਕ ਆ ਉਹ ਆਪਾਂ ਦੇਖ ਲਾਂਗੇ ਕਿੰਨੇ ਹੁਣ ਸਾਨੂੰ ਚੱਕਰ ਹੀ ਪੈ ਜਾਂਦਾ ਜੀ ਜਦੋਂ ਪ੍ਰੋਗਰਾਮ ਸ਼ੁਰੂ ਹੁੰਦਾ ਉਦੋਂ ਟਾਈਮ ਸਾਡੇ ਕੋਲ ਜ਼ਿਆਦਾ ਹੀ ਹੁੰਦਾ ਹਾਂਜੀ ਉਦੋਂ ਗੱਲ ਨਹੀਂ ਉਦੋਂ ਨਹੀਂ ਫੋਨ ਆਉਂਦਾ ਕੋਈ ਤੇ ਬਾਅਦ ਵਿੱਚ ਹੁਣ ਸਿਰਫ ਅੱਧਾ ਘੰਟਾ ਸਾਡੇ ਕੋਲ ਹੈਗਾ ਪੂਰਾ ਅੱਧਾ ਘੰਟਾ ਹੀ ਹੈ ਹਨਾ ਤੇ ਆਪਾਂ ਕੋਈ ਗੱਲ ਨਹੀਂ ਜਿੱਦਾਂ ਵੀ ਸਾਡੇ ਕੋਲ ਸਮਾਂ ਹੁੰਦਾ ਆ ਜਿੰਨਾ ਕੁ ਉਹ ਆਪਾਂ ਕੋਸ਼ਿਸ਼ ਕਰ ਲਾਂਗੇ ਗੱਲ ਕਰਨ ਦੀ ਤੇ ਜਿਨ੍ਹਾਂ ਨੇ ਨਾ ਫੋਨ ਚੱਕਿਆ ਉਹਨਾਂ ਦੀ ਆਪਣੀ ਹੈਲੋ ਜੀ ਹੈਲੋ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਤੁਹਾਡਾ ਮੈਸੇਜ ਆਇਆ ਸੀਗਾ ਜੀ ਹੈਲੋ ਜੀ ਮੈਂ ਰੇਡੀਓ ਵਿਰਸਾ ਤੋਂ ਹਰਨੇਕ ਸਿੰਘ ਬੋਲਦਾ ਤੁਹਾਡਾ ਮੈਸੇਜ ਆਇਆ ਜਾਂ ਤਾਂ ਉਹਨਾਂ ਨੂੰ ਪਤਾ ਨੀ ਲੱਗਾ
ਕਿਰਪਾ ਪ੍ਰਤੀਕਸ਼ਾ ਕੀਜੀਏ। ਚਲੋ ਜੀ, ਪ੍ਰਤੀਕਸ਼ਾ ਵੀ ਆਪਾਂ ਕਰ ਲੈਣੇ ਆ, ਪਰ ਬੇਨਤੀ ਆ ਵੀਰ ਨੂੰ ਵੀ ਤੁਸੀਂ ਸਾਨੂੰ ਇੰਨਾ ਚਿਰ ਨਾ ਉਡੀਕ ਕਰਾਇਓ। ਹੈਲੋ ਜੀ, ਚਲੋ 0107 ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭਾਜੀ, ਮੈਂ ਪਰਵਿੰਦਰ ਸਿੰਘ ਬੋਲਦਾ ਇੱਥੋਂ, ਆਸਟ੍ਰੇਲੀਆ ਤੋਂ। ਹਾਂਜੀ। ਤੇ ਪਿੱਛੇ ਮੇਰਾ ਜਿਹੜਾ ਡਿਸਟ੍ਰਿਕਟ ਹੈਗਾ ਉਹ ਹੁਸ਼ਿਆਰਪੁਰ ਹੈ, ਟਾਂਡੇ ਦੇ ਕੋਲ, ਪਿੰਡ ਸਲਿੰਬਰ। ਠੀਕ ਹੈ। 63 ਸਾਲ ਮੇਰੀ ਉਮਰ ਹੈ। ਠੀਕ ਹੈ ਜੀ। ਹਾਂਜੀ। ਤੇ ਤੁਹਾਡਾ ਜਿਹੜਾ ਰੇਡੀਓ ਵਿਰਸਾ ਪ੍ਰੋਗਰਾਮ ਹੈ, ਇਹ ਮੇਰੇ ਖਿਆਲ ਮੈਨੂੰ ਇੱਕ ਮਹੀਨਾ ਹੋਇਆ ਸੁਣਦੇ ਨੂੰ, ਜਦੋਂ ਮੈਂ ਨਿਊਜ਼ ਪੜ੍ਹੀ ਕਿ ਕੋਈ ਮਿਸਟਰ ਨੇਕੀ ਨੂੰ ਮਤਲਬ ਕੀਤਾ ਹੈ, ਪੰਥ ਚ ਛੇਕਿਆ ਗਿਆ। ਤੇ ਮੈਂ ਵੈਸੇ ਮੈਨੂੰ ਕਿਰਸਟੀ ਜੀ ਮਤਲਬ ਕੌਣ ਆ ਹਰਨੇਕ ਸਿੰਘ ਨੇਕੀ ਤੇ ਉਹਨੇ ਕੀਤਾ ਕੀ ਹੈ, ਹਨਾ। ਤੇ ਉਹ ਮੈਂ ਤੁਹਾਡੀ ਨਿਊਜ਼ ਪੜ੍ਹੀ, ਉੱਥੋਂ ਪੜ੍ਹ ਕੇ ਫਿਰ ਮੈਂ ਸੁਣਿਆ, ਮੈਂ ਕਿਹਾ ਚਲੋ ਰੇਡੀਓ ਸੁਣ ਕੇ ਦੇਖੀ ਵੀ ਕੀ ਗੱਲਾਂ ਕਰਦੇ ਉੱਥੇ, ਹਨਾ। ਹਾਂਜੀ। ਭਾਜੀ, ਜਿਹੜੀ ਮੈਂ ਇੱਕ ਚੀਜ਼ ਤੇ, ਚਲੋ ਠੀਕ ਹੈ, ਜੋ ਵੀ ਤੁਸੀਂ ਡਿਸਕਸ ਕਰਦੇ ਪਏ ਹੋ ਮਤਲਬ ਇਤਿਹਾਸ ਦੇ ਵਿੱਚ ਪਿੱਛੇ ਜੋ ਵੀ ਉਹਦੇ ਚ ਹੋਇਆ, ਜੋ ਵੀ ਲਿਖਿਆ ਗਿਆ, ਜੋ ਵੀ ਲੋਕਾਂ ਨੇ ਕੀਤਾ ਜਾਂ ਬੋਲਿਆ, ਹਨਾ, ਜਾਂ ਕੁਛ ਵੀ ਹੋਇਆ, ਮਤਲਬ ਦੁਨੀਆਂ ਤੇ ਇੰਨੇ ਧਰਮ ਨੇ, ਇੰਨੀਆਂ ਸੰਸਥਾਵਾਂ ਨੇ, ਹਰ ਧਰਮ ਦੇ ਵਿੱਚ ਮੌਕੇ ਦੇ ਹਿਸਾਬ ਦੇ ਨਾਲ ਲਿਟਰੇਚਰ ਦੇ ਵਿੱਚ ਉਸ ਸਮਕਾਲੀਆਂ ਨੇ ਮਤਲਬ ਕੁਛ ਚੀਜ਼ਾਂ ਚੰਗੀਆਂ ਲਿਖੀਆਂ, ਕੁਝ ਗਲਤ ਲਿਖੀਆਂ, ਕੁਝ ਸਹੀ ਲਿਖੀਆਂ, ਹਨਾ। ਪੋਸੀਬਲ ਹੈ ਜੀ। ਮੈਂ ਇੱਕ ਮਹੀਨੇ ਦਾ ਜਿਹੜਾ ਮੇਰਾ ਐਕਸਪੀਰੀਅੰਸ ਇਹ ਰਿਹਾ ਹੈ ਕਿ ਤੁਹਾਡੇ ਨਾਲ ਜਿੰਨੇ ਵੀ ਸਰੋਤੇ ਜੁੜਦੇ ਨੇ ਨਾ, ਹਾਂਜੀ, ਹਨਾ, ਮੈਂ ਸੁਣਿਆ ਉਹ ਤੁਹਾਡੇ ਮਤਲਬ ਨਾਲ ਮਤਲਬ ਉਹ ਖਬਰਾਂ ਕੱਢ ਕੇ ਲਿਆਂਦੇ ਪਏ ਨੇ ਜਾਂ ਉਹ ਚੀਜ਼ਾਂ ਕੱਢ ਕੱਢ ਕੇ ਟੀਵੀ ਤੇ ਡਿਸਕਸ ਕਰਦੇ ਨੇ ਤੁਹਾਡੇ ਨਾਲ, ਇੱਕ ਸੋਰੀ, ਹਾਂਜੀ, ਜਿਹੜੀਆਂ ਮੈਂ ਤਾਂ ਆਪਣੀ 63 ਸਾਲ ਦੀ ਉਮਰ ਚ ਨਹੀਂ ਸੁਣੀਆਂ, ਹਨਾ, ਮਤਲਬ ਜੇ ਉਹ ਮੈਂ ਨੀ ਸੁਣੀਆਂ ਤੇ ਮੈਂ ਸੁਣਦਾ ਵੀ ਕਈਆਂ ਲੋਕਾਂ ਨੇ ਚੀਜ਼ਾਂ ਨਹੀਂ ਸੁਣੀਆਂ ਹੋਈਆਂ ਕਿ ਮਾਤਾ ਕੋਲਾਂ ਦਾ ਇਹ ਸੀ ਜਾਂ ਭਾਈ ਸੰਤੋਖ ਸਿੰਘ ਉਹਨੇ ਜਿਹੜਾ ਹੈਗਾ ਵੀ ਜੋ ਵੀ ਤੁਸੀਂ ਬੋਲਦੇ ਹੋ ਨਾ, ਉਹਨਾਂ ਨੇ ਇਹ ਲਿਖਿਆ ਇਤਿਹਾਸ ਦੇ ਵਿੱਚ ਜਾਂ ਵੀ ਲਿਖਿਆ, ਹਨਾ, ਉਹ ਚੀਜ਼ਾਂ ਮਤਲਬ ਨੈਗੇਟਿਵਿਟੀ ਜਿਹੜੀ ਉਹ ਜ਼ਿਆਦਾ ਬਾਹਰ ਆ ਰਹੀ ਹੈ ਜਾਂ ਉਹ ਗੱਲਾਂ, ਕਿਉਂਕਿ ਹਰ ਲਿਟਰੇਚਰ ਦੇ ਵਿੱਚ ਮਾੜੀਆਂ ਗੱਲਾਂ ਹੈਗੀਆਂ, ਜਦੋਂ ਇੰਗਲਿਸ਼ ਚ ਮਤਲਬ ਬਲੂ ਫਿਲਮ ਬਣਦੀਆਂ ਨੇ ਤੇ ਲੋਕੀ ਉਹਨੂੰ ਡਿਸਕਸ ਥੋੜੀ ਕਰਦੇ ਆ, ਉਹਨੂੰ ਤਾਂ ਦੱਬ ਕੇ ਰੱਖ, ਜਿਨ੍ਹਾਂ ਨੇ ਉਹ ਅਡਾਪਟ ਕਰਨੀਆਂ ਨੇ ਉਹ ਬੰਦੇ ਦਾ, ਉਹਨੂੰ ਦੱਬ ਕੇ ਰੱਖ, ਉਹਨੂੰ ਤਾਂ ਲੁਕੋ ਕੇ ਰੱਖਦੇ ਆ ਮਾੜੀਆਂ ਗੱਲਾਂ, ਉਹਨੂੰ ਤਾਂ ਲੁਕੋ ਕੇ ਰੱਖਦੇ ਆ ਨਾ, ਉਹਨੂੰ ਤਾਂ ਉਹਨੂੰ ਲੁਕੋ ਕੇ ਰੱਖਦੇ ਆ, ਹਨਾ, ਚਾਹੀਦੀਆਂ ਆਪਾਂ ਮਤਲਬ, ਹਾਂਜੀ, ਮਤਲਬ ਸਾਡੇ ਮਤਲਬ ਜਿਹੜਾ ਸਿੱਖ ਧਰਮ ਹੈ, ਮਤਲਬ ਜਿੱਦਾਂ ਆਪਾਂ ਹੁਣ ਹਿੰਦੂ ਧਰਮ ਹੈ ਜਾਂ ਸਿੱਖ ਜਾਂ ਕ੍ਰਿਸਚਨ ਧਰਮ ਹੈ ਜਾਂ ਮੁਸਲਮਾਨ ਧਰਮ ਹੈ, ਹਨਾ, ਮਤਲਬ ਕੰਪੈਰੇਟਿਵਲੀ ਅਸੀਂ ਥੋੜੇ ਜਿਹੇ ਲੋਕ ਹਾਂ, ਛੋਟੇ ਲੋਕ, ਹਨਾ, ਪਰ ਜਿੰਨੀਆਂ ਕੰਟਰੋਵਰਸੀ ਸਾਡੇ ਵਿੱਚ ਉੱਠਦੀਆਂ ਨੇ, ਮੈਂ ਅਸੀਂ ਕਦੀ ਕਿਸੇ ਟੀਵੀ ਸਟੇਸ਼ਨ ਤੋਂ ਮੈਂ ਨੀ ਦੇਖਿਆ ਵੀ ਕਿਸੇ ਨੇ ਰਮਾਇਣ ਦੇ ਬਾਰੇ ਚ ਕਦੀ ਕਿੰਨਾ ਦੀ ਕੰਟਰੋਵਰਸੀ ਰਿਲੀਜ਼ ਕੀਤੀ ਹੋਈ, ਭਾਵੇਂ ਉਹ ਮਿਥ ਨੇ, ਭਾਵੇਂ ਉਹ ਰਿਐਲਿਟੀ ਹੈ, ਭਾਵੇਂ ਕੁਛ ਵੀ, ਹਨਾ, ਕਿ ਕਿਸੇ ਨੇ ਉੱਤੇ ਇੱਕ ਪਰਟੀਕੁਲਰ ਚੈਨਲ ਸ਼ੁਰੂ ਕਰਤਾ ਹੋਵੇ ਤੇ ਅਸੀਂ ਤੇ ਜੀ ਹਿੰਦੂ ਧਰਮ ਦੇ ਬਾਰੇ ਇਹ ਮਾੜੀਆਂ ਗੱਲਾਂ ਕੱਢ ਕੱਢ ਕੇ ਉਹਨੂੰ ਗਲਤ ਸਾਬਤ ਕਰਨਾ, ਹਨਾ, ਲੇਕਿਨ ਇੱਕ ਸਾਡੇ ਸਿੱਖ ਧਰਮ ਦੇ ਉੱਤੇ ਅਸੀਂ ਹੀ ਸਾਡੇ ਹੀ ਲੋਕ ਹੁੰਦੇ ਨੇ ਜਿਹੜੇ ਮਤਲਬ ਏਦਾਂ ਦੀਆਂ ਕੰਟਰੋਵਰਸੀਆਂ ਮਤਲਬ ਰੇਜ਼ ਹੁੰਦੀਆਂ, ਭਾਵੇਂ ਵਿੱਚ ਉੱਠ ਕੇ ਨਿਰੰਕਾਰੀ ਸ਼ੁਰੂ ਹੋ ਗਏ ਜਾਂ ਸਹਿਜਧਾਰੀ ਸ਼ੁਰੂ ਹੋ ਗਏ ਜਾਂ ਜਿੰਨੇ ਵੀ ਸ਼ੁਰੂ ਹੋ ਗਏ, ਹਨਾ, ਮਤਲਬ ਇੰਨੀ ਨੈਗੇਟਿਵਿਟੀ ਜਿਹੜੀ ਉਹ ਕਰਨੀ, ਮਤਲਬ ਸਿੱਖ ਧਰਮ ਦੇ ਵਿੱਚ ਮਾੜੀਆਂ ਗੱਲਾਂ ਲੋਕਾਂ ਨੇ ਕੀਤੀਆਂ ਉਸ ਟਾਈਮ ਦੇ ਲੋਕਾਂ ਨੇ ਆਪਣੇ ਇੰਟਰਸਟ ਦੇ ਲਈ ਉਹਨੂੰ ਆਪਾਂ ਛੱਡ ਦਈਏ, ਜਿੱਦਾਂ ਜੇ ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰ ਹੋ ਜਾਵੇ, ਦਰਦ ਹੋਣ ਲੱਗ ਪਵੇ ਉਹਦੇ, ਤੇ ਤੁਸੀਂ ਉਹਦਾ ਇਲਾਜ ਤਾਂ ਕਰੋਗੇ ਨਾ ਕੁਛ ਉਹਦੇ ਲਈ, ਵੀ ਆਹ ਪ੍ਰੋਬਲਮ ਕਾਹਤੇ ਆ ਯਾਰ, ਵੀ ਹਾਏ ਹਾਏ ਤਾਂ ਸੌਂਦਾ ਨੀ ਬਜ਼ੁਰਗ ਰਾਤ ਨੂੰ, ਹੁਣ ਡਾਕਟਰ ਦੇ ਜਾਵੋ ਉਹ ਕਹਿਣ ਪਏ ਇਹਦੇ ਪਿੱਤੇ ਚ ਪੱਥਰੀ ਆ ਜਾਂ ਇਹਦੇ ਪੇਟ ਦੇ ਵਿੱਚ ਕੈਂਸਰ ਆ, ਆਪਰੇਸ਼ਨ ਕਰਨਾ ਪੈਣਾ, ਹਨਾ, ਇਹਦੀ ਕਿਡਨੀ ਫੇਲ ਹੋ ਗਈ ਆ, ਹਨਾ, ਸਾਨੂੰ ਬਲੱਡ ਵੀ ਚਾੜਨਾ ਪੈਣਾ, ਤੁਸੀਂ ਉੱਥੇ ਕਦੇ ਨੀ ਕਹੋਗੇ ਵੀ ਯਾਰ ਤੂੰ ਸਾਰਾ ਕੁਛ ਨੈਗੇਟਿਵ ਕਾਹਤੇ ਕਰੀ ਜਾਂਦਾ, ਗੁਆਂਢੀਆਂ ਇੱਕ ਮਿੰਟ ਮੇਰੀ ਸਮਝਦੇ ਹੁੰਦੇ ਵੀ ਤੁਸੀਂ ਸਵਾਲ ਨਾ ਕਰਦੇ, ਵੀ ਗੁਆਂਢੀਆਂ ਦਾ ਬਜ਼ੁਰਗ ਬੜਾ ਸੋਹਣਾ ਆ, ਤੁਸੀਂ ਸਾਡੇ ਬਜ਼ੁਰਗ ਨੂੰ ਸਾਰਾ ਕੁਛ ਤੂੰ ਇੱਦਾਂ ਕਹੀ ਜਾਂਦਾ ਗਲਤ, ਹੁਣ ਸਵਾਲ ਇਹ ਆ ਵੀ ਜਿਹੜੀ ਗੱਲ ਉਹ ਕਹਿ ਰਿਹਾ ਆ ਕੀ ਉਹ ਠੀਕ ਆ ਜਾਂ ਨਹੀਂ, ਜਿਹੜੇ ਤੁਹਾਡੇ ਵਰਗੇ ਪੜ੍ਹੇ ਲਿਖੇ ਆ ਨਾ, ਜਿਹੜੇ
ਉਹਨਾਂ ਨੇ ਬੜੀ ਵਧੀਆ ਜ਼ਿੰਦਗੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਵੀ ਜੀ ਰਹੇ ਸੀ। ਜਦੋਂ ਨਾ ਤੁਸੀਂ ਸੈਕੰਡ ਵਰਲਡ ਵਾਰ ਨੂੰ ਪੜ੍ਹਦੇ ਆ ਤੇ ਯਹੂਦੀਆਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਸੀ ਜਰਮਨ ਦੇ ਵਿੱਚ ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਸਾਨੂੰ ਤਾਂ ਕੁਛ ਵੀ ਨਹੀਂ ਕਹਿੰਦਾ ਹਿਟਲਰ। ਹੁਣ ਜੇ ਜੇ ਤੁਸੀਂ ਕਿਉਂਕਿ ਤੁਹਾਡਾ ਸਰਦਾ ਆ ਤੁਸੀਂ ਚਾਹੁੰਦੇ ਆ ਵੀ ਇੱਦਾਂ ਬੜੇ ਵਧੀਆ ਅਸੀਂ ਆਏ ਅਸੀਂ ਗੁਰਦੁਆਰੇ ਸ਼ਾਂਤੀ ਨਾਲ ਜਾਈਏ ਕੋਈ ਗੱਲ ਨਾ ਹੋਵੇ ਤੁਹਾਨੂੰ ਪ੍ਰੋਬਲਮ ਥੋੜੀ ਆਉਂਦੀ ਆ ਗੁਰਦੁਆਰੇ ਜਾਂਦੇ ਨੂੰ ਕੋਈ ਨਹੀਂ ਨਾ ਜਿੰਨਾ ਕੋਈ ਜਿੰਨਾ ਕੋਈ ਦਿਮਾਗ ਦੇ ਤੌਰ ਤੇ ਬਿਲਕੁਲ ਚਤੰਤਰ ਆ ਨਾ ਹਾਂਜੀ ਠੀਕ ਆ ਜਿੰਨਾ ਚਿੰਤਕ ਆ ਹਾਂਜੀ ਉਨੀ ਉਹਨੂੰ ਪ੍ਰੋਬਲਮ ਦਿਸ ਰਹੀ ਹੈ ਜਦੋਂ ਪ੍ਰੋਬਲਮ ਬਾਰੇ ਗੱਲ ਕਰਦਾ ਅਗਲੇ ਛਬੀਲ ਲਾਉਂਦੇ ਆ ਮੂਹਰੇ ਤੇ ਤੁਹਾਡੇ ਅਰਗੇ ਗੱਭਿਓ ਸਰਪੰਚ ਬਣ ਕੇ ਉੱਠ ਖੜਦੇ ਹੋ ਕਹਿੰਦੇ ਇਹ ਗੱਲਾਂ ਕਿਉਂ ਕਰੀ ਜਾਂਦੇ ਆ। ਸ਼ਾਂਤੀ ਵੀਰਾ ਉਨਾ ਚਿਰ ਆ ਜਿੰਨਾ ਚਿਰ ਉਹਨਾਂ ਦੀ ਗੁੰਡਾਗਰਦੀ ਝੱਲਦੇ ਆ ਔਰ ਮੁਬਾਰਕ ਹੋਵੇ ਤੁਹਾਨੂੰ ਤੁਸੀਂ ਝੱਲੀ ਜਾਓ ਤੁਹਾਨੂੰ ਉਹ ਤੁਹਾਡੀ ਬਹੁਤ ਵੱਡੀ ਗਲਤੀ ਆ ਜਿਹੜਾ ਤੁਸੀਂ ਰੇਡੀਓ ਸੁਣ ਲੱਗੇ ਆ ਅੱਗੇ ਤੋਂ ਹੋਰ ਕੁਛ ਕਰੋ। ਰੇਡੀਓ ਕਿਸੇ ਬੰਦੇ ਨੂੰ ਮਜਬੂਰ ਨਹੀਂ ਕਰਦਾ ਨਹੀਂ ਨਹੀਂ ਮੇਰੀ ਗੱਲ ਸੁਣ ਲਓ ਪਹਿਲਾਂ ਮੇਰੀ ਗੱਲ ਸੁਣ ਲਓ ਰੇਡੀਓ ਕਿਸੇ ਬੰਦੇ ਨੂੰ ਮਜਬੂਰ ਨਹੀਂ ਕਰਦਾ ਵੀ ਤੇਰੀ ਇਹ ਖੁਰਾਕ ਜ਼ਰੂਰੀ ਆ। ਤੁਸੀਂ ਅਕਸਰ ਐਪ ਡਾਊਨਲੋਡ ਕੀਤੀ ਹੋਊਗੀ ਕਿਤੇ ਨਾ ਕਿਤੇ ਆਪਣਾ ਇੰਟਰਨੈਟ ਲਾਉਂਦੇ ਹੋਗੇ ਕਾਹਤੇ ਲਾਉਂਦੇ ਆ ਤੁਸੀਂ ਤੁਸੀਂ ਸ਼ਾਂਤੀ ਦੇ ਨਾਲ ਜੀਓ ਜੇ ਮੁਬਾਰਕ ਤੁਹਾਨੂੰ ਮੁਬਾਰਕ ਹੋਵੇ ਜੇ ਇਹੋ ਜਿਹਾ ਜੀਵਨ ਤੁਹਾਨੂੰ ਚੰਗਾ ਲੱਗਦਾ ਜੀਓ ਸਾਨੂੰ ਨਹੀਂ ਲੱਗਦਾ ਗੁਰੂ ਦੇ ਨਾਂ ਦੇ ਉੱਤੇ ਗੁਰੂ ਦੇ ਨਾਂ ਤੇ ਫੀਮ ਮੜ ਦਿੱਤੀ ਇੰਨੇ ਵਿਆਹ ਮੜ ਦਿੱਤੇ ਇੰਨਾ ਗੰਦ ਮੜ ਦਿੱਤਾ ਅਸੀਂ ਕਿਉਂ ਜਰ ਲਈਏ ਉਹਨੂੰ। ਮੁਰਦਾਹਟ ਫਲਾਉਣੀ ਚਾਹੁੰਦੇ ਆ ਤੁਸੀਂ ਕਹਿੰਦੇ ਆ ਚੰਗੀਆਂ ਚੰਗੀਆਂ ਕੀ ਕਰੀਏ ਧੁੰਮੇ ਨੇ ਇੰਨਾ ਅੰਮ੍ਰਿਤ ਸੰਚਾਰ ਕਰਾਇਆ ਉਹ ਗੱਲ ਕਰੀਏ ਅਸੀਂ ਹੁਣ ਛਬੀਲ ਲੱਗੀ ਆ ਉਹਦੇ ਵਿੱਚ ਛਬੀਲ ਲੱਗੀ ਆ ਧੁੰਮਾ ਤੇ ਕੱਲਾ ਕੁਛ ਨੀ ਕਰ ਸਕਦਾ ਨਾ ਇੱਕ ਧੁੰਮਾ ਕੱਲਾ ਕੁਛ ਨੀ ਕਰ ਸਕਦਾ ਜੇ ਅਸੀਂ ਮਤਲਬ ਲੋਕਾਂ ਨੂੰ ਮਤਲਬ ਇਸ ਪਾਸੇ ਜਾਗਰੂਕ ਕਰੀਏ ਕਿ ਆਪਾਂ ਆਪ ਉਸ ਚੀਜ਼ ਨੂੰ ਪੜ੍ਹੀਏ। ਤੁਸੀਂ ਕੀਤਾ ਕੁਛ ਮਤਲਬ ਆਪਾਂ ਆਸ ਜੀ ਨੂੰ ਤੁਸੀਂ ਕੁਛ ਕੀਤਾ ਹੁਣ ਤੱਕ ਕਿੰਨਿਆਂ ਨੂੰ ਜਾਗਰੂਕ ਕੀਤਾ ਤੁਸੀਂ? ਨਹੀਂ ਮੈਂ ਤੇ ਆਪਣੇ ਆਪ ਤੇ ਜਿੱਦਾਂ ਮਤਲਬ ਜੇ ਮੈਂ ਕਹਾਂ ਕਿ ਮੈਂ ਆਪਣੀ ਲਾਈਫ 100 ਕਿਤਾਬਾਂ ਪੜ੍ਹਨੀਆਂ ਤੇ ਮੈਂ 50 ਪੜ੍ਹਨੀਆਂ ਨੇ ਕਿਉਂ ਜਿਵੇਂ ਸ਼ੁਰੂ ਕੀਤੀ ਹੈ। ਤੁਸੀਂ ਕਿੰਨਿਆਂ ਨੂੰ ਜਾਗਰੂਕ ਕਿੰਨਿਆਂ ਨੂੰ ਕੀਤਾ? ਤੁਸੀਂ ਮੈਂ ਵਿਚਾਰਦਾ ਹਾਂ ਨਾ ਤੁਸੀਂ ਕਿੰਨਿਆਂ ਨੂੰ ਜਾਗਰੂਕ ਕੀਤਾ ਕਿੰਨਿਆਂ ਨੂੰ ਜਾਗਰੂਕ ਕੀਤਾ? ਮੈਂ ਜਿਸ ਬੰਦੇ ਜਿੱਦਾਂ ਤੁਹਾਡੇ ਨਾਲ ਮੈਂ ਗੱਲ ਕਰਦਾ ਪਿਆ ਵਾਂ ਇੱਦਾਂ ਮੈਂ ਹਰ ਇੱਕ ਨਾਲ ਹੀ ਗੱਲ ਕਰਦਾ ਵਾਂ ਕਿ ਸਾਨੂੰ ਜਿਹੜੀ ਕਿਸੇ ਵੀ ਨੈਗੇਟਿਵ ਗੱਲ ਨੂੰ ਇੰਨੇ ਉੱਪਰ ਲੈ ਕੇ ਨਹੀਂ ਆਣੀ ਚਾਹੀਦੀ। ਕੋਈ ਨੈਗੇਟਿਵਿਟੀ ਹੈਵੀ ਹੋ ਜੇ ਤੇ ਚੰਗੀ ਗੱਲ ਪਿੱਛੇ ਛੁਪ ਜੇ। ਮੈਨੂੰ ਇਹ ਚਾਹੀਦਾ ਵੀ ਤੁਹਾਡੇ ਜਾਗਰੂਕ ਕਰਨੇ ਨਾਲ ਅਸਰ ਕੀ ਹੋਇਆ। ਤੁਸੀਂ ਕਿਸੇ ਕਥਾਕਾਰ ਦਾ ਕਿਸੇ ਵਿਦਵਾਨ ਦਾ ਦੇਖੋ ਜੀ ਮੇਰਾ 30 ਸਾਲ ਦਾ ਤਜਰਬਾ ਹੈ ਆਪਾਂ ਬਹੁਤਾ ਟਾਈਮ ਨਹੀਂ ਇਸ ਗੱਲ ਦੇ ਉੱਤੇ ਲਾਉਣਾ ਮੈਂ ਤੁਹਾਡੀ ਗੱਲ ਇੱਕੋ ਮਿੰਟ ਚ ਕੱਟ ਦੇਣੀ ਸੀ ਪਹਿਲਾਂ ਫੇਰ ਵੀ ਤੁਹਾਨੂੰ ਜ਼ਿਆਦਾ ਟਾਈਮ ਮਿਲ ਗਿਆ। ਦੇਖੋ ਜਿਹੜੀ ਗੱਲ ਤੁਸੀਂ ਕਰਦੇ ਨਾ ਇਹ ਮੁਰਦਾਹਟ ਹੁਣ ਤੱਕ ਫਲਾਈ ਜਾ ਰਹੀ ਆ ਗੁੰਡਾਗਰ ਜਿਹੜੇ ਕਥਾਕਾਰ ਆ ਉਹ ਵੀ ਡਰਦੇ ਇਹੀ ਗੱਲ ਕਹੀ ਜਾਂਦੇ ਆ ਵੀ ਇਹ ਗੱਲਾਂ ਨਾ ਕਰੋ। ਧੁੰਦਾ ਤੇ ਪੰਥਪ੍ਰੀਤ ਇੱਥੇ ਗੁਰਦੁਆਰੇ ਆਉਣ ਇਸੇ ਗੱਲੋਂ ਜਵਾਬ ਦਿੱਤਾ ਉਹ ਕਹਿੰਦੇ ਇਹ ਗੱਲਾਂ ਨਾ ਕਰੋ ਇਹਦੇ ਨਾਲ ਲੜਾਈ ਵੱਧਦੀ ਆ ਉਹ ਕਹਿੰਦੇ ਸਾਡੀ ਰੋਟੀ ਚੱਲਦੀ ਚੱਲੀ ਜਾਂਦੀ ਆ ਪ੍ਰਬੰਧਕ ਕਹਿੰਦੇ ਇਹ ਗੱਲਾਂ ਨਾ ਕਰੋ ਉਹ ਕਹਿੰਦੇ ਸੰਗਤ ਆਉਂਦੀ ਆ ਆਈ ਜਾਣ ਦਿਓ ਕੀਰਤਨੀਆਂ ਕਹਿੰਦੇ ਇਹ ਗੱਲਾਂ ਨਾ ਕਰੋ ਅਸੀਂ ਜਾਂਦੇ ਸਾਰੀ ਜਗ੍ਹਾ ਕੀਰਤਨ ਕਰਕੇ ਝੋਲੀ ਭਰ ਕੇ ਆ ਜਾਂਦੇ ਆ ਹਨਾ ਜਿਹੜੇ ਤੁਹਾਡੇ ਵਰਗੇ ਉਹ ਕਹਿੰਦੇ ਅਸੀਂ ਆਪ ਪੜ੍ਹੀ ਜਾਂਦੇ ਲੋਕਾਂ ਨੂੰ ਚੰਗੀਆਂ ਚੰਗੀਆਂ ਗੱਲਾਂ ਦੱਸੋ ਹੁਣ ਛਬੀਲ ਲੱਗੀ ਆ ਉਹ ਚ ਚੰਗਾ ਕੀ ਦੱਸੀਏ ਵੀ ਧੁੰਮੇ ਹੁਣਾਂ ਨੇ ਉਹ ਜਿਹੜੇ ਬੰਦੇ ਸੀ ਉਹਨਾਂ ਦੀ ਸਪੋਰਟ ਕੀਤੀ ਇੰਨੀ ਗਰਾਹੀ ਹੋ ਗਈ ਆ ਇੰਨੇ ਲੰਗਰ ਲਾ ਦਿੱਤੇ ਆ ਹਨਾ ਬਾਦਲਾਂ ਨੇ ਉੱਥੇ ਜਿਹੜੀ ਪ੍ਰਕਰਮਾ ਦੇ ਆਲੇ ਦੁਆਲੇ ਉਹ ਜਿਹੜਾ ਗਲਿਆਰਾ ਬਣਾ ਦਿੱਤਾ ਭਿੰਡਰਾਂ ਵਾਲੇ ਦਾ ਸ਼ਹੀਦੀ ਉਹ ਕਰ ਦਿੱਤਾ ਹਨਾ ਇਹ ਗੱਲਾਂ ਕਰੀਏ ਸੀ ਉਹ ਸਾਰੇ ਕਰੀ ਜਾਂਦੇ ਆ ਭਰਾਵੋ ਤੁਸੀਂ ਕਰੋ ਤੁਹਾਨੂੰ ਮੁਬਾਰਕ ਹੋਵੇ ਸਾਤੋਂ ਨਹੀਂ ਹੋਣੀਆਂ ਧੰਨਵਾਦ ਤੁਹਾਡਾ। ਤੁਸੀਂ ਫਿਕਰ ਨਾ ਕਰੋ ਤੁਸੀਂ ਫਿਕਰ ਨਾ ਕਰੋ ਅਸੀਂ ਸਿੱਟੇ ਕੱਢ ਕੇ ਦਿਖਾਲਾਂਗੇ। ਨਹੀਂ ਨਹੀਂ ਮੈਂ ਉਹੀ ਤਾਂ ਕਹਿੰਦਾ ਪੈਣਾ ਵੀ ਜੇ ਅਸੀਂ ਖੁਦ ਚੇਂਜ ਕਰੀਏ ਤੇ ਐਵਰੀਥਿੰਗ ਅਰਾਊਂਡ ਅਸ ਤੁਸੀਂ ਕਰੋ ਚੇਂਜ ਹੋ ਜਾਏਗੀ। ਤੁਸੀਂ ਆਪਣਾ ਰਾਹ ਆਪਣਾ ਇਹ ਕਹਾਂ ਕਿ ਮੈਨੂੰ ਧੁਮਾ ਆਣ ਨਹੀਂ ਤੁਸੀਂ ਜਿਹੜੀ ਤੁਹਾਡੀ ਸੋਚ ਹੈ ਜਾਂ ਮੈਨੂੰ ਪਿੰਦਰਪਾਲ ਸਿੰਘ ਕਿਵੇਂ ਆ ਗਏ ਮੈਂ ਆਪ ਉਸ ਚੀਜ਼ ਨੂੰ ਪੜਾਂ ਤੇ ਸਾਰੇ ਕੋਲ ਪਹਿਲਾਂ ਗਾਈਡ ਕਰੀ ਤੁਸੀਂ ਪੜੋ ਤੁਹਾਨੂੰ ਪੜਿਆ ਤੁਸੀਂ ਪੜੋਗੇ ਆ ਦੇਖ ਤੁਹਾਨੂੰ ਪੜਿਆ ਲਿਖਿਆ ਨੂੰ ਇੰਨੀ ਗੱਲ ਵੀ ਸਮਝ ਨਹੀਂ ਆਉਂਦੀ ਵੀ ਅਗਲਾ ਇਸ਼ਾਰਾ ਕੀ ਕਰ ਰਿਹਾ। ਮੈਂ ਤੁਹਾਨੂੰ ਇਸ਼ਾਰੇ ਨਾਲ ਕਹਿ ਰਿਹਾ ਆ ਵੀ ਜਿਹੜੀ ਤੁਹਾਡੀ ਆਈਡੀਆਲੋਜੀ ਆ ਨਾ ਉਹਨੂੰ ਆਲੇ ਦੁਆਲੇ ਲਾਗੂ ਕਰੋ। 2 ਸਾਲ ਬਾਅਦ ਸਾਨੂੰ ਫੋਨ ਕਰਿਓ ਵੀ ਇੰਨੇ ਬੰਦਿਆਂ ਨੂੰ ਮੈਂ ਦੱਸਿਆ ਆ ਉਹਦੇ ਸਿੱਟੇ ਨਿਕਲੇ ਜੇ ਨਾ ਤੁਹਾਡੀਆਂ ਤੁਹਾਡੇ ਵਰਗਿਆਂ ਦੀ ਪੱਗ ਲਾ ਕੇ ਨਾ ਅਗਲੇ ਕੱਛ ਚ ਦੇ ਕੇ ਜਾ ਕੇ ਪਾਰਕ ਲਈ ਗੁਰਦੁਆਰੇ 2 ਬੰਦੇ ਨੂੰ ਸਮਝਾ ਕੇ ਦਿਖਾ ਲਿਓ ਆਹ ਗੱਲਾਂ ਡਾਂਗ ਫੇਰਨੀ ਅਗਲਿਆਂ ਨੇ ਢਾ ਕੇ। ਭਾਜੀ ਦੇਖੋ
ਦੇਖੋ ਜਦੋਂ ਜਦੋਂ ਆਪਾਂ ਜਿੱਦਾਂ ਹੁਣ ਤੁਸੀਂ ਹੋ ਮੈਂ ਤੁਸੀਂ ਆਪਣਾ ਇੱਕ ਚੀਜ਼ ਇਨੀਸ਼ੀਏਟ ਕੀਤੀ ਹੈ ਨਾ ਤੁਹਾਡਾ ਵੀ ਵਿਰੋਧ ਹੋ ਰਿਹਾ ਹੈ ਨਾ ਤਾਂ ਤੁਸੀਂ ਹਾਰਦੇ ਥੋੜੀ ਪਏ ਹੋ ਤੁਸੀਂ ਤਾਂ ਲੜਦੇ ਪਏ ਹੋ ਨਾ ਏਦਾਂ ਹੀ ਮੇਰੀ ਕੋਈ ਪੱਗ ਲਾਵੇਗਾ ਤੇ ਮਤਲਬ ਇਹ ਨੀ ਕਿ ਮੈਂ ਉਹਨੂੰ ਛੱਡ ਦਾਂਗਾ ਜਾਂ ਮੇਰੇ ਪਿੱਛੇ ਉਹਨੂੰ ਛੱਡ ਦੇਣਗੇ ਆਪਾਂ ਦਾ ਕੰਮ ਹੈ ਉਹਨੂੰ ਚੀਜ਼ ਨੂੰ ਫੜਨਾ ਵੀ ਲੋਕਾਂ ਨੂੰ ਆਪਾਂ ਜਾਗਰੂਕ ਕਰੀਏ ਕਿ ਤੁਸੀਂ ਰੇਡੀਓ ਚੱਲਦੇ ਨੂੰ 5.5 ਸਾਲ ਹੋਏ ਆ ਉਹ ਤੋਂ ਪਹਿਲਾਂ ਤੁਹਾਡੇ ਵਾਂਗੇ ਸੋਚਦੇ ਸੀ ਅਸੀਂ ਬਿਲਕੁਲ ਇਦਾਂ ਹੀ ਸੋਚਦੇ ਸੀ ਪੰਥਪ੍ਰੀਤ ਹੁਣਾਂ ਨੂੰ ਤਾਂ ਹੁਣ ਤੱਕ ਸੱਦੇ ਰਹੇ ਹਾਂ ਅਸੀਂ ਕੋਈ ਵਾਧੂ ਗੱਲ ਨਹੀਂ ਸੀ ਕਰਦੇ ਪਰ ਉਹਦੇ ਚੋਂ ਸਿੱਟਾ ਕੋਈ ਨਹੀਂ ਨਿਕਲਿਆ ਹਰ ਬੰਦਾ ਆਪਣੀ ਦੁਕਾਨ ਚਲਾਉਂਦਾ ਆ ਹਰ ਬੰਦਾ ਇਹ ਗੱਲ ਉਦੋਂ ਕਹਿੰਦਾ ਆ ਜਦੋਂ ਉਹਨੂੰ ਇਹ ਲੱਗਦਾ ਵੀ ਸਾਡਾ ਜੀਵਨ ਬਹੁਤ ਸੁਖਮਈ ਆ ਵੀ ਜਦੋਂ ਆਹ ਗੱਲ ਕਰਨੀ ਆ ਇਹਦੇ ਨਾਲ ਝਗੜਾ ਹੋਣ ਦੀ ਸੰਭਾਵਨਾ ਆ ਕਾਹਨੂੰ ਝਗੜਾ ਪਾਉਂਦੇ ਆ ਚੰਗੀਆਂ ਚੰਗੀਆਂ ਗੱਲਾਂ ਕਰੀਦਾ ਗੰਦ ਨਾਲ ਭਰ ਗਿਆ ਗ੍ਰੰਥ ਦਸਮ ਗ੍ਰੰਥ ਨੂੰ ਲਾਗੂ ਕਰਨ ਤੱਕ ਆ ਗਿਆ ਗੁਰਦੁਆਰਿਆਂ ਚ ਜਥੇਦਾਰ ਉੱਥੇ ਬਹਿ ਕੇ ਦੰਦ ਲਾਉਂਦੇ ਫਿਰਦੇ ਆ ਨਹੀਂ ਤੁਸੀਂ ਨਾ ਦੱਸਿਓ ਮੈਨੂੰ ਹੁਣ ਬਸ ਕਰੋ ਸਾਡੇ ਨਾਲ ਦੋ ਸਰੋਤੇ ਹੋ ਰਿਹਾ ਸਾਨੂੰ ਗੱਲ ਕਰ ਲੈਣ ਦਿਓ ਧੰਨਵਾਦ ਤੁਹਾਡਾ ਵਿਚਾਰ ਕਰ ਲੋ ਸਾਡੇ ਨਾਲ ਉਹ ਤੁਸੀਂ ਆਪਣੀ ਆਈਡੀਆਲੋਜੀ ਤਾਂ ਕਰ ਲੋ ਪਰ ਸਾਨੂੰ ਰੋਕਣ ਨਾ ਨਾ ਹੋ ਜੋ ਸਾਨੂੰ ਰੋਕਣਾ ਚਾਹੁੰਦੇ ਆ ਉਹਨੂੰ ਤੁਸੀਂ ਆਪਣੀ ਥਾਂ ਤੇ ਲਾਗੂ ਕਰ ਲੋ ਜਿੱਥੇ ਕਰਦੇ ਹੋ ਮੈਂ ਭਰਾ ਕੀ ਕਹਿਣ ਲੱਗਿਆ ਸੀਗਾ ਕਿਹਾ ਉਹਨੇ ਕਾਫੀ ਉਮਰ ਆ ਜਦੋਂ 63 ਸਾਲ ਦੇ ਸ਼ਾਇਦ ਸੁਣਦੇ ਹੋਣਗੇ ਹਜੇ ਵੀ ਜਦੋਂ ਤੁਸੀਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਉੱਥੇ ਗੁਰਦੁਆਰੇ ਜਾਓਗੇ ਠੀਕ ਆ ਕਿਸੇ ਨੂੰ ਆਪਦਾ ਵਿਚਾਰ ਦੱਸੋਗੇ ਤੁਹਾਡੀ ਪੱਗ ਲਾ ਕੇ ਕੱਚ ਲਾਉਣਗੇ ਉਹ ਕਹਿੰਦਾ ਦੇਖੋ ਜੀ ਹੁਣ ਜਿਵੇਂ ਤੁਸੀਂ ਵੀ ਤਾਂ ਲੜ ਹੀ ਰਹੇ ਹੋ ਤੁਹਾਡਾ ਤੁਸੀਂ ਕੰਮ ਕਰ ਤੁਹਾਡਾ ਵਿਰੋਧ ਹੋ ਰਿਹਾ ਤੁਸੀਂ ਲੜ ਰਹੇ ਹੋ ਮਤਲਬ ਵੀ ਆਪਦੀ ਪੱਗ ਲਈ ਤਾਂ ਇਹ ਲੜ ਸਕਦੇ ਆ ਉਦੋਂ ਕੋਈ ਨੈਗੇਟਿਵਿਟੀ ਨੀ ਵੀ ਬੈਲੈਂਸ ਹੋ ਗਈ ਉਹ ਕਹਿੰਦੇ ਵੀ 6ਵੇਂ ਪਾਤਸ਼ਾਹ ਬ੍ਰਹਮੇ ਦਾ ਸੋਰੀ ਵਿਸ਼ਨੂੰ ਦਾ ਅਵਤਾਰ ਨੇ ਠੀਕ ਆ ਉਹ ਮਾਤਾ ਕੌਲਾ ਵਾ ਤੂੰ 6ਵੇਂ ਪਾਤਸ਼ਾਹ ਕਿਸੇ ਦੀ ਕੁੜੀ ਕੱਢ ਲਿਆ ਏ ਉੱਥੇ ਨੀ ਇਹਨਾਂ ਦਾ ਖੂਨ ਖੋਲ ਰਿਹਾ ਵੀ ਹਾਂ ਗਲਤ ਹੋਏ ਉਹ ਨੈਗੇਟਿਵਿਟੀ ਹੈ ਜੇ ਭਾਈ ਕੋ ਸੁਣਦਾ ਹੋਵੇ ਇਹਨੂੰ ਪੁੱਛੋ ਵੀ ਜੇ ਤੇਰੀ ਘਰ ਵਾਲੀ ਦੇ ਬਾਰੇ ਹਾਂਜੀ ਕੋਈ ਬੰਦਾ ਅਖਬਾਰ ਚ ਖਬਰ ਲਾ ਦੇਵੇ ਹਾਂਜੀ ਕਿਤਾਬ ਲਿਖ ਦੇਵੇ ਹਾਂਜੀ ਵੀ ਉਹਨੇ 3 ਪਤੀ ਰੱਖੇ ਹੋ ਆ 3 ਬੰਦਿਆਂ ਨਾਲ ਰਹਿੰਦੀ ਆ ਹਾਂਜੀ ਤੂੰ ਉਹਦਾ ਜਵਾਬ ਦਊਗਾ ਜਾਂ ਤੂੰ ਕਹੂੰਗਾ ਵੀ ਨੈਗੇਟਿਵਿਟੀ ਨੀ ਫੈਲਾਉਣੀ ਚੁੱਪ ਕਰਨਾ ਜਾਂ ਉਹ ਵੀ ਛੱਡੋ ਇਹ ਵੀ ਨਾ ਹੋਵੇ ਜਿਹੜੇ ਜਵਾਬ ਦੇਣਗੇ ਨੀ ਗੁਰੂ ਸਾਹਿਬ ਵੇਲੇ ਗੁਰੂ ਸਾਹਿਬ ਬਾਰੇ ਕਿਸੇ ਨੇ ਐਡਾ ਬਕਵਾਸ ਲਿਖ ਦਿੱਤਾ ਤੇ ਤੂੰ ਸਾਨੂੰ ਕਹਿੰਦਾ ਵੀ ਨੈਗੇਟਿਵਿਟੀ ਫੈਲਦੀ ਹੈ ਗੱਲਾਂ ਕਰਨੇ ਨਾਲ ਚੰਗੀਆਂ ਚੰਗੀਆਂ ਗੱਲਾਂ ਕਰੋ ਫਿਰ ਉਹੀ ਜਿਹੜੇ ਸਾਰੇ ਚੰਗੀਆਂ ਚੰਗੀਆਂ ਗੱਲਾਂ ਕਰੋ ਪੋਜ਼ਿਟਿਵ ਲਿਆਓ ਪੋਜ਼ਿਟਿਵ ਨਿੱਜੀ ਜਦੋਂ ਤੁਹਾਡੇ ਤੇ ਹੁੰਦੀ ਆ ਭਾਈ ਫਿਰ ਨਹੀਂ ਚੰਗੀਆਂ ਕਰਦੇ ਫਿਰ ਕਹਿੰਦੇ ਅਸੀਂ ਗੁਰੂ ਨੂੰ ਪਿਆਰ ਕਰਦੇ ਹਾਂ ਤੁਸੀਂ ਤਾਂ ਆਪਦੇ ਘਰ ਜਿੰਨਾ ਵੀ ਨਹੀਂ ਕਰਦੇ ਉਹਨਾਂ ਨੂੰ ਵਧੀਆ ਮੁਬਾਰਕ ਹੋਵੇ ਭਾਈ ਇਹ ਗੱਲਾਂ ਦੇ ਉੱਤੇ ਨਹੀਂ ਸਾਨੂੰ ਕੋਈ ਨਹੀਂ ਇਸ ਗੱਲੋਂ ਅਸੀਂ ਸੁਣਨਾ ਨਹੀਂ ਚਾਹੁੰਦੇ ਕਿਸੇ ਕੋਲੋਂ ਵੀ ਕੋਈ ਕਹੇ ਵੀ ਚੰਗਾ ਕਰਦੇ ਆ ਤੁਸੀਂ ਠੀਕ ਆ ਚੰਗੀ ਨਿਊਜ਼ ਹੈ ਹੀ ਨਹੀਂ ਚੰਗੀ ਗੱਲ ਕਾਤੇ ਕਰਨੀ ਆ ਅਸੀਂ ਠੀਕ ਆ ਚੰਗੀ ਕਦੇ ਨਿਊਜ਼ ਬਣਦੀ ਹੁੰਦੀ ਆ ਕਦੇ ਕੋਈ ਬੰਦਾ ਇੱਦਾਂ ਦੀ ਰੇਡੀਓ ਦੇ ਉੱਤੇ ਗੱਲ ਹੁੰਦੀ ਆ ਵੀ ਸਵੇਰੇ ਉੱਠਿਆ ਸੀ ਮੈਂ ਇੱਦਾਂ ਹਨਾ ਜੇ ਕੋਈ ਬੰਦਾ ਇੱਦਾਂ ਆਪਣੀ ਜੀਵਨੀ ਲਿਖ ਦੇਵੇ ਕਿਤਾਬ ਲਿਖ ਦੇਵੇ ਤੇ ਉਹ ਸਵੇਰੇ ਉੱਠਦਾ ਆ ਹਾਂਜੀ ਐਕਸਰਸਾਈਜ਼ ਕਰਨ ਜਾਂਦਾ ਆ ਹਾਂਜੀ ਬ੍ਰੇਕਫਾਸਟ ਕਰਦਾ ਆ ਹਾਂਜੀ 7:30 ਵਜੇ ਗੱਡੀ ਤੇ ਕੰਮ ਤੇ ਚਲ ਜਾਂਦਾ ਹਾਂਜੀ 20 ਮਿੰਟ ਦੀ ਡਰਾਈਵ ਆ ਹਾਂਜੀ 8 ਘੰਟੇ 10 ਘੰਟੇ ਕੰਮ ਕਰਦਾ ਹਾਂਜੀ ਤੇ ਕੰਮ ਕਰਕੇ ਮੁੜ ਕੇ ਆ ਕੇ ਆਪਣਾ ਘਰੇ ਬੱਚਿਆਂ ਨਾਲ ਰਹਿੰਦਾ ਆ ਸ਼ਾਮ ਨੂੰ ਸੈਰ ਕਰੀ ਆਉਂਦਾ ਆ ਤੇ 9 ਵਜੇ ਸੌਂ ਜਾਂਦਾ ਐ ਕਰਦਾ ਕਰਦਾ 63 ਸਾਲ ਦਾ ਹੋ ਗਿਆ ਤੇ ਮਤਲਬ ਇੱਦਾਂ ਜੀ ਕਿਤਾਬ ਲਿਖ ਦੇਵੀ ਉਹ ਆਪਣੀ ਉਹ ਕਿਤਾਬ ਪੜੂਗਾ ਕੋਈ ਦੂਜੇ ਦਿਨ ਬਿੱਲ ਦੇ ਆਇਆ ਤੀਜੇ ਦਿਨ ਮੀਟਿੰਗ ਹੋ ਗਈ ਉਹਦੀ ਬੈਂਕ ਜਾ ਕੇ ਕਰਜ਼ਾ ਲੈ ਲਿਆ ਨਵਾਂ ਘਰ ਬਣਾ ਲਿਆ ਇੱਦਾਂ ਨਹੀਂ ਬੰਦੇ ਵੀ ਇੱਦਾਂ ਇੰਨੇ ਇਗਨੋਰੈਂਸ ਕਿਵੇਂ ਹੋ ਸਕਦਾ ਵੀ ਆਸੇ ਪਾਸੇ ਤੁਹਾਡੇ ਇੰਨਾ ਕੁਛ ਹੋ ਰਿਹਾ ਹਨਾ ਵੀ ਬੰਦਾ ਮਾਰਨ ਤੱਕ ਚਲੇ ਗਏ ਆ ਗੁਰਦੁਆਰਿਆਂ 'ਚ ਪੱਗਾਂ ਰੋਜ਼ ਲੈ ਰਹੀਆਂ ਇੰਨਾ ਬੁਰਾ ਹਾਲ ਹੈ ਤੇ ਤੁਸੀਂ ਕਹਿੰਦੇ ਗੱਲ ਚੰਗੀ ਕਰੋ ਨਹੀਂ ਨਹੀਂ ਜਿਹੜੀ ਬਹੁਤ ਗਿਣਤੀ ਨਾ ਸਾਡੀ ਇੱਥੇ ਬੈਠੀ ਆ ਸਾਡੇ ਨਾਲ ਇੱਕ ਸਰੋਤੀ ਆ ਸਵਾਗਤ ਹੈ ਜੀ ਤੁਹਾਡਾ ਹੈਲੋ ਜੀ ਹੈਲੋ ਹਾਂਜੀ ਹਾਂਜੀ ਤੁਸੀਂ ਆਉਣੇ ਰਹੋ ਜੀ ਹਾਂਜੀ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਜੀ ਮੈਂ ਤਾਂ ਫੇਰ ਗੱਲ ਕਰਨੀ ਸੀ ਸੌਰੀ ਤੇ ਓਕੇ ਓਕੇ ਚਲੋ ਠੀਕ ਹੈ ਕੋਈ ਗੱਲ ਨਹੀਂ ਆਪਾਂ ਬਾਅਦ ਚ ਕਰਾਂਗੇ ਹੁਣ ਜਾਣੀ ਮੈਂ ਇੱਥੋਂ ਮੈਸੇਜ ਕੀਤਾ ਸੀਗਾ ਹਾਂਜੀ ਫੋਨ ਤੋਂ ਹਾਂਜੀ ਜਿਹੜਾ ਸੌਰੀ ਮੈਂ ਸਵਾਲ ਪੁੱਛਿਆ ਸੀ ਹਾਂਜੀ ਤੇ ਉਹ ਸਵਾਲ ਦਾ ਜਵਾਬ ਆਇਆ ਸੀ ਅੱਛਾ ਜੀ ਹਾਂ ਫਿਰ ਮੈਸੇਜ ਆ ਗਿਆ ਵੀ ਸਾਡੀ ਵੀ ਗੱਲ ਸੁਣ ਲਿਆ ਕਰੋ ਅੱਛਾ ਜੀ ਠੀਕ ਆ ਹਾਂਜੀ ਤੇ ਹੁਣ ਮੈਂ ਫੋਨ ਕਰ ਲਿਆ ਹਾਂਜੀ ਤੇ ਉਹ ਕਹਿੰਦੇ ਹੈਲੋ ਹਾਂਜੀ ਵਟਸਐਪ ਦੇ ਉੱਤੇ ਨਹੀਂ ਜੀ 0107 ਦੇ ਉੱਤੇ ਤੁਸੀਂ ਆਉਂਦੇ ਰਹੋ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਹਾਂਜੀ ਗੁਰੂ ਫਤਿਹ ਜੀ
ਮੈਂ ਤਾਂ ਸਵਾਲ ਇਹ ਪੁੱਛਣਾ ਸੀਗਾ ਵੀ ਬਾਈ ਕਹਿੰਦਾ ਵੀ ਪੜਿਆ ਕਰੋ, 40 ਸਾਲ ਦੀ ਉਮਰ ਤਾਂ ਮੇਰੀ ਵੀ ਹੋ ਗਈ ਆ, ਮੈਂ ਕਿਹਾ ਬਈ ਇਹ ਪੁੱਛਣਾ ਵੀ ਪੜ੍ਹ ਕੇ ਆ ਜਾਂਦਾ ਬਦਲਾ ਕਿਸੇ ਤਰੀਕੇ ਦਾ ਬੰਦੇ ਦੇ ਵਿਚ ਜਾਂ ਸਮਾਜ ਦੇ ਵਿਚ ਕੋਈ ਬਦਲਾ ਆ ਸਕਦਾ ਪੜ੍ਹ ਕੇ? ਉਹ ਕਹਿੰਦਾ ਮੇਰੇ ਚ ਆ ਗਿਆ ਨਾ। ਨਹੀਂ ਪਿੰਦੇ ਵੀਰੇ ਤੁਹਾਨੂੰ ਯਾਦ ਆ ਮੈਂ ਕੱਲ ਫੋਨ ਕੀਤਾ ਨਾ ਪ੍ਰੋਗਰਾਮ ਚ ਤੁਹਾਡੇ, ਜਿਹੜੀ ਰੇਸ਼ੋ ਦੀ ਗੱਲ ਚੱਲਦੀ ਸੀ, ਜਦੋਂ ਮੈਂ ਕਿਹਾ ਸੀ ਵੀ ਬੰਦੇ ਅਗਲਾ ਕਹਿੰਦਾ ਸਾਡੇ ਸਮਾਜ ਚ ਸਿਰਫ 5% ਬੰਦੇ ਆ ਜਿਹੜੇ ਖਰਾਬੀ ਕਰਦੇ ਆ, ਵੀ ਇਸ ਤਾਂ ਪੀਸਫੁਲ ਆ, ਵੀ ਮੈਂ ਕਿਹਾ ਵੀ 95% ਤਾਂ ਉਦੋਂ ਹੀ ਖਤਮ ਹੋ ਗਏ ਕਿਉਂਕਿ ਉਹ ਤਾਂ ਕੋਈ ਐਕਸ਼ਨ ਲੈ ਨਹੀਂ ਰਹੇ, ਇਹ ਉਹਨਾਂ ਚੋਂ ਆ ਜਿਹੜੇ 75% ਬੈਠੇ ਨੇ, ਇਹਨਾਂ ਨੇ ਕੋਈ ਐਕਸ਼ਨ ਤਾਂ ਲੈਣਾ ਨੀਗਾ, ਫਿਰ ਕਾਊਂਟ ਵੀ ਨੀ ਹੋ ਰਹੇ ਨਾ ਕਿਸੇ ਪਾਸੇ। ਜੇ 1% ਵੀ ਚਾਹੇ ਹੋਣ ਟਕਸਾਲੀ, ਜਿਹੜਾ ਬੰਦਾ ਖਰਾਬੀ ਕਰ ਰਿਹਾ ਜਾਂ ਕੁਛ ਵੀ ਕਰ ਰਿਹਾ, ਐਕਸ਼ਨ ਲੈ ਰਿਹਾ, ਉਹਦਾ ਜਵਾਬ ਦਿੱਤਾ ਜਾਣਾ। ਵੈਸੇ ਵੀ ਜੀ ਇਹ ਬੰਦੇ ਨਾ ਪਿੰਦੇ, ਹਾਂਜੀ, ਅਕਲ ਦੇਣ ਤੋਂ ਬਿਨਾਂ ਜ਼ਿੰਦਗੀ ਚ ਕੱਖ ਨੀ ਕਰਦੇ ਹੁੰਦੇ। ਆਹੋ ਮਤਲਬ ਨਮੋਸ਼ੀ ਵਾਲੀ ਗੱਲ ਆ ਵੀ ਅੱਗੇ ਜਦੋਂ ਪਹਿਲਾਂ ਸੋਚਦੇ ਹੁੰਦੇ ਸੀ ਵੀ ਜਿਹੜਾ ਬੰਦਾ 4 ਜਮਾਤਾਂ ਪੜ੍ਹ ਗਿਆ ਹਨਾ, ਉਹਦਾ ਕੋਈ ਪੱਖ, ਉਹਦਾ ਜ਼ਿੰਦਗੀ ਪ੍ਰਤੀ ਨਜ਼ਰੀਆ ਕੋਈ ਵਧੀਆ ਹੋਣਾ ਚਾਹੀਦਾ, ਜਾਂ ਪੜ੍ਹਾਈ ਦੇ ਅਰਥ ਇਹ ਸਮਝੇ ਜਾਂਦੇ ਸੀ। ਪਰ ਹੁਣ ਇਹ ਗੱਲ ਸਮਝ ਆਈ ਵੀ ਨਹੀਂ, ਪੜ੍ਹਾਈ ਦਾ ਕੋਈ ਏਡਾ ਲੈਣਾ ਦੇਣਾ ਨੀ, ਜਿਹੜੀ ਇੰਸਟੀਟਿਊਸ਼ਨਲ ਸਟੱਡੀ ਆ ਹਨਾ, ਉਹਦੀ ਇੰਪੋਰਟੈਂਸ ਏਦਾਂ ਹੈ ਵੀ ਲਿਖਣ ਪੜ੍ਹਨ ਦੇ ਵਿੱਚ ਹੈਗੀ ਆ ਕਿਉਂਕਿ ਸਮਾਜ ਦੇ ਵਿੱਚ ਲੋੜ ਪੈਂਦੀ ਹੈ, ਉਦੋਂ ਇਲਾਵਾ ਕੋਈ ਪੜ੍ਹਾਈ ਦੀ ਏਡੀ ਵੈਲਿਊ ਦਿਖਾਈ ਨਹੀਂ ਦੇ ਰਹੀ। ਕਲਰਕ ਪੈਦਾ ਹੁੰਦੇ, ਕਲਰਕ ਜਿਹੜੇ 200 ਸਾਲ ਪਹਿਲਾਂ ਅੰਗਰੇਜ਼ਾਂ ਨੇ ਇੰਡੀਆ ਦੇ ਵਿੱਚ ਜਾ ਕੇ ਪੈਦਾ ਕਰਨੇ ਚਾਹੀਦੇ ਸੀ ਨਾ, ਸਾਨੂੰ ਫਾਈਲ ਕੀਪਰ ਚਾਹੀਦੇ ਆ, ਉਹੀ ਪੈਦਾ ਹੋ ਰਹੇ। ਬਿਲਕੁਲ, ਨਾਲੇ ਜੇ ਕੋਈ ਇਨਸਾਨ ਇੰਨਾ ਪੜ੍ਹਿਆ ਲਿਖਿਆ ਆ, ਉਹ ਚਲੋ ਇੰਨਾ ਕੁ ਤਾਂ ਆਲਾ ਦੁਆਲਾ ਨਿਗਾਹ ਮਾਰ ਹੀ ਸਕਦਾ ਨਾ, ਵੀ ਜਿਹਨੂੰ ਅਸੀਂ ਬਦਲਾਅ ਕਹਿੰਦੇ ਹਾਂ ਵੀ ਜਿਹੜਾ ਪਾਤਸ਼ਾਹੀਆਂ ਨੇ ਲੈ ਕੇ ਆਉਂਦਾ, ਜਾਂ ਸਮਾਜ ਦੇ ਵਿੱਚ ਜਿਹੜੇ ਵੀ ਬਦਲਾਅ ਆਏ ਆ, ਜੇਕਰ ਉਹਨਾਂ ਤੇ ਅਸੀਂ ਨਜ਼ਰ ਮਾਰਦੇ ਹਾਂ, ਕੋਈ ਹੈ ਇੱਦਾਂ ਦਾ ਬਦਲਾਅ ਜਿਹੜਾ ਕਿਤਾਬਾਂ ਪੜ੍ਹਨ ਦੇ ਨਾਲ ਆ ਗਿਆ? ਨਾਲੇ ਜੀ ਸਭ ਤੋਂ ਵੱਡੀ ਗੱਲ ਇਹ ਆ, ਇਹ ਗੱਲ ਕਹਿੰਦਾ ਨਾ ਵੀ ਸਾਨੂੰ, ਅਸੀਂ ਜੇ ਇੱਦਾਂ ਗੱਲ ਕਰੀਏ ਤਾਂ ਜੇ ਇਹ ਬੰਦੇ ਇੱਦਾਂ ਰੋਕਦੇ ਹੁੰਦੇ ਕੀ ਟਕਸਾਲੀਆਂ ਚ ਦਸਮ ਗ੍ਰੰਥ ਨੂੰ ਲਾਗੂ ਕਰਨ ਦੀ ਜਥੇਦਾਰਾਂ ਚ ਏਡੀ ਦੂਰ ਜਾਣ ਦੀ ਹਿੰਮਤ ਹੁੰਦੀ? ਇਹ ਪੜ੍ਹੇ ਲਿਖੇ ਤਾਂ ਬਹੁਤ ਚਿਰਾਂ ਦੇ ਬੈਠੇ ਆ, ਸਵਾਲ ਹੀ ਨਹੀਂ ਪੈਦਾ ਹੁੰਦਾ, ਕਦੇ ਵੀ ਨਹੀਂ। ਫਿਰ ਸਾਨੂੰ ਬੋਲਣਾ ਪੈਣਾ ਸੀ ਨਾ, ਸ਼ਬੀਲ ਲੱਗਣ ਤੋਂ ਪਹਿਲੇ ਰੋਕ ਦੇਣਾ ਸੀ, ਜਿੱਦਾਂ ਸਾਨੂੰ ਟੋਕਣ ਆਏ ਆ, ਇੱਦਾਂ ਜਾ ਕੇ ਟੋਕ ਦੇਣਾ ਸੀ ਤੇ ਗੁੰਡਾਗਰਦੀ ਨਾ। ਦੇਖੋ 84 ਚ ਹਥਿਆਰ ਚੱਕ ਕੇ ਗਲਤ ਕੀਤਾ ਤੁਸੀਂ, ਖਬਰਦਾਰ ਜੇ ਹੁਣੇ ਗੁੰਡਾਗਰਦੀ ਕੀਤੀ ਅਸੀਂ ਨੀ ਬਰਦਾਸ਼ਤ ਕਰਦੇ, ਰੋਕ ਦੇਣਾ ਸੀ ਨੀ ਉਹਨਾਂ ਨੇ, ਬਿਲਕੁਲ, ਤੇ ਅਸੀਂ ਆਰਾਮ ਨਾਲ ਵਿਹਲੇ ਬੈਠੇ, ਉਦੋਂ ਵੀ ਕਹਿੰਦੇ ਵੀ ਨੈਗੇਟਿਵਿਟੀ ਹੈ। ਹਾਂ ਨਹੀਂ ਬਿਲਕੁਲ, ਹਰ ਉਸ ਬੰਦੇ ਤੇ ਇਸ ਗੱਲ ਦੀ ਜਿੰਮੇਵਾਰੀ ਆ, ਕਈ ਵਾਰ ਰੇਡੀਓ ਤੇ ਵੀ ਡਿਸਕਸ ਕਰ ਹਟੇ ਆ ਵੀ ਜਿਹੜੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਅੱਜ ਅਸਾਂ ਜਿਹੜੇ ਟਕਸਾਲੀ ਆ, ਚਲੋ ਜਿਨ੍ਹਾਂ ਨੂੰ ਖੁੱਲੀ ਆਜ਼ਾਦੀ ਮਿਲੀ ਜਾਂਦੀ ਕਈਆਂ ਮੁਲਕਾਂ ਦੇ ਵਿੱਚ, ਹਾਂਜੀ, ਜੇਕਰ ਕੋਈ ਨਹੀਂ ਬੋਲ ਰਿਹਾ ਤਾਂ ਉਹਨਾਂ ਦੇ ਬੱਚੇ ਅੱਜ ਜਿਹੜੇ ਪਹਿਲਾਂ ਚੁੱਪ ਕਰਕੇ ਬੈਠੇ ਸੀਗੇ। ਮੈਂ ਇੰਗਲੈਂਡ ਪਰਸਨਲੀ 2-3 ਪਰਿਵਾਰਾਂ ਨੂੰ ਜਾਣਦਾ ਜਿਨ੍ਹਾਂ ਦੇ ਹੁਣ ਨਿਆਣੇ ਲੈਸਟਰ ਦੇ ਵਿੱਚ ਮੰਨ ਲਓ ਟਕਸਾਲੀਆਂ ਦੇ ਵਿੱਚ ਹੋ ਗਏ ਆ ਭਰਤੀ, ਤੇ ਉਹ ਆਪਣੇ ਆਪ ਨੂੰ ਬੜਾ ਮਤਲਬ ਹੈਲਪਲੈਸ ਮਹਿਸੂਸ ਕਰ ਰਹੇ ਅੱਜ ਦੇ ਟਾਈਮ। ਉਹ ਕਹਿੰਦੇ ਕਰੀਏ ਕੀ ਬਈ, ਉਹਨਾਂ ਨੂੰ ਏਡੇ ਏਡੇ ਕੜੇ ਪਾ ਲਏ ਆ, ਗੁੰਡਾਗਰਦੀ ਕਰਦੇ ਆ, ਮਤਲਬ ਏਦਾਂ ਸੜਕ ਤੇ ਤੁਰੇ ਜਾਂਦੇ, ਪੁਆਇੰਟ ਆਊਟ ਕਰਕੇ ਦੱਸ ਦੇ ਵੀ ਆਹ ਬੰਦੇ ਆ ਜਿਹੜੇ ਧਰਮ ਦੇ ਦੁਸ਼ਮਣ ਆ, ਕਹਿੰਦਾ ਏਦਾਂ ਸਾਡੇ ਵੱਲ ਉਂਗਲੀ ਕਰਕੇ ਗੱਲ ਕੀਤੀ ਜਾਂਦੀ। ਮਤਲਬ ਆਹ ਠੀਕ ਆ, ਕੋਈ ਸਮਾਂ, ਮਤਲਬ ਸਾਨੂੰ ਏਦਾਂ ਦੇ ਲੋਕਾਂ ਨੇ ਜਿਹੜੀ ਆ ਨੈਗੇਟਿਵਿਟੀ ਫੈਲਾਈ ਆ, ਉਹਦੇ ਨਾਲ ਵੀ ਬਹੁਤ ਨੁਕਸਾਨ ਹੁੰਦਾ ਨਾ, ਜਿਹੜੇ ਕਹਿੰਦੇ ਆ ਵੀ ਬਸ ਬਈ ਗਲਤ ਨੂੰ ਗਲਤ ਮਨਾ ਕਹੋ। ਕੋਈ ਨੀ ਹੈਗੀ ਦਫਾ ਹੋਣ ਇਹਨਾਂ ਨੂੰ, ਇਹ ਤਾਂ ਇੰਨਾ ਟਾਈਮ ਦੇਤਾ, ਇੰਨਾ ਟਾਈਮ ਥੋੜਾ ਦਿਨ ਨਹੀਂ ਸੀ ਇਦਾਂ ਦੇ ਬੰਦੇ ਨੂੰ। ਚਲੋ ਠੀਕ ਹੈ ਜੀ, ਠੀਕ ਕਰ ਲਓ ਗੱਲਬਾਤ। ਥੈਂਕ ਯੂ ਜੀ। 0108 ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਭਾਜੀ, ਮੈਂ ਬਸ ਇੱਕ ਜੋਗ ਹੀ ਕਹਿਣਾ ਜਿਹੜਾ ਵੀਰ ਕਰਕੇ ਗਿਆ ਗੱਲ, ਕਰਨਾ ਮੈਂ ਵੀ ਆਸਟ੍ਰੇਲੀਆ ਤੋਂ ਹੀ ਆ ਉਦਾਂ। ਹਾਂਜੀ। ਇੱਕ ਨਾ ਦਿਹਾੜੀਦਾਰ ਬੰਦਾ ਹੁੰਦਾ, ਜਿਵੇਂ ਹਾਂਜੀ ਦਿਹਾੜੀਦਾਰ ਬੰਦਾ ਹੁੰਦਾ, ਤਿਆਰ ਹੁੰਦਾ ਸਵੇਰੇ ਕੰਮ ਤੇ ਜਾਣ ਲਈ, ਨਹਾਉਂਦਾ ਧੋਂਦਾ, ਪੱਗ ਬੰਨਦਾ ਆ, ਤੇ ਨਾ ਕਛਹਿਰਾ ਸਿਰਫ ਕਛਾ ਪਾ ਕੇ ਤੇ ਪੱਗ ਬੰਨ ਕੇ ਤੇ ਸਾਈਕਲ ਤੇ ਮਾਰਦਾ ਟਾਕੀ ਤੇ ਤੁਰ ਪੈਂਦਾ। ਹਾਂਜੀ। ਘਰ ਦੀ ਪਿੱਛੋਂ ਆਵਾਜ਼ ਮਾਰਦੀ ਵੀ ਨਾ ਤੂੰ ਕੁੜਤਾ ਪਾਇਆ, ਨਾ ਤੂੰ ਪਜਾਮਾ ਪਾਇਆ, ਨਾ ਜੁੱਤੀ ਪਾ ਕੇ ਗਿਆ, ਤੇ ਤੂੰ ਜਾਣ ਕਿੱਦਾਂ ਦਿਆਂ ਆ। ਅੱਗੋਂ ਕਹਿੰਦਾ ਲੈ ਬਾਕੀ ਚੀਜ਼ਾਂ ਵੇਖੀ ਦਾ, ਮੇਰੀ ਪੱਗ ਨਾ ਵੇਖ ਕਿੱਡੀ ਸੋਹਣੀ ਵੱਜੀ। ਨੈਗੇਟਿਵਿਟੀ ਦੀਆਂ ਗੱਲਾਂ, ਨੈਗੇਟਿਵਿਟੀ ਨਾ ਕਰ। ਬਸ ਭਾਈ ਆਹੀ ਗੱਲ ਆਈ। ਸਹੀ ਹੈ, ਨਹੀਂ ਠੀਕ। ਥੈਂਕ ਯੂ ਵੀਰੇ, ਥੈਂਕ ਯੂ ਜੀ, ਥੈਂਕ ਯੂ। ਵਟਸਐਪ ਦੇ ਉੱਤੇ ਹਾਂਜੀ ਸਵਾਗਤ ਹੈ ਜੀ ਤੁਹਾਡਾ। ਹਾਂਜੀ ਵੀਰ ਜੀ, ਮੈਂ ਹੈਲੋ। ਹਾਂਜੀ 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 ਵੀਰ ਜੀ, ਜਿਹੜਾ ਆਸਟ੍ਰੇਲੀਆ ਤੋਂ ਪਹਿਲਾਂ ਵੀਰ ਆਇਆ ਸੀ, ਹੁਣ ਵਾਲਾ ਨੀ, ਜਿਹੜਾ 63 ਸਾਲ ਦੀ ਉਮਰ ਵਾਲਾ ਸੀਗਾ,
ਜਿਹਦਾ ਉਮਰ ਦਾ ਤਜਰਬਾ ਵੀ 63 ਸਾਲ ਹੋ ਗਿਆ ਤੇ ਇੱਕ ਮਹੀਨਾ ਉਹਨੇ ਰੇਡੀਓ ਸੁਣਿਆ, ਇੱਕ ਮਹੀਨੇ ਚ ਉਹਨੂੰ ਸੁਣ ਕੇ ਇਹ ਨੀ ਪਤਾ ਲੱਗਾ ਵੀ ਤੁਸੀਂ ਕਹਿਣਾ ਕੀ ਚਾਹੁੰਦੇ, ਇੱਕ ਮਹੀਨੇ ਚ ਤੁਸੀਂ ਮੇਰਾ ਖਿਆਲ ਕਲੀਅਰ ਹੀ ਕਰ ਦਿੱਤਾ ਵੀ ਮੈਂ ਗੱਡੀ ਦਾ ਇੰਜਣ ਆ, ਉਹਨੂੰ ਇਹ ਨੀ ਪਤਾ ਲੱਗਾ ਤੇ ਫਿਰ ਤੁਹਾਨੂੰ ਅਕਲ ਦੇਣ ਆ ਗਿਆ ਵੀ ਤੁਸੀਂ ਆਹ ਨਾ ਕਰੋ ਆਹ ਨਾ ਕਰੋ, ਫੋਨ ਕਰਨ ਤੋਂ ਪਹਿਲਾਂ ਸੋਚ ਤਾਂ ਲੈਂਦਾ ਵੀ ਇੱਕ ਮਹੀਨੇ ਚ ਕਿੰਨੀ ਵਾਰੀ ਤੁਸੀਂ ਇਹ ਕਲੀਅਰ ਕਰ ਦਿੱਤਾ, ਪੂਰਾ ਪ੍ਰੋਗਰਾਮ ਹੋ ਗਿਆ ਵੀਰਵਾਰ ਵਾਲੇ ਤੇ ਪਿਛਲਾ ਪਤਾ ਨੀ ਪਿਛਲੇ ਕਈ ਮਹੀਨਿਆਂ ਚ ਇਹ ਜਿਹਾ ਫੋਨ ਨੀ ਆਇਆ ਹਨਾ, ਹੁਣ ਮਤਲਬ ਬਹੁਤ ਦੇਰ ਬਾਅਦ ਇੱਕ ਮਤਲਬ 6 ਮਹੀਨੇ ਬਾਅਦ ਕੋਈ ਆਇਆ ਹੈਗਾ ਹਨਾ ਵੀ ਤੁਸੀਂ ਗਲਤ ਕਨੈਕਟੀਵਿਟੀ ਫੈਲਾ ਰਹੇ ਹੋ, ਅੱਗੇ ਤਾਂ ਬਹੁਤ ਆਉਂਦੇ ਹੁੰਦੇ ਸੀ ਨਾ ਚੰਗੀ ਚੰਗੀਆਂ ਗੱਲਾਂ ਕਰੋ ਬਿਲਕੁਲ ਜੀ ਆਪਣੇ ਨਾਲ ਵੱਡੀ ਗੱਲ ਤਾਂ ਇਹ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ, ਅਸੀਂ ਕਿਸੇ ਨੂੰ ਵੀ ਇਹ ਨੀ ਕਹਿੰਦੇ, ਨਾ ਤਾਂ ਇਹ ਕੋਈ ਸਾਂਝਾ ਮਾਧਿਅਮ ਆ। ਨਿਊਜ਼ੀਲੈਂਡ ਦੀਆਂ ਅਖਬਾਰਾਂ ਨੇ 20 ਵਾਰੀ ਕਹਿਤਾ ਵੀ ਹਰਨੇਕ ਦਾ ਨਿੱਜੀ ਰੇਡੀਓ ਆ, ਠੀਕ ਹੈ ਨਾ ਜੀ, ਹਨਾ ਫਿਰ ਤੁਸੀਂ ਬੜੇਵੇਂ ਲੈਣਾ ਉਹਨੇ ਇੱਥੇ, ਬਿਲਕੁਲ ਪ੍ਰਾਈਵੇਟ ਆ ਜੀ, ਆਪਣਾ ਰੇਡੀਓ ਚਲਾਓ, ਆਪਣਾ ਟੀਵੀ ਚਲਾਓ, ਜਿਹੜੀਆਂ ਗੱਲਾਂ ਦੱਸਣੀਆਂ ਲੋਕਾਂ ਨੂੰ ਬਦਲਾ ਲਿਆ ਦਿਓ, ਲੋਕ ਕਹਿਣਗੇ ਤੁਸੀਂ ਬਦਲਾ ਲਿਆ ਦਿਓ, ਦੁਨੀਆ ਕਹੂਗੀ ਵੀ ਦੇਖੋ ਰੇਡੀਓ ਬਿਰਸੇ ਵਾਲਿਆਂ ਨੇ ਝੱਖ ਮਾਰੀ ਆ ਹੁਣ ਤਾਂ, ਠੀਕ ਹੈ ਆਹ ਆ ਤਰੀਕਾ ਬਦਲਾ ਲਿਆਉਣ ਦਾ, ਠੀਕ ਹੈ ਬਸ ਅਸੀਂ ਆਪੇ ਲੋਕ ਸੁਣਨੋਂ ਹਟ ਜਾਣਗੇ, ਅਸੀਂ ਇਕੱਲੇ ਬੋਲੀ ਜਾਵਾਂਗੇ, ਬੋਲੀ ਜਾਣ ਦਿਓ ਸਾਨੂੰ, ਹਨਾ ਠੀਕ ਹੈ ਜੀ, ਥੈਂਕ ਯੂ ਜੀ, ਥੈਂਕ ਯੂ। ਨਹੀਂ ਨਹੀਂ ਉਹ ਪਤਾ ਨੀ ਅਸੀਂ ਆਪਣੇ ਆਪ ਚ ਹੀ ਇੰਨੇ ਹਾਰੇ ਹੋਏ ਆ, ਠੀਕ ਆ, ਸਾਨੂੰ ਸੋਚਦਿਆਂ ਨੂੰ ਵੀ ਡਰ ਆ ਰਿਹਾ, ਇਹ ਵੱਡੀ ਪ੍ਰੋਬਲਮ ਆ, ਮਾਨਸਿਕ ਗੁਲਾਮੀ, ਮਾਨਸਿਕ ਗੁਲਾਮੀ ਇਹ ਆ, ਸਾਨੂੰ ਸੋਚਦਿਆਂ ਨੂੰ ਵੀ ਡਰ ਆ ਰਿਹਾ ਆ ਇਦਾਂ। ਹਾਂਜੀ ਠੀਕ, ਹੌਸਲਾ ਹੀ ਮਤਲਬ ਦੇਖੋ ਜੀ ਓਵਰ ਦਾ ਪੀਰੀਅਡ ਸਾਡੇ ਚ ਹੌਸਲਾ ਹੀ ਮਾਰਤਾ ਵੀ ਅਸੀਂ ਕੁਛ ਕਰਨ ਬਾਰੇ ਸੋਚੀਏ, ਵੀ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਤੇ ਜਿਹੜੇ ਸਾਡੀ ਸਾਡੀ ਹਾਰ ਆ ਜਾਂ ਮਾਨਸਿਕ ਗੁਲਾਮੀ ਆ ਉਹ ਫਿਰ ਇਹਨਾਂ ਲੋਕਾਂ ਨੂੰ ਦੀਂਦੀ ਆ, ਜਾਂ ਧਰਮ ਦੇ ਨਾਂ ਤੇ ਡਰਾਉਂਦੇ ਸਾਨੂੰ ਜਾਂ ਡੰਡੇ ਨਾਲ ਡਰਾ ਲੈਂਦੇ ਆ, ਉਹਨਾਂ ਨੂੰ ਪਤਾ ਵੀ ਕਿਵੇਂ ਰੱਖਣਾ ਇਹਨਾਂ ਨੂੰ, ਉਹਨਾਂ ਨੂੰ ਵੀ ਧੱਕਾ ਕਰਨ ਲੱਗਿਆਂ ਨੂੰ ਪਤਾ ਆ ਜਿਹੜੇ ਨਾ ਸਾਡੇ ਜਿਹੜੇ ਧਾਰਮਿਕ ਬੰਦੇ ਆ, ਹਾਂਜੀ ਉਹ ਇਦਾਂ ਦੇ ਆ, ਠੀਕ ਆ, ਜਿਹੜੇ ਜਿਹਦੇ ਬਾਰੇ ਅਸੀਂ ਉਦਣ ਗੱਲ ਕਰਦੇ ਸੀ ਜਿਹੜੇ ਠੀਕ ਨੂੰ ਠੀਕ ਕਹਿੰਦੇ ਆ, ਗਲਤ ਨੂੰ ਗਲਤ ਕਹਿੰਦੇ ਆ, ਠੀਕ ਆ, ਉਹ ਇਦਾਂ ਦੇ ਆ, ਠੀਕ ਆ, ਤੇ ਉਹ ਵਿਰੋਧੀਆਂ ਨੂੰ ਪਤਾ ਆ, ਠੀਕ ਆ, ਉਹਨਾਂ ਨੂੰ ਪਤਾ ਆ ਵੀ ਕਿਹੜਾ ਬੰਦਾ ਜਿਹੜਾ ਆ ਉਹ ਕੁਛ ਕਰ ਸਕਦਾ ਆ, ਹਾਂਜੀ ਉਹਦਾ ਵਿਰੋਧ ਕਰ ਦਿਓ, ਹਾਂਜੀ, ਤੇ ਜਿਹੜੇ ਇਦਾਂ ਦੇ ਆ ਉਹਨਾਂ ਨੂੰ ਪੁੱਛ ਲਓ ਵੀ ਭਾਜੀ ਤੁਸੀਂ ਦੱਸੋ, ਹਾਂ ਫਿਰ ਉਹ ਤਾਂ ਕਹਿਣਗੇ, ਉਹਨੇ ਕਹਿਣਗੇ ਗਲਤ, ਇਹ ਤਾਂ ਜੀ ਗਲਤ ਆ, ਇਹ ਨੈਗੇਟਿਵਿਟੀ ਆ, ਚੰਗੀ ਗੱਲ ਕਰੋ, ਬਸ ਜੀ ਬਸ। ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਹਾਂ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ ਰੇਡੀਓ ਵਿਰਸਾ ਤੇ, ਤੇ ਉੱਚੀ ਥੋੜੀ ਜਿਹੀ ਕਰਿਓ ਗੱਲ, ਤੁਹਾਡੀ ਆਵਾਜ਼ ਬਹੁਤ ਘੱਟ ਆਈ ਆ। ਅੱਛਾ ਜੀ, ਹੁਣ ਕਿਵੇਂ ਆ ਜੀ? ਹੁਣ ਠੀਕ ਆ ਜੀ। ਭਾਜੀ ਮੈਂ ਗੱਲ ਕਰਨੀ ਸੀਗੀ, ਤੁਸੀਂ ਪਹਿਲਾਂ ਗੱਲ ਕਰਦੇ ਸੀਗੇ ਪਿੰਡਰ ਵਾਲੇ ਬਾਰੇ, ਹਾਂਜੀ, ਮੈਂ ਨਾ ਇੱਥੇ ਬਹੁਤ ਨੋਰਮਲੀ ਦੇਖਿਆ, ਇੱਥੇ ਲੋਕੀ ਏਦਾਂ ਕਹਿੰਦੇ ਆ ਵੀ ਉਸ ਟਾਈਮ ਸਰਕਾਰਾਂ ਮਤਲਬ ਬਹੁਤ ਕਰਪਟ ਸੀਗੀਆਂ, ਸਰਕਾਰੀ ਦਫ਼ਤਰ ਚ ਕੰਮ ਕਾਰ ਨੀ ਸੀ ਹੁੰਦਾ, ਤੇ ਉਹਦੇ ਕਰਕੇ ਉਹ ਕਹਿੰਦੇ ਵੀ ਉਹਨਾਂ ਨੂੰ ਹਥਿਆਰ ਚੱਕਣੇ ਪਏ। ਹੁਣ ਆਪਾਂ ਜੇ ਆਪਾਂ ਹੁਣ ਡੈਮੋਕ੍ਰੇਸੀ ਦੇਖਦੇ ਹਾਂ, ਮਤਲਬ ਇਹਦਾ ਜਵਾਬ ਮੈਂ ਆਪਣੇ ਕੋਲੋਂ ਦੇਣ ਲੱਗਾ, ਇਹ ਗੱਲ ਕਿਉਂਕਿ ਮੈਨੂੰ 2.5 ਮਹੀਨੇ ਹੋਏ ਸੁਣਦੇ ਨੂੰ, ਮੈਂ ਕਦੀ ਇਹਦਾ ਜਵਾਬ ਕਦੀ ਅਜੇ ਤੱਕ ਸੁਣਿਆ ਨੀ, ਇਸ ਕਰਕੇ ਮੇਰੇ ਆਪਣੇ ਦਿਮਾਗ ਚ ਆਇਆ ਵੀ ਜੇ ਆਪਾਂ ਡੈਮੋਕ੍ਰੇਸੀ ਦੇਖਦੇ ਹਾਂ, ਜੇ ਆਪਾਂ ਦਿੱਲੀ ਚ ਕੇਜਰੀਵਾਲ ਦੀ ਸਰਕਾਰ ਦੇਖੀਏ, ਉਹ ਬੰਦਿਆਂ ਨੇ ਕਿਵੇਂ ਕਰਪਸ਼ਨ ਨੂੰ ਦੂਰ ਕਰਨ ਲਈ ਮਤਲਬ ਡੈਮੋਕ੍ਰੇਸੀ ਵਾਂਗ ਲੜਾਈ ਲੜੀ, ਵੀ ਆਪਣੀ ਸਰਕਾਰ ਖੜੀ ਕਰ ਲਈ। ਹੁਣ ਦਿੱਲੀ ਚ ਉਹਨਾਂ ਨੇ ਉਹ ਕੰਮ ਕਰਕੇ ਵਿਖਾ ਤੇ ਜਿਹੜੇ ਮਤਲਬ ਉਹਨਾਂ ਦੇ ਜਿਹੜਾ ਉਹਨਾਂ ਨੂੰ ਮਤਲਬ ਕਹਿ ਦਿੰਦੇ ਆਪਾਂ ਵੀ ਟੈਕਸ ਜਿਹੜਾ ਉਹਨਾਂ ਨੂੰ ਮੁੜ ਕੇ ਮਿਲਦਾ, ਮਤਲਬ ਉਹ ਦੱਸਦਾ ਸੀਗਾ ਸਰਵੇ ਆਪਣਾ ਵੀ 1.5 ਲੱਖ ਕਰੋੜ ਆਪਾਂ ਦਿੰਦੇ ਹਾਂ ਸਰਕਾਰ ਨੂੰ ਤੇ ਸਾਨੂੰ 350 ਕਰੋੜ ਮਿਲਦਾ, ਠੀਕ ਹੈ ਜੀ। ਉਹਨੇ ਨਾਲ ਦੱਸਿਆ ਕਿ ਬਾਕੀ ਸਟੇਟਾਂ ਨੂੰ ਕਿਸੇ ਨੂੰ 40,000 ਕਰੋੜ ਮਿਲਦਾ, ਕਿਸੇ ਨੂੰ 35,000 ਮਿਲਦਾ, ਉਹ ਕਹਿੰਦਾ ਵੀ ਅਸੀਂ 350 ਕਰੋੜ ਵਿੱਚ ਵੀ ਇੰਨਾ ਕੰਮ ਕਰਤਾ, ਜੇ ਸਾਨੂੰ 30% ਦੇਣ ਲੱਗ ਜੇ ਸਰਕਾਰ ਵਾਪਸ, ਕਹਿੰਦਾ ਆਪਾਂ ਸਾਰੀ ਸਰਕਾਰ ਨੂੰ ਸਾਰੀ ਦਿੱਲੀ ਨੂੰ ਮਤਲਬ ਇੱਕ ਇੱਕ ਹਰ ਇੱਕ ਨੂੰ ਆਪਣਾ ਘਰ ਪਾ ਕੇ ਦੇ ਸਕਦੇ ਹਾਂ। ਮਤਲਬ ਉਹਨੇ ਉੱਥੋਂ ਇਹ ਸਿੱਖਿਆ, ਉੱਥੋਂ ਜਵਾਬ ਮੈਨੂੰ ਇਹ ਮਿਲਿਆ ਵੀ ਡੈਮੋਕ੍ਰੇਸੀ ਚ ਪੜ੍ਹਿਆ ਲਿਖਿਆ ਬੰਦਾ ਇਹ ਕੁਛ ਕਰ ਸਕਦਾ। ਹਾਂ ਨਾਲੇ ਜੇ ਪਿੰਡਰਾਂ ਵਾਲਿਆਂ ਬਾਰੇ ਇਹ ਗੱਲ ਕਹੀ ਜਾ ਰਹੀ ਆ ਵੀ ਸਰਕਾਰ ਉਹਨੂੰ ਮੁੱਖ ਮੰਤਰੀ ਬਣਾਉਣ ਦੀ ਆਫਰ ਵੀ ਦੇ ਰਹੀ ਸੀ ਤੇ 1 ਅਰਬ ਅਮਰੀਕਨ ਡਾਲਰ ਦੇ ਰਹੀ ਸੀ। ਇੱਕ ਅਰਬ ਅਮਰੀਕਨ ਡਾਲਰ ਉਦੋਂ 60 ਰੁਪਈਏ ਦਾ ਡਾਲਰ ਸੀਗਾ, ਠੀਕ ਆ, 50 ਦਾ ਵੀ ਹੋਊਗਾ, ਤੇ 50 ਅਰਬ ਇੰਡੀਅਨ ਕਰੰਸੀ 50 ਅਰਬ
ਉਦੋਂ ਅੱਜ ਤੋਂ 35 ਸਾਲ ਪਹਿਲਾਂ 35 ਸਾਲ ਪਹਿਲਾਂ ਉਹ ਤਾਂ ਉਹਦਾ ਕਹੂ ਕਹਿੰਦੇ ਜੇ ਉਹ 50 ਅਰਬ ਹੁੰਦੇ ਮੁੱਖ ਮੰਤਰੀ ਬਣਾਉਂਦੇ ਹੋ ਜੇ ਉਹ ਕਹਿੰਦੇ ਪੰਜਾਬ ਹੀ ਛੱਡਣਾ ਉਹ ਕਹੂ ਮੈਂ ਤਾਂ ਸਾਰਾ ਪੰਜਾਬ ਨਾਲ ਤੇ ਲੋਕ ਵੀ ਉਹਦੇ ਨਾਲ ਸੀ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਤੇ ਸਰਕਾਰ ਵੀ ਡਰਦੀ ਹਰਿਆਣਾ ਵੀ ਨਾਲ ਸੀ ਹਨਾ ਉਦੋਂ ਸਟੇਟ ਵੱਡੀ ਸੀ ਹਾਂ ਨਹੀਂ ਨਹੀਂ 84 ਵੇਲੇ ਨਹੀਂ ਉਹ ਹਰਿਆਣਾ ਤਾਂ ਪਹਿਲਾਂ ਨਹੀਂ ਹਰਿਆਣਾ ਪਹਿਲਾਂ ਪਹਿਲਾਂ ਠੀਕ ਆ ਨਹੀਂ ਨਹੀਂ ਸੌਰੀ ਹਾਂ ਤੇ ਉਹ ਉਹ ਪੰਜਾਬ ਸਾਰਾ ਸਾਥ ਦੇ ਰਿਹਾ ਸੀ ਹਨਾ ਤੇ ਫਿਰ ਤਾਂ ਬਹੁਤ ਜ਼ਿਆਦਾ ਨਾਲੇ ਦੇਖੋ ਜੀ ਇੱਕ ਸਵਾਲ ਇੱਕ ਦਿਨ ਮੈਂ ਫੇਸਬੁੱਕ ਤੇ ਵੀਰਾ ਕੀਤਾ ਸੀ ਵੀ ਗੁਰੂ ਨਾਨਕ ਦੇਵ ਜੀ ਅੱਜ ਤੋਂ 550 ਸਾਲ ਪਹਿਲਾਂ ਜਦੋਂ ਡਿਕਟੇਟਰਸ਼ਿਪ ਸੀ ਜਦੋਂ ਇਹ ਜਾਇਜ਼ ਸੀ ਵੀ ਕੋਈ ਵੀ ਬੰਦਾ ਹਥਿਆਰ ਚੱਕ ਕੇ ਆਪਣੀ ਫੌਜ ਖੜੀ ਕਰਕੇ ਲੈ ਉਹ ਉਦੋਂ ਵੀ ਦਲੀਲ ਨਾਲ ਗੱਲ ਕਰਦੇ ਸੀ ਹਨਾ ਸਾਡੇ ਆਗੂਆਂ ਨੇ ਇੱਥੇ ਆ ਕੇ ਡੈਮੋਕਰੇਸੀ ਦੇ ਵਿੱਚ ਵੀ ਹਥਿਆਰ ਚੱਕ ਕੇ ਲੜਨ ਦਾ ਕੰਮ ਕੀਤਾ ਕੀ ਇਹਨਾਂ ਚ ਗੁਰੂ ਸਾਹਿਬ ਨੂੰ ਜ਼ਿਆਦਾ ਤਾਕਤ ਸੀ ਇਹਦਾ ਇੱਦਾਂ ਪੇਸ਼ ਕਰਦੇ ਆ ਜੀ ਵੀ ਇੱਕ ਦਿਨ ਚ 101 ਪਾਠ ਉਹਦੇ ਕਰਦੇ ਸੀਗੇ 55 ਉਹਦੇ ਪਤਾ ਨੀ ਕੀ ਕਿਹੜੀ ਇਹਨਾਂ ਨੂੰ ਏਦਾਂ ਲੱਗਦਾ ਸੀਗਾ ਵੀ ਇਹ ਚ ਕੋਈ ਸ਼ਕਤੀ ਆ ਗਈ ਸੀਗੀ ਵੀ ਉਹਨੂੰ ਸਾਰਾ ਕੁਛ ਪਤਾ ਸੀ ਵੀ ਅਗਲੇ ਸਾਲ ਇਹ ਹੋਣਾ ਮਤਲਬ ਮੈਂ ਆਪਣੀ ਫੈਮਿਲੀ ਦੀ ਗੱਲ ਕਰਦਾ ਵੀ ਆਪਣੇ ਰਿਸ਼ਤੇਦਾਰ ਚ ਕਈ ਬੰਦੇ ਏਦਾਂ ਦੇ ਜਿਹੜੇ ਮਤਲਬ ਏਦਾਂ ਦੱਸਦੇ ਨੇ ਮੈਨੂੰ ਪਹਿਲਾਂ ਮੇਰੇ ਤੋਂ ਵੀ ਬੜਾ ਅਸਰ ਹੁੰਦਾ ਸੀ ਜਦੋਂ ਮੈਂ ਸੁਣਦਾ ਰਿਹਾ ਵੀ 101 ਪਾਠ ਉਹਨਾਂ ਨੇ ਉਹ ਕਰਨੇ ਦਿਨ ਚ ਉਹ ਕਰਨੇ ਉਦੋਂ ਇੰਨਾ ਉਦੋਂ ਇੰਨੇ ਆਪਾਂ ਤਰਕ ਇੰਨਾ ਮਤਲਬ ਮੈਂ ਸੋਚਦਾ ਨੀ ਸੀ ਵੀ ਯਾਰ ਇੱਕ ਦਿਨ ਚ ਕਿੱਦਾਂ ਮੈਂ ਬਸ ਸੋਚਣਾ ਵੀ ਹਾਂ ਕਰਦੇ ਹੋਣਗੇ ਨਹੀਂ ਉਹਦੇ ਨਾਲ ਉਹਦੇ ਨਾਲ ਇਸ ਚੀਜ਼ ਦਾ ਕੀ ਲੈਣਾ ਦੇਣਾ ਤੁਹਾਡੀ ਅਕਲ ਆਉਣ ਦੇ ਨਾਲ ਜਿਹੜੀ ਚੀਜ਼ ਨੂੰ ਸਿਰਫ ਪਾਠ ਕਰਦੇ ਆ ਤੁਸੀਂ ਠੀਕ ਆ ਜਿਹਦੀ ਸਮਝ ਨਹੀਂ ਆ ਰਹੀ ਤੁਹਾਨੂੰ ਹਾਂਜੀ ਠੀਕ ਆ ਹਾਂਜੀ ਹੁਣ ਇੱਕ ਬੰਦੇ ਨੂੰ ਜਰਮਨ ਭਾਸ਼ਾ ਨਹੀਂ ਆਉਂਦੀ ਹਾਂਜੀ ਠੀਕ ਆ ਹਾਂਜੀ ਉਹਨੂੰ ਤੁਸੀਂ ਉਹਦੇ ਵਿੱਚ ਜਿਹੜਾ ਲਾਇਸੈਂਸ ਕਿੱਦਾਂ ਲੈਣਾ ਆ ਹਾਂਜੀ ਹਨਾ ਉਹ ਤੁਸੀਂ ਉਹਨੂੰ ਕਹਿ ਦਿਓ ਦਿਹਾੜੀ ਚ 100 ਵਾਰੀ ਪੜ੍ਹ ਲਵੇ ਕਿ ਉਹਨੂੰ ਗੱਡੀ ਚਲਾਉਣੀ ਆ ਜਾਓ ਨਹੀਂ ਇੱਦਾਂ ਨਹੀਂ ਭਾਸ਼ਾ ਨਹੀਂ ਆ ਰਹੀ ਉਹਨੂੰ ਸਮਝ ਨਹੀਂ ਆ ਰਿਹਾ ਜੇ ਠਾਕਰ ਸਿੰਘ ਟਕਸਾਲੀਆਂ ਕੋਲ ਹੈਗਾ ਆ ਜਿਹੜਾ ਉਹ ਬ੍ਰਹਮ ਕਵਚ ਕਹਿੰਦੇ ਆ ਤੇ ਉਹਦੇ ਅਰਥ ਕੀ ਹੁੰਦਾ ਕੀ ਆ ਉਹਦੇ ਨਾਲ ਹਾਂਜੀ ਹਿੰਦੂਆਂ ਦੀਆਂ ਲਿਖਤਾਂ ਆ ਉਹਦਾ ਸਾਡੇ ਨਾਲ ਕੀ ਲੈਣਾ ਦੇਣਾ ਹੁਣ ਚਲੀਸਾ ਆ ਜਿਹੜਾ ਚਲੀਸਾ ਆ ਜਿਹੜਾ ਹਨੂਮਾਨ ਚਾਲੀਸਾ ਹਾਂਜੀ ਹਨਾ ਉਹ ਸਾਡੇ ਨਾਲ ਕੀ ਲੈਣਾ ਦੇਣਾ ਉਹੀ ਹੈ ਜੀ ਬਹੁਤੀ ਤਾਂ ਮੈਂ ਵੇਖਿਆ ਵੀ ਅੰਧ ਵਿਸ਼ਵਾਸੀ ਲੋਕ ਜਿਹੜੇ ਆ ਉਹੀ ਭਿੰਡਰ ਵਾਲੇ ਨੂੰ ਕੋਈ ਕਰਾਮਾਤੀ ਚਿੱਕ ਮੰਨਦੇ ਆ ਜਾਂ ਫਿਰ ਬੜਾ ਮਤਲਬ ਯੋਧਾ ਸੂਰਮਾ ਮੰਨਦੇ ਆ ਉਹ ਬਿਲਕੁਲ ਨਾਲੇ ਸਾਡੇ ਬੰਦਿਆਂ ਨੂੰ ਤਾਂ ਜੀ ਸਮਝ ਹੀ ਨਹੀਂ ਆਇਆ ਜਦੋਂ ਬੂਟਾ ਸਿੰਘ ਵਰਗੇ ਬੰਦੇ ਜਿਹੜੇ ਬੰਦੇ ਆ ਕੇ ਥਾਪੜਾ ਦੇਣ ਲੱਗੇ ਉਹਨਾਂ ਪੇ ਦੇਖੋ ਜੀ ਏਦਾਂ ਹੋਇਆ ਚੰਗਾ ਹੋਇਆ ਇੰਦਰਾ ਗਾਂਧੀ ਮਰ ਗਈ ਹੁਣ ਤਾਂ ਉਦੋਂ ਵੀ ਅਸੀਂ ਸਮਝ ਨਹੀਂ ਰਹੇ ਵੀ ਇਹ ਬੰਦੇ ਕੀ ਕਰਾਉਣਾ ਚਾਹੁੰਦੇ ਸਾਡੇ ਕੋਲੋਂ ਹਨਾ ਜਿਹੜੇ ਬੰਦੇ ਇਹ ਦਲੀਲ ਦਿੰਦੇ ਆ ਵੀ ਉਦੋਂ ਕਰਪਸ਼ਨ ਸੀ ਤਾਂ ਭਿੰਡਰ ਵਾਲੇ ਨੇ ਹਥਿਆਰ ਚੱਕੇ ਆ ਕੀ ਉਦੋਂ ਬਾਦਲ ਸਾਨੂੰ ਚੇਤਾ ਆ ਜਦੋਂ ਨਾ ਬਾਦਲ ਜੇਲ੍ਹ ਚੋਂ ਨਿਕਲ ਕੇ ਆਇਆ ਜਦੋਂ ਬਰਨਾਲੇ ਉਹਨਾਂ ਦੀ ਸਰਕਾਰ ਬਣੀ ਆ ਉਦੋਂ ਇਹ ਬੰਦੇ ਜੇਲ੍ਹ ਚ ਸੀਗੇ ਹਾਂਜੀ ਠੀਕ ਆ ਠੀਕ ਆ ਜਦੋਂ ਮੁੜ ਕੇ 92-93 ਵਿੱਚ ਬੇਅੰਤ ਸਿੰਘ ਵੀ ਬਣਿਆ ਪ੍ਰੋਫੈਸਰ ਮਨਜੀਤ ਸਿੰਘ ਬੇਲੇ ਦੀ ਗੱਲ ਆ 99 ਦੇ ਵਿੱਚ ਤੱਕ ਆ ਕੇ ਵੀ ਹਾਂਜੀ ਹਨਾ ਇਹ ਬੰਦੇ ਨੇ ਜਾਣੀ ਇਹ ਚੰਗੇ ਵਧੀਆ ਪਾਸੇ ਖੜਾ ਸੀ ਹਾਂਜੀ ਠੀਕ ਆ ਤੇ ਹੁਣ ਦੂਜੇ ਪਾਸੇ ਹੁਣ ਉਹ ਚਿੱਠੀਆਂ ਸਾਬਤ ਹੋ ਗਈਆਂ ਪਿੱਠ ਜਦੋਂ 84 ਅਟੈਕ ਹੋਇਆ ਹਾਂਜੀ ਇਹ ਬਾਦਲ ਹੁਣਾਂ ਦੀਆਂ ਲੌਂਗੋਵਾਲ ਅਕਾਲੀ ਦਲ ਦੀਆਂ ਲਿਖੀਆਂ ਚਿੱਠੀਆਂ ਇੰਦਰਾ ਗਾਂਧੀ ਨੂੰ ਗਈਆਂ ਹੁਣ ਸਾਡੇ ਵੱਸੋਂ ਬਾਹਰ ਆ ਹਾਂਜੀ ਟੋੜੇ ਦੀਆਂ ਸਾਰਿਆਂ ਦੀਆਂ ਹਾਂਜੀ ਹਾਂਜੀ ਤੇ ਹੁਣ ਟਕਸਾਲ ਦਾ ਮੁਖੀ ਹੁਣ ਬਾਦਲ ਦੇ ਪੈਰਾਂ ਚ ਬੈਠਾ ਕੀ ਕਰਦਾ ਹੁਣ ਕਰਪਸ਼ਨ ਮੁੱਕ ਗਈ ਆ ਹੁਣ ਕਿਉਂ ਨੀ ਟਕਸਾਲ ਕਹਿੰਦੀ ਵੀ ਕਰਪਸ਼ਨ ਅੱਗੇ ਨਾਲ ਜ਼ਿਆਦਾ ਹੁਣ ਹਥਿਆਰ ਚੱਕਣੇ ਆ ਸੀ ਵੀ ਜਿਹਨੂੰ ਗਾਲਾਂ ਕੱਢੀ ਉਹਨੂੰ ਫਕਰੇ ਕੌਮ ਦਵਾਇਆ ਫਿਰ ਟਕਸਾਲ ਨੂੰ ਕਿੱਥੇ ਗਈ ਨਾਲੇ ਜਿਹੜੀ ਵੀਰਾਂ ਨਾ ਕਰਪਸ਼ਨ ਦੇ ਵਿੱਚ ਡੈਮੋਕਰੇਸੀ ਦੇ ਵਿੱਚ ਜਾਂ ਕਿਸੇ ਡਿਕਟੇਟਰਸ਼ਿਪ ਤਾਨਾਸ਼ਾਹੀ ਚ ਕਰਪਸ਼ਨ ਨੂੰ ਹਟਾਉਣ ਲਈ ਹਥਿਆਰ ਚੱਕਣ ਦੀ ਗੱਲ ਆਉਂਦੀ ਆ ਉਹ ਤਾਂ ਆਉਂਦੀ ਆ ਜਿਨ੍ਹਾਂ ਦੇ ਕੋਲ ਇਹ ਆਈਡਿਆਲੋਜੀ ਆ ਵੀ ਇਹਨੂੰ ਖਤਮ ਕਰਕੇ ਲੈ ਕੇ ਕੀ ਆਉਣਾ ਨਵਾਂ ਕੀ ਬਣਾਉਣਾ ਹਾਂ ਜਿਨ੍ਹਾਂ ਨੇ ਕ੍ਰਾਂਤੀ ਦੇ ਨਾਲ ਕਿਸੇ ਰੈਵੋਲਿਊਸ਼ਨ ਦੇ ਨਾਲ ਇੱਕ ਡਿਕਟੇਟਰਸ਼ਿਪ ਨੂੰ ਖਤਮ ਕਰਕੇ ਦੂਜੀ ਡਿਕਟੇਟਰਸ਼ਿਪ ਖੜੀ ਕੀਤੀ ਆ ਹਾਂਜੀ ਨੈਪੋਲੀਅਨ ਤੋਂ ਵੱਡਾ ਲੀਡਰ ਤਾਂ ਕੋਈ ਨਹੀਂ ਹੋਣਾ ਨਹੀਂ ਦੁਨੀਆਂ ਚ ਨਾ ਉਹਨੂੰ ਪੜ੍ਹ ਕੇ ਦੇਖੋ ਜਾਣੀ ਲੂੰ ਕੰਡੇ ਖੜੇ ਹੋ ਜਾਂਦੇ ਤੁਹਾਡੇ ਉਹਦਾ ਵੀ ਇਸ ਗੱਲੋਂ ਕ੍ਰਿਟਿਸਿਜ਼ਮ ਹੁੰਦਾ ਆ ਵੀ ਫਰਾਂਸ ਦੀ ਕ੍ਰਾਂਤੀ ਇੱਕ ਡਿਕਟੇਟਰਸ਼ਿਪ ਨੂੰ ਖਤਮ ਕਰਨ ਲਈ ਆਈ ਸੀ ਹਾਂਜੀ ਉਹ ਤੋਂ ਬਾਅਦ ਲੈਨ ਇਹਨੇ ਨੈਪੋਲੀਅਨ ਨੇ ਫਿਰ ਡਿਕਟੇਟਰਸ਼ਿਪ ਖੜੀ ਕਰ ਦਿੱਤੀ ਦੇ ਡੂ ਇਟ ਹਾਂ ਪੂਰਾ ਡੰਕਾ ਵਜਾਇਆ 20-25 ਸਾਲ ਸਾਰੇ ਯੂਰਪ ਵਿੱਚ ਠੀਕ ਆ ਫਿਰ ਵੀ ਉਹਦਾ ਕ੍ਰਿਟਿਸਿਜ਼ਮ ਇਸ ਗੱਲੋਂ ਹੁੰਦਾ ਨਹੀਂ ਅੱਜ ਸਾਰੀ ਦੁਨੀਆ ਗੱਲ ਕਰ ਰਹੀ ਹੈ ਮੈਂ ਕੱਲ ਕੰਮ ਤੇ ਗੱਲ ਕਰ ਰਿਹਾ ਸੀ ਬੰਦੇ ਹੁਣ ਇਰਾਕ ਦੀ ਵੀਡੀਓ ਆਈ ਆ ਹਨਾ ਬੰਦੇ ਚੀਕਾਂ ਮਾਰੇ ਸੌਰੀ ਸੈਕਿੰਡ ਟਾਈਮ ਸੌਰੀ ਹਾਂ ਵੀਰੇ ਠੀਕ ਆ ਜੀ ਆਪਣਾ ਸਾਡਾ ਸਮਾਂ ਹੋ ਗਿਆ ਹੁਣ ਹਨਾ ਨਹੀਂ ਨਹੀਂ ਆਪਾਂ ਗੱਲ ਕਰ ਲੈਣੀ ਹਾਂਜੀ ਠੀਕ ਓਕੇ ਤੇ ਉਹ ਬੰਦੇ ਚੀਕਾਂ ਮਾਰ ਰਹੇ ਆ ਉਹ ਕਹਿੰਦੇ ਵੀ
ਵੀ ਜਿੰਨਾ ਸਦਾਮ ਸੀਗਾ ਹੁਸੈਨ, ਕਿਉਂਕਿ ਮੈਂ ਆਪ ਦੇਖਿਓ ਪੜਿਆ ਵੀ ਜਿਹੜਾ ਉਹਨਾਂ ਲਿਟਰੇਸੀ ਰੇਟ ਸੀ ਭਾਈ ਬਹੁਤ ਹਾਈ ਸੀ ਇਰਾਕ ਦਾ, ਜਦ ਤੱਕ ਸਦਾਮ ਰਿਹਾ ਨਾ ਪਾਵਰ ਦੇ ਵਿੱਚ, ਤੇ ਕੁੜੀਆਂ ਸਭ ਤੋਂ ਵੱਧ ਮਤਲਬ ਇੰਨੇ ਸਟ੍ਰਿਕਟ ਇਸਲਾਮ ਦੇ ਵਿੱਚ ਸਭ ਤੋਂ ਵੱਧ ਉਹਨਾਂ ਯੂਨੀ ਚ ਉਹਨਾਂ ਦੀ ਕੁੜੀਆਂ ਪੜਦੀਆਂ ਸੀ ਇਰਾਕ ਵਾਲੀਆਂ ਦੀਆਂ, ਤੇ ਸਦਾਮ ਤਾਂ ਲੈ ਗਿਆ, ਲੋਕਾਂ ਨੇ ਕਿਹਾ ਡਿਕਟੇਟਰਸ਼ਿਪ ਖਤਮ ਹੋ ਰਹੀ ਆ, ਉਹਦੇ ਬਦਲ ਚ ਮਲਿਕੀ ਬਿਠਾਇਆ ਉਹਨਾਂ ਨੇ, ਹੁਣ ਲੋਕੀ ਗਾਲਾਂ ਕੱਢ ਰਹੇ ਵੀ ਉਨਾ ਕਰਪਟ ਤਾਂ ਸਦਾਮ ਆਪ ਨੀ ਸੀਗਾ, ਡਿਕਟੇਟਰ ਤਾਂ ਸੀਗਾ ਵੀ ਅਮਰੀਕਾ ਵਾਲਿਆਂ ਨੇ ਆਪਦਾ ਬੰਦਾ ਬਿਠਾਤਾ ਪ੍ਰਧਾਨ ਮੰਤਰੀ ਨੇ, ਜਦ ਸਾਡਾ ਓਇਲ ਵੀ ਲੁੱਟ ਹੋ ਗਿਆ ਤੇ ਅਸੀਂ ਸਾਡੇ ਬੱਚੇ ਸਕੂਲ ਨੀ ਜਾ ਸਕਦੇ, ਸਾਡਾ ਇਨਫਰਾਸਟ੍ਰਕਚਰ ਸਾਰਾ ਖਤਮ ਹੋ ਗਿਆ, ਹੁਣ ਉਹਨਾਂ ਨੂੰ ਇਹ ਸਮਝ ਲੱਗੀ ਵੀ ਸਾਨੂੰ ਜੋ ਕਿਹਾ ਗਿਆ ਵੀ ਉਹਨੂੰ ਢਾ ਦੇਣਾ, ਉਹ ਤਾਂ ਸਾਰੇ ਨਾਲ ਸੀ, ਇਹ ਨੀ ਦੱਸਿਆ ਵੀ ਰਿਪਲੇਸ ਕਿੰਨਾ ਕਰਨਾ, ਰਿਪਲੇਸ ਕਿਹਦੇ ਨਾਲ ਕਰਨਾ, ਸਾਰਾ ਮੁਲਕ ਤਬਾਹ ਹੋ ਗਿਆ। ਕਿਤੇ ਵੀ ਜੀ ਜਦੋਂ ਤੁਸੀਂ ਕੁਛ ਨਾ ਢਾਉਣ ਦੀ ਗੱਲ ਕਰਦੇ ਆ, ਹਾਂਜੀ, ਉਦੋਂ ਇਹ ਤੁਹਾਨੂੰ ਆਪਣੇ ਜੇਹ ਚ ਰੱਖਣਾ ਪੈਣਾ ਵੀ ਰਿਪਲੇਸ ਕਿਹਦੇ ਨਾਲ ਕਰਨਾ। ਹਾਂ, ਤੇ ਹੁਣ ਜਥੇਦਾਰਾਂ ਵੀ ਜਿਹੜੀ ਸਾਡੇ ਬੰਦਿਆਂ ਦੀ ਲੜਾਈ ਆ, ਹੁਣ ਪੰਥਪ੍ਰੀਤ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਠੀਕ ਨੀ ਹੈਗੀ, ਰਿਪਲੇਸ ਕਿਹਦੇ ਨਾਲ ਕਰਨਾ, ਬਾਦਲ ਠੀਕ ਨੀ ਕਾਂਗਰਸ ਠੀਕ, ਰਿਪਲੇਸ ਕਿਹਦੇ ਨਾਲ ਕਰਨਾ ਹੈ, ਠੀਕ ਆ, ਉੱਥੇ ਲਿਆ ਕੇ ਕੇਜਰੀਵਾਲ ਨੂੰ ਬਈਏ ਸਾਰੇ ਲਿਆ ਕੇ ਪੰਜਾਬ ਦੇ ਉੱਤੇ ਬਿਠਾ ਬਸ ਨੀ। ਹੁਣ ਜਿਵੇਂ ਵੀਰ ਗੱਲ ਕਰਕੇ ਗਿਆ ਵੀ ਜਿਹੜੇ ਲੋਕੀ ਕਹਿੰਦੇ ਸੀ ਵੀ ਕਰਪਸ਼ਨ ਜ਼ਿਆਦਾ ਹੋ ਗਈ ਸੀਗੀ ਸਿਸਟਮ ਚ, ਤਾਂ ਫਿਰ ਉਹਨਾਂ ਨੂੰ ਹਥਿਆਰ ਚੱਕਣੇ ਪਏ ਪਿੰਡ ਵਾਲਿਆਂ ਨੂੰ, ਪਰ ਹੁਣ ਸਵਾਲ ਇਹ ਆ ਵੀ ਜਿਹੜੇ ਸ਼ਹੀਦਾਂ ਦੇ ਪਰਿਵਾਰ ਆ ਉਹ ਫਿਰ ਉਸੇ ਕਰਪਸ਼ਨ ਸਿਸਟਮ ਚ ਟੈਕਟ ਲੈ ਕੇ ਐਮ ਪੀ ਦੀ ਸੀਟ ਤੇ ਕਿਵੇਂ ਬਹਿ ਗਏ ਜਾ ਕੇ, ਨਹੀਂ ਉਸੇ ਦੇਸ਼ ਦੇ ਲੋਰ ਸੰਵਿਧਾਨ ਜਾ ਕੇ ਸੋਹਾਂ ਚੱਕ ਲਈਆਂ, ਭਾਰਤ ਮਾਤਾ ਦੀ ਜੈ ਕਹਿ ਰਹੇ ਆ, ਹੁਣ ਕਿੱਥੇ ਗਿਆ ਉਹ? ਆਹੋ ਸਰ, ਜਿਹੜੇ ਬੰਦੇ ਹੁਣ ਜਦੋਂ ਇੰਡੀਆ ਦੇ ਵੀਜ਼ੇ ਦੀ ਗੱਲ ਆਉਂਦੀ ਆ, ਪਾਸਪੋਰਟ ਦੀ ਗੱਲ ਆਉਂਦੀ ਆ, ਜਿਹੜੇ ਵੀ ਬੰਦੇ ਕਰਦੇ, ਹਾਂਜੀ ਠੀਕ ਆ, ਗੱਲ ਤਾਂ ਉੱਥੇ ਖੜੀ ਆ, ਬਸ ਉਹ ਸਿਸਟਮ ਉਹਦੇ ਵਿੱਚ ਹੀ ਰਹਿ ਕੇ ਕਰਨਾ ਚਾਹੁੰਦੇ ਆ, ਪਰ ਉਦਾਂ ਹੋਣਾ ਨੀ ਹੈਗਾ। ਚਲੋ ਨਹੀਂ ਨਹੀਂ ਠੀਕ ਆ ਜੀ, ਬੜਾ ਸਾਡੇ ਲਈ ਤਾਂ ਬੜਾ ਕਲੀਅਰ ਆ, ਸਾਨੂੰ ਇਹਨਾਂ ਗੱਲਾਂ ਦੇ ਉੱਤੇ ਕੋਈ ਨਮੋਸ਼ੀ ਨਹੀਂ ਹੈਗੀ, ਠੀਕ ਆ। ਸਾਡੇ ਨਾਲ ਇੱਕ ਸਰੋਤੇ ਹੋ ਰਿਹਾ ਜੀ, ਜਾਂਦੇ ਜਾਂਦੇ ਅਸੀਂ ਚਲੋ ਦੋ ਚਾਰ ਮਿੰਟ ਲੇਟ ਹੋਏ ਸੀ, ਉਹਨਾਂ ਨਾਲ ਵੀ ਗੱਲ ਕਰ ਜਾਂਦੇ ਹਾਂ। ਹਾਂਜੀ, ਸਵਾਗਤ ਹੈ ਜੀ ਤੁਹਾਡਾ। ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ, ਗਰਿਆ ਬੋਲਦਾ ਇੰਗਲੈਂਡ ਤੋਂ। ਹਾਂਜੀ, ਇਹ ਜਿਹੜਾ ਤਾਂ ਪਿੰਡਾਂ ਦੀਆਂ ਗੱਲਾਂ ਕਰਦੇ ਆ, ਹੁਣ ਤੱਕ ਲੋਕ ਉਹਦੇ ਪੰਗੇ ਪਾਇਆ ਤੇ ਹੁਣ ਤੱਕ ਲੋਕ ਪੈਸੇ ਖਾਈ ਜਾਂਦੇ ਆ ਲੋਕਾਂ ਤੋਂ ਲੁੱਟ ਲੁੱਟ ਕੇ। ਹੁਣ ਇੱਕ ਤੁਸੀਂ ਸੁਣਿਆ ਜਿਹੜੀ ਅੱਗੇ ਇੱਕ ਵਾਰੀ ਤੁਸੀਂ ਗੱਲ ਵੀ ਕਰਦੇ ਸੀ, ਜਿਹੜਾ ਰੈਫਰੈਂਡਮ 2020 ਵਾਲਾ ਬੰਦਾ ਆਇਆ ਹੋਇਆ, ਆਹੋ ਇਹਨੂੰ ਕੀ ਕੀਤਾ ਨਾ, ਇੱਥੇ ਇੰਗਲੈਂਡ ਚ ਆਇਆ ਹੋਇਆ, ਹੁਣ ਇਹ ਆਪਣਾ ਤੁਸੀਂ ਜਾਣਦੇ ਹੋ ਠੇਕੇਦਾਰ ਨੂੰ, ਇਹ ਉਹਦੇ ਕੋਲੇ ਗਏ ਸੀਗੇ ਤਿੰਨ ਜਾਣੇ ਬੰਦੇ, ਜਿਹੜੇ ਇੱਕ ਅਮੈਰੀਕਾ ਤਾਂ ਹੈ, ਇੱਕ ਇਹ ਪੰਨੂ ਇੱਕ ਹੋਰ, ਜਿਹੜੀ ਮੈਂ ਤੁਹਾਨੂੰ ਸੱਚੀ ਗੱਲ ਆ ਰਿਹਾ ਜਿਹੜੀ ਹੋਈ ਹੈ, ਇਸ ਕਰਕੇ ਕੋਈ ਬਾਹਲਾ ਬਰੀ ਕਰਨ ਦੀ ਲੋੜ ਨੀ ਵੀ ਨੌ ਲੈ ਜਿੱਦਾਂ, ਤਿੰਨੇ ਜਾਣੇ ਗਏ ਉਹਦੇ ਕੋਲੇ, ਉਹਨੂੰ ਉਹਨੇ ਇਹਨਾਂ ਨੂੰ ਕਹਿੰਦੇ ਜੀ ਸਾਡਾ ਸਾਥ ਦਿਓ, ਜੇ ਬੋ ਜਿੱਦਾਂ ਕਰਦੇ ਹੁੰਦੇ ਹੈ ਨਾ, ਉਹ ਬੰਦਾ ਕਹਿੰਦਾ ਵੀ ਤੁਸੀਂ ਠੀਕ ਨੀ ਗੇ, ਠੇਕੇਦਾਰ ਆਪਣਾ ਕਹਿੰਦਾ ਤੁਸੀਂ ਜਾਣਦੇ ਹੋ, ਤੇ ਉਹਨੇ ਫਿਰ ਠੇਕੇਦਾਰ ਇਹਨਾਂ ਨੂੰ ਚੈਲੰਜ ਕੀਤਾ, ਕਹਿੰਦਾ ਵੀ ਇੱਦਾਂ ਕਰੋ ਤੁਸੀਂ ਵੀ ਤਿੰਨ ਬੰਦੇ ਤੁਸੀਂ ਆਪਦੇ ਲਾਇਓ, ਤਿੰਨ ਬੰਦੇ ਅਸੀਂ ਬਿਠਾ ਦਵਾਂਗੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ। ਹਾਂਜੀ, ਇਹ ਬੰਦੇ ਕਹਿੰਦੇ ਜੀ ਇੱਦਾਂ ਨੀ, ਉਹ ਕਹਿੰਦਾ ਵੀ ਤੁਸੀਂ ਲੋਕਾਂ ਨੂੰ ਇੱਦਾਂ ਕਾਹਦੇ ਕਰਦੇ ਹੋ, ਵੀ ਇੱਦਾਂ ਕਿਉਂ ਕਰਦੇ ਹੋ ਤੁਸੀਂ? ਉਹ ਬੰਦਾ ਇੱਕ ਉਹਨਾਂ ਚੋਂ ਕਹਿੰਦਾ ਜੀ ਚੱਲ ਫਿਰ ਪ੍ਰਚਾਰ ਕਹਿੰਦਾ ਹੋਰ, ਇਹ ਤਿੰਨ ਬੰਦੇ ਐਗਰੀ ਨੀ ਹੋਏ ਉਹਦੇ ਨਾਲ ਬਹਿਣ ਨੂੰ ਜਵਾਬ ਦੇ ਸਵਾਲ ਕਰਨ ਲਈ। ਨਹੀਂ ਜੀ, ਨਹੀਂ ਜਵਾਬ ਨੀ ਇਹਨਾਂ ਕੋਲ ਹੈਗਾ ਕੋਈ, ਬਹਿਣ ਲਈ ਤਾਂ ਐਗਰੀ ਹੋਣ, ਜੇ ਕੋਈ ਜਵਾਬ ਹੋਵੇ ਕਿਸੇ ਗੱਲ ਦਾ। ਮੈਂ ਉਹੀ ਗੱਲ ਕਰਦਾ ਨਾ, ਇਹਨਾਂ ਨੇ ਜਦੋਂ ਢਾਡੀ ਡੂਡੀ ਦੇਖ ਲਓ, ਜਦੋਂ ਲੋਕ ਬਹਿਣ ਲੱਗਦੇ ਆ ਮਾੜੇ ਜੇ ਜਾਣ ਲੱਗਦੇ ਆ, ਜਦੋਂ ਭਿੰਡ ਰਾਣੇ ਦਾ ਨਾਂ ਲੈ ਕੇ ਫੇਰ ਪੱਠੇ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਆ। ਗੁੰਡਾਗਰਦੀ ਆ ਜੀ, ਹੋਰ ਕੱਖ ਨੀ, ਸ਼ਰੇਆਮ ਗੁੰਡਾਗਰਦੀ ਚੱਲ ਰਹੀ ਆ ਜੀ ਇਹਦੇ ਨਾਂ ਤੇ ਹਾਲੇ ਤੱਕ। ਇਹਨੂੰ ਇੰਨਾ ਪੈਸਾ ਜੇ ਅਮੈਰੀਕਨ ਦਿੰਦੇ ਸੀ, ਇਦੂ ਤਾਂ ਬੰਦਾ ਇੰਡੀਆ ਦੇ ਵਿੱਚ 50,000 ਰੁਪਏ ਦੇ 10,00,000 ਰੁਪਏ ਦੇ ਲੋਕ ਬੰਦਾ ਮਾਰ ਦਿੰਦੇ ਆ। ਨਾ ਜੀ ਨਾ, ਵੀਰ ਦਾ ਮੈਸੇਜ ਆਇਆ ਕਹਿੰਦਾ 1.5 ਤੋਂ 2 ਲੱਖ ਦਾ 3-ਵੀਲਰ ਆਉਂਦਾ, ਹੁਣ ਦੀ ਗੱਲ ਆ, ਠੀਕ ਹੈ। ਜਿਹੜੇ ਬੰਦੇ ਇੱਕ ਵਾਰੀ ਨਾ ਇੱਥੇ ਰਣਜੋਤ ਸਿੰਘ ਨਾਲ ਗੱਲ ਹੋਈ, ਮੈਂ ਕਿਹਾ ਏਦਾਂ ਕੋਈ ਗੱਲ ਹੋਈ ਪਈ ਏਦਾਂ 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 ਹਨਾ, ਮਕਾਨ ਜੇ ਬੋ ਏਦਾਂ, ਅੱਛਾ ਹਨਾ, ਮੈਂ ਕਿਹਾ ਵੀ ਸਾਤੋਂ ਤਾਂ ਇੰਨੇ ਸਾਲਾਂ ਚ ਨਿਊਜ਼ੀਲੈਂਡ ਚ ਬੈਠਿਆਂ ਤੋਂ ਘਰ ਨੀ ਫ੍ਰੀ ਕਰ ਹੋਏ, ਹਨਾ, ਹਾਂਜੀ, ਤੁਸੀਂ ਉੱਥੇ 3-3 ਮਕਾਨ ਪਾ ਲਏ, ਹਾਂਜੀ, ਉਹ ਪਤਾ ਕੀ ਜਵਾਬ ਦਿੱਤਾ? ਕਹਿੰਦਾ ਤੁਹਾਨੂੰ ਪਤਾ ਪਰਵਾਨਾ ਅਰਬਪਤੀ ਹੋ ਗਿਆ। ਮਤਲਬ ਕਹਿੰਦਾ ਨਹੀਂ ਨਹੀਂ ਤੁਹਾਨੂੰ ਪਤਾ ਇੱਕ ਅਰਬ ਕਿੰਨਾ ਹੁੰਦਾ? 100 ਕਰੋੜ। ਪ੍ਰੋਫੈਸਰ ਤਾਂ ਕਹਿੰਦਾ ਪਹਿਲਾਂ ਹੀ ਸੀਗਾ ਅਰਬਪਤੀ, ਪਹਿਲਾਂ ਦਾ ਪਰਵਾਨਾ ਵੀ ਹੋ ਗਿਆ ਅਰਬਪਤੀ।
ਰੱਬ ਬਣੇ ਬੈਠੇ ਤੁਸੀਂ ਮੈਨੂੰ ਕਹਿੰਦੇ ਹੌਲੀ ਹੋ ਚ ਚਲੋ ਇਹਨਾਂ ਬੰਦਿਆਂ ਤੋਂ ਅਸੀਂ ਚਾਹੁੰਦੇ ਹਾਂ ਰੱਬ ਬਾਰੇ ਸਮਝਾਉਣ ਸਾਨੂੰ ਇਹਦੇ ਨਾਲ ਅਮਰੀਕਾ ਕੈਨੇਡਾ ਤੋਂ ਕੋਈ ਨੀ ਤੁਰਿਆ ਇੰਗਲੈਂਡ ਦੇ ਵਿਚ ਇੰਨਾ ਇੰਗਲੈਂਡ ਦੇ ਵਿਚ ਸਭ ਤੋਂ ਜਿਆਦਾ ਇਹ ਗੁੰਡਾਗਰਦੀ ਹੋ ਰਹੀ ਆ ਗੁੰਡਾਗਰਦੀ ਹੋਣ ਤੇ ਪ੍ਰੋਬਲਮ ਨੀ ਹੁੰਦੀ ਹੁੰਦੀ ਗੁੰਡਾਗਰਦੀ ਸਹਿਣ ਤੇ ਪ੍ਰੋਬਲਮ ਹੁੰਦੀ ਸਹਿਣ ਦੀ ਗੱਲ ਹੀ ਕਰਦੇ ਆ ਸਹਿਣ ਸਹਿਣ ਹੀ ਬੰਦ ਕਰ ਦਿਓ ਫੇਰ ਆਪੇ ਹੁਣ ਉਹ ਆਪੇ ਹਟ ਜਾਣੀ ਕੋਈ ਗੱਲ ਨੀ ਠੀਕ ਹੈ ਚਲੋ ਠੀਕ ਹੈ ਥੈਂਕ ਯੂ ਵੀਰੇ ਓਕੇ ਵੀਰ ਧੰਨਵਾਦ ਜੀ ਤੇ ਆਪਾਂ ਸਾਡਾ ਵੀ ਧੰਨਵਾਦ ਸਾਰੇ ਸਰੋਤਿਆਂ ਵੱਲੋਂ ਠੀਕ ਹੈ ਆਪਾਂ ਫਿਰ ਮਿਲਾਂਗੇ ਸ਼ਨੀਵਾਰ ਨੂੰ ਐਤਕੀ ਸ਼ਨੀਵਾਰ ਨੂੰ ਮੈਂ ਆਊਂਗਾ ਮੈਨੂੰ ਲੱਗਦਾ ਤੈਂ ਹੋਣਾ ਕਿ ਨਹੀਂ ਜੀ ਮੈਂ ਕੱਲ ਨੂੰ ਆਉਣਾ ਚਲੋ ਸ਼ਨੀਵਾਰ ਫਿਰ ਐਤਵਾਰ ਤਾਂ ਪੱਕਾ ਮਿਲਾਂਗੇ ਆਪਾਂ ਠੀਕ ਹੈ ਤੇ ਬਾਕੀ ਟੀਵੀ ਵਾਲਾ ਕੰਮ ਜਲਦੀ ਆਪਾਂ ਓਕੇ ਠੀਕ ਹੈ ਹਾਂਜੀ ਕਿਸੇ ਵੇਲੇ ਘਰੇ ਹੀ ਦੇਣਾ ਪ੍ਰੋਗਰਾਮ ਆਪਾਂ ਪਤਾ ਨੀ ਉਦਾਂ ਅੱਛਾ ਜੀ ਹਾਂ ਜਿੰਨੀ ਜਲਦੀ ਹੋ ਗਿਆ ਜਲਦੀ ਕਰਾਂਗੇ ਆਪਾਂ ਠੀਕ ਹੈ ਠੀਕ ਹੈ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ